शेर पंजाब 600 AM ते निघा हार्दिक स्वागत है। मैं तुहाडा मेजबान हरजीत सिंह गिल द हरजीत सिंह गिल शो लैके तुहाडी सेवा दे विच हाजिर हाँ। 10:10 होए ने, 5 जनवरी का दिन वरा 2023 का वीरवार है। 21 पौ नानक छे संबत 554 निघा हार्दिक स्वागत है। चलांगे पंजाब नूं, देश पंजाब दे चरोखे चो सरदार नवकिरण सिंह पत्ती होणगे शामिल। उस तो बाद 11 to 12 बजे तक प्रोफेसर सतवीर सिंह गुरु नानक देव यूनिवर्सिटी तो शामिल होणगे तारा मंडल ते इस तुहाडे ब्रह्मंड दे विच की हो रहा 2022 दीआं खास गल्लां किहड़ियां होईआं। इहदे आले पासे जो कोई विद्यार्थी जाना चाहे उहनूं किहो जी पढ़ाई करनी पैंदी है, इस ते गलबात होएगी। 12 to 1 बजे तक खास गलबात होणी है साडे नौजवान मुंडिआं दी जिहड़े पंजाब तों आए जिन्हां दीआं मौतां हो रहीआं ने हार्ट अटैक दे नाल। हर रोज़ नवीं खबर आउंदी आ उहदा कारण किन्ना क मानसिक तनाव तनाव दा कारण, जिंदगी रास क्यों नहीं आ रही, इहदे पिछे किहड़ियां किहड़ियां गल्लां ने, नशे किन्नी क हद तक ने, नशे जिहड़े ने उह किन्ने आ रहे ने, टना दे हिसाब दे नाल नशियां दा मतलब की है, इस गल ते खुल के गल होएगी। ये तनाव जिहड़ा तनाव ने थोड़ा स्टेटस की है, तनाव ने नहीं घटना की, सिटीजनां नूं तनाव नहीं है की, PR नूं तनाव नहीं है, इस तरह ही ये नवें ने, पर इन्हां कोल बहुत कुछ करन लई है। जीरो तो शुरू करना, 20-25 साल पहला भी लोगों ने जीरो तो शुरू किया, पर उस समय महीने का खर्च 800-900 सी, हुण डालर 3000 चाहीदा, उन्हां नूं कमाउंदे उह थक जांदे ने, ते कारण की है, ये मौतां क्यों हो रहे ने, इस ते गलबात होएगी। 604-204-0600 ऑन एयर नंबर है, 604-204-0600 यही SMS का नंबर है जिथे तुसी सुनेहा भेजना। 604-729-1224 वट्सएप ते टैक्सट लई है तुहानू मैं नंबर दिता है, मेरा सैल नंबर है, वट्सएप कर दिओ, टैक्सट कर दिओ, तुहाडा सुनेहा पहुँच जावे। कोई मुश्किल है जिहदे ते तुसी तवज्जो दबाउणा चाहुंदे हो, नहीं लिख हुंदा वट्सएप ते रिकॉर्ड करके भेज दो, मूँह दे नेड़े माइक जिहा करके भी आह मुश्किल है, इहदे बारे गल करो, आही काम नूं बैठे हाँ। उहनां दा जिहड़े हल दसदे ने सरदार हरवीर सिंह गरेवाल वर्गे वीर, बई आह करो, उन्हों का नाँ भी नाल लईदा, बई भाई हरवीर सिंह गरेवाल ने दसी है जी, मैं तुहाडे तक पहुँचती करदा, हरजीत सिंह गिल ने नहीं दसी, इत्थे तां रौला पै जांदा, हाय हाय मेरा नाँ नहीं लिया, पट्टे गए टुआं फुल्लां दे उत्ते नचा लैंदे कुत्तियां, दिंदे ने चाड़ गीरियां ते, दिंदे चार बदाम कबूतरां नूं मुर्गी आंडे दे आउंदी नीरियां ते, काटुआं फुल्लां दे उत्ते नचा लैंदे कुत्तियां, दिंदे ने चाड़ गीरियां ते, दिंदे चार बदाम कबूतरां नूं मुर्गी मुर्गियां आंडे दे आउंदियां नीरियां ते, हासे हासे बुल्लां ते झूमर रहण पाउंदे, हासे हासे बुल्लां ते झूमर रहण पाउंदे, लालियां अखां च तरदियां रहिंदियां ने, नत्तियां पग दे लड़चों हसदियां ने, मुछां कुंडियां खतां नाल खेंदियां ने, खंगर हत्था नप्पदे दातियां नूं, कदे कंडा ते कुप भी ढो लैंदे, कदे रब नूं साला ने कह छड़दे, कदे गोरख दा टिल्ला ने मोह लैंदे, कदे घिओ दे कड़ाहे खलार छड़दे, कदे गुड़ दी रोड़ी नहीं लैण दिंदे, कदे हाथी नूं पूंछ तों खिच लैंदे, कदे चिड़ी नूं चू नहीं कहण दिंदे, अड़ी भन्नदे खुस्से ने चादरे दी, कदे करचे क्रीमा दे लेप बनदे देख ली फटकड़े सरकड़े दे, गोहे देख ली पाथी फिर पेप बनदे, कैरी नाल च फुल तरू फेर छड़दे, मार रोड़ा मरगाबियां मार लैंदे, कदे लैबरे भी कीले नूड़ छड़दे, कदे टैड नाल मार शिकार लैंदे, फाने अड़े हुए सूतनी परे हुंदे, नवें होयां दी हिक ते पैर धर ली, साढ़े पिंड मकसूदड़े नहर जिहड़ी आ के पांधी ते तड़के सैर कर ली, दिते ता ते हसी है मुछ बग्गी, बुढ़े हड्डां च आख दी चीड़ हुंदा है, बैठा बाबा ओ शौर नाल सीप खेडे, साढ़े पिंडा दा आही ता सीर हुंदा है, बैठा बाबा ओ शौर नाल सीप खेडे, साढ़े पिंडा दा आही ता सीर हुंदा है, काटवां फुल्लां दे उत्ते नचा लैंदे कुत्तियां, दिंदे ने चाड़ घीरियां ते, दिंदे चार बदाम कबूतरां नूं मुर्गियां आंडे दे आउंदियां नीरियां ते। सुरिंदर सिंह दाऊ माजरा लिखदा है, सऊदी अरब च रेते च नहरां बहाई बैठा है,
चलदे आ जी पंजाब नूं, देश पंजाब दे चरोखे तो सरार नवकिरण सिंह पत्ती नाल करांगे गल्लबात। सरार नवकिरण सिंह पत्ती जी, स्वागत है, सत श्री अकाल। शुक्रिया जी गिल साहब, सब तो पहला तुहानू ते सारे स्रोतियां नूं मेरे वल्लों भी प्यार भरी सत श्री अकाल जी। जी गिल साहब, शाम जी ते सुंदर जी ते अरोड़ा जी कुछ पेड़ पल्ले पाउंदे आ विजिलेंस वालिआं दे कि नहीं? गिल साहब लगदा पै जू कहानी, क्योंकि पिछले दिन अक्तूबर महीने दे विच शाम सुंदर अरोड़ा शायद उह ना फड़िया जांदा, लेकिन इहदी गिरफ्तारी उदों आए हुई सीगी अक्तूबर दे विच कि विजिलेंस दे इक अफसर नूं 50 लख रुपया देण तुर पिया सी, और जीरकपुर दे विच 50 लख दिंदा रंगे हत्थी फड़ लिया सी, उदों दा इह जेल च है। हुण इहदे खिलाफ अज इक नवां मामला दर्ज होया, मामला बड़ा गंभीर है, और ये मामला जिहड़ा अज पंजाब विजिलेंस ब्यूरो ने दर्ज किया उहदे च इक तां साबका मंत्री इसका सुंदर शाम अरोड़ा का नाम है, एक आईएएस अफसर हैगी मिस नीलमा उहदे खिलाफ भी केस दर्ज हो गया, ते पंजाब राज उद्योगिक विकास कारपोरेशन है PSIDC उहदे गिल साहब 7 अफसर ते 3 एक कंपनी के अधिकारी ने, इन्हां 10 जणिआं दे खिलाफ मामला गा जिहड़ा उह दर्ज हो गया, और विजिलेंस ने जिहड़ा ये अज मामला दर्ज किया गा ये तां हजारां करोड़ रुपए दे नाल जुड़िया होया मसला गा, और ये उद्योगिक प्लांट नूं इक गल साहब कंपनी नूं तब्दील करन, प्लाट कट के टाउनशिप स्थापित करन दी प्रवानगी देण दा मसला गा, रहायशी कलोनी कट्टण दा मसला बनाया गया, और ये मसले दे विच रियल जिहड़ी फर्म है रियल्टर गलमोर टाउनशिप प्राइवेट लिमिटेड उहदे 3 मालकां नूं भी नामजद किया गया, इन्हां दे खिलाफ वख वख सख्त धारावां तहत जिहड़ा मोहाली दे विच केस दर्ज किया गया गा। साबका मंत्री सुंदर शाम अरोड़ा ते आईएएस अफसर नीलमा समेत जिहड़े 10 अधिकारियों खिलाफ केस दर्ज किया, उन्हां चों कईआं दी गिरफ्तारी हो चुकी है। इन्हां दे विच जिहड़े अफसरां नूं गिरफ्तार किया है आईएएस अफसर नीलमा तों बिना, इक तां अस्टेट ऑफिसर है अंकुर चौधरी, एक GM परसोनल है जनरल मैनेजर दविंदर पाल सिंह, JS भाटिया है ये चीफ जनरल मैनेजर है योजनाबंदी का, एक योजनाबंदी का ATP है आशिमा अग्रवाल, परमिंदर सिंह कार्यकारी इंजीनियर, रजत कुमार DA ते संदीप सिंह MDE शामिल ने। इन्हां दे विच आपसी मिलीभुगत करके एक प्राइवेट कंपनी नूं जिहड़ा लाभ पहुंचाउण दे इल्जाम लगे ने। मसला गिल साहब यह है कि पंजाब सरकार ने 1987 दे विच आनंद लैंप्स लिमिटेड कंपनी नूं एक विक्री डीड दे राही 25 एकड़ जमीन अलाट कीती सी, बाद च जमीन किसी होर फर्म दे नाम तब्दील कर दित्ती गई सी। हुण गिल साहब 2021 दे विच उक्त जिहड़ा प्लाट आ उहदी वंड दे लई जिहड़ा गलमोर टाउनशिप नूं एक पत्तर दे के बड़ा कुछ घपला गा जिहड़ा उह होया गा, फोरेंसिक जांच दे विच सामने आया गा कि फाइल दे विच 2 पन्ने तां नोटिंग नाल जुड़दे ने, बाकी पन्ने मेल नहीं खांदे, और बाहरों जिहड़े कागज़ ने उह जोड़े गए ने, और यह भी पता लग्या गा कि 1987 तों प्लाटां दी जिहड़ी फीस 20 रुपए प्रति गज ते 3 रुपए प्रति साल दे हिसाब नाल वसूली जानी सी, जिहड़ी कि 1,21,000 वर्ग गज दे लई 1,51,00,000 रुपया बनती सी, पर इन्हां ने गिल साहब 27,83,000 रुपये ने मसला जिहड़ा गा उह सारता, जिहदे करके पंजाब सरकार नूं इसे मसले च 1,23,00,000 दा नुकसान करता। इस तों इलावा इन्हां ने ਇਹ ਪਲਾਟ ਜਿਹੜੇ ਨੇ ਸੂਬਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵੇਚਿਆ ਜਾਂਦਾ ਤਾਂ ਸਰਕਾਰ ਨੂੰ 600 ਤੋਂ 700 ਕਰੋੜ ਰੁਪਏ ਦੀ ਆਮਦਨ ਹੋਣੀ ਸੀ, ਪਰ ਇਹਨਾਂ ਨੇ ਗਲਮੋਹ ਟਾਊਨਸ਼ਿਪ ਵੱਲੋਂ 125 ਪਲਾਟਾਂ ਦੀ ਵਿਕਰੀ ਸਮੇਂ ਕਿਸੇ ਵੀ ਖਰੀਦਦਾਰ ਧਿਰ ਤੋਂ ਕੋਈ ਪ੍ਰਸਤਾਵ ਰਿਪੋਰਟ ਨਹੀਂ ਲਈ, ਕੋਈ ਪ੍ਰੋਜੈਕਟ ਰਿਪੋਰਟ ਨਹੀਂ ਲਈ, ਕੋਈ ਆਰਟੀਕਲ ਆਫ ਐਸੋਸੀਏਸ਼ਨ ਨਹੀਂ ਲਿਆ, ਕੋਈ ਮੈਮੋਰੰਡਮ ਆਫ ਐਸੋਸੀਏਸ਼ਨ ਨਹੀਂ ਮੰਗਿਆ, ਸਾਰੇ ਪਲਾਟ ਗੈਰ ਕਾਨੂੰਨੀ ਢੰਗ ਦੇ ਨਾਲ ਵੇਚ ਕੇ 600 ਤੋਂ 700 ਕਰੋੜ ਰੁਪਇਆ ਸਭ ਥੋੜਾ ਨਹੀਂ ਹੁੰਦਾ ਇੰਨੇ ਦਾ ਜਿਹੜਾ ਚੂਨਾ ਉਹ ਲਾਇਆ ਗਾ, ਤੇ ਹੁਣ ਇਸ ਮਸਲੇ ਦੇ ਵਿੱਚ ਇਸ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ IAS ਅਫਸਰ ਨੀਲਮਾ ਸਮੇਤ 10 ਅਫਸਰਾਂ ਦੇ ਖਿਲਾਫ ਮਸਲਾ ਦਰਜ ਹੋਇਆ ਜੀ। ਕਿਸੇ ਸਮੇਂ ਸੈਂਕੜੇ ਹੀ ਪੈਟਰੋਲ ਪੰਪਾਂ ਦੇ ਮਾਲਕ ਰੱਖੜੇ ਵਾਲੇ ਦਰਸ਼ਨ ਸਿੰਘ ਨੂੰ ਏਅਰਪੋਰਟ ਤੋਂ ਮੋੜਦਾ ਸੀ, ਹੁਣ ਪ੍ਰਵਾਸੀ ਭਾਰਤੀ ਦਿਵਸ 'ਤੇ ਇਨਾਮ ਦੇਈ ਜਾਂਦੇ ਨੇ, ਹੋਇਆ ਕੀ ਹੁਣ ਕਿਹੜੀ ਗੁੱਲੀ ਦਣ 'ਚ ਪੈ ਗਈ ਜਿੱਥੇ ਆ ਕੇ ਗੱਲ ਬਣ ਗਈ? ਜੀ ਗਿੱਲ ਸਾਹਿਬ, ਵਾਕਈ ਦਰਅਸਲ ਭਾਰਤ ਸਰਕਾਰ ਦੇ ਵੱਲੋਂ 8 ਤੋਂ 10 ਜਨਵਰੀ ਦੇ ਦੌਰਾਨ
मध्य प्रदेश के इंदौर शहर के एक बहुत वड्डा जिहड़ा प्रवासी भारती सम्मेलन किया जा रहा है। तीन दिन का 8 तो 10 जनवरी तक होने वाले इस सम्मेलन के 17वां सैशन 17 साल हो गए वैसे तो इन्हें होंदे नूं पर ऐतकी बड़ा वड्डा है। ये 27 गिल साहब प्रवासी भारती शख्सियतां ने जिहड़ियां NRI ने उन्हां नूं सन्मानित किया जाना 10 जनवरी नूं। और जिहड़े 27 शख्सियतां नूं सन्मानित किया जाना उन्हां दे विच इक नाम है जिहड़ा वह दर्शन सिंह धालीवाल का है। यह अमरीका दे विच डॉक्टर दर्शन सिंह धालीवाल के नाम से मशहूर ने पर उंज पंजाब दे विच दर्शन सिंह रखड़ा कहा जाता है। यह गिल साहब उही भी शख्स ने जिन्हां नूं अक्तूबर 2021 दे विच दिल्ली एयरपोर्ट तो वापस अमरीका भेजता सी। उदों बड़ा इस मसले नूं लैके रौला पिया सी। श्रोमणी अकाली दल बादल दे आगू ने सुरजीत सिंह रखड़ा पटियाला एरिए दे विच बड़ा रखड़ा होरां दा गिल साहब प्रभाव है कहिंदे उत्थे गल चलदी है वी अमरीका दे विच पता ही नहीं किन्ने क पेट्रोल पंप ने गैस स्टेशन ने। और सुरजीत सिंह रखड़ा होरां दे भरा दर्शन सिंह धालीवाल नूं हुण जदों सन्मानित किया जा रहा तां बड़े सवाल उठ रहे ने कि भारत सरकार ने उदों इन्हां नूं वापस क्यों मोड़िया सी। और जे भारत सरकार कहिंदे जिहड़े हुण सन्मानित किए जा रहे ने उह गिल साहब उह व्यक्ति ने जिहड़े भारत सरकार दे नेड़े ने तो जे नेड़े सी फिर वापस क्यों किए गए। फिर सवाल यह उठता है कि जे हुण फिर सन्मानित क्यों किया जा रहा है। बाकी यह हुण रखड़ा परिवार के उत्ते भी है गिल साहब भी वह यह सन्मान नूं एक्सैप्ट करते ने जां फिर वह यह मानते ने कि उस वक्त प्रवासी पंजाबियों के नाल जो व्यवहार किया गया वह किवें सी। क्योंकि पिछले दिनों के जिहड़े एक सम्मेलन है तो चलो भारत सरकार दा जिहदे च रखड़ा होरां नूं सन्मानित किया जा रहा है लेकिन एक सम्मेलन पंजाब सरकार ने किए ने। पिछले दिनों के पंजाब के NRI मामलों के मंत्री ने कुलदीप सिंह धालीवाल खेतीबाड़ी महकमा भी उन्होंने को उन्होंने जो सम्मेलन किया उत्थे प्रवासी पंजाबियों ने आके कहा कि केंद्र सरकार साडे नाल गलत व्यवहार कर रही है सानू वीजे लैण वेले दिक्कत आ रही है किसान अंदोलन की NRI भरावां ने हमायत की आ सरकार उहदी बदलाखोरी तहत काम कर रही है। हुण जे उत्थे ऐ कर रही आ तो दूजे पासे जो सन्मानित कर रही है तो सरकार नूं सवाल पूछा जाना इस सम्मेलन के दौरान बनता है। आस उम्मीद यही करांगे कि दर्शन सिंह धालीवाल जी उत्थे जाके लोगों की गल है जिहड़ी वो जरूर उठाउणगे। जी गिल साहब बिल्कुल जी, मैं तो पिछले दिन भी जब प्रधानमंत्री मोदी उन्होंने वीरवाल दिवस या गुरु तेग बहादुर साहब के समय उन्होंने शहीदी के समय गुरद्वारा साहब च नतमस्तक होए मैं उस दिन भी कहा सी वे प्रवासी पंजाबियों नूं गल नाल ला के उन्हां नूं सद्दो कोल। कई तो वीजिआं नूं तरस रहे ने, ठीक है जे कोई गलत गल करदा है कोई इहो जी गल कहिंदा है जिहड़ी सैट नहीं बहिंदी उहदे नाल गल करो पर यह जिहड़ी तलवार सिर ते लमकाई हुई है वीजे मिल गए वीजे बंद इहदे नाल एक बहुत वड्डा अक्स BJP सरकार दा जिहड़ा ਉਹ ਬਣੂਗਾ ਜੇ ਇਹਦੇ 'ਚ ਹੁਣ ਜਿਵੇਂ ਇਹਨਾਂ ਰੱਖੜੇ ਉਹਨਾਂ ਨੂੰ ਮੋੜਿਆ ਸੀ ਹੁਣ ਉਹਨਾਂ ਨੂੰ ਇਨਾਮ ਦੇ ਰਹੇ ਨੇ ਇੱਕ ਵਧੀਆ ਇਹਦੀ ਸ਼ੁਰੂਆਤ ਹੈ ਅਤੇ ਆਸ ਹੈ ਰੱਖੜੇ ਉਹਨੀ ਗੱਲ ਵੀ ਉੱਥੇ ਕਰਨਗੇ ਜਿਨ੍ਹਾਂ ਦੀ ਜਿਹੜੀ ਮੁਸ਼ਕਲ 'ਚੋਂ ਲੰਘੇ ਕਿਉਂ ਆਈ ਉਹਦਾ ਹੱਲ ਕੀ ਹੈ। ਇਹ ਵਧੀਆ ਇੱਕ ਸਰਕਾਰ ਨੇ ਕੀਤਾ ਕਿ ਉਹਨਾਂ ਨੂੰ ਸੱਦ ਰਹੇ ਨੇ। ਹੁਣ ਮਸਤੂਆਣਾ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਦੀ ਜਿਹੜੀ ਸਾਰੀ ਕਿਉਂ ਰੁਕੀ ਹੋਈ ਹੈ ਜੀ, ਕੀ ਇਸ਼ੂ ਹੈ? ਗਿੱਲ ਸਾਹਿਬ ਇਹ ਮਸਲਾ ਬੜਾ ਗੰਭੀਰ ਹੈ। ਇਹ ਮਸਲਾ ਅਸਲ ਦੇ ਵਿੱਚ ਇਸ ਰੂਪ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਚਾਲੇ ਪੇਚ ਫਸਿਆ ਹੋਇਆ। ਡੇਢ ਮਹੀਨਾ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਿਛਲੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੇ ਬਾਰ ਮੂਹਰੇ ਧਰਨਾ ਲੱਗਿਆ ਹੋਇਆ ਇਲਾਕੇ ਦੇ ਲੋਕਾਂ ਦਾ। ਉਹ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਕਾਲਜ ਬਣਨ ਦੇ ਵਿੱਚ ਡਿੱਕੇ ਡਾ ਰਹੀ ਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਸੰਗਰੂਰ DC ਦਫ਼ਤਰ ਮੂਹਰੇ ਧਰਨੇ ਦਿੱਤੇ ਜਾਂਦੇ ਰਹੇ ਨੇ। ਢੀਂਡਸਾ ਪਰਿਵਾਰ ਤੇ ਬਾਦਲ ਪਰਿਵਾਰ ਇਸ ਮਸਲੇ ਦੇ ਉੱਤੇ ਇਕੱਠੇ ਨਜ਼ਰ ਆਉਂਦੇ ਨੇ ਔਰ ਉਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ SGPC ਨਾਲ ਗੱਲ ਨਹੀਂ ਕਰ ਰਹੀ। ਹੁਣ ਮਸਲਾ ਕੀ ਹੈ? ਮਸਲਾ ਗਿੱਲ ਸਾਹਿਬ ਅਸਲ ਦੇ ਵਿੱਚ ਇਹ ਬੜਾ ਗੰਭੀਰ ਹੈ। ਪਿਛਲੇ ਦਿਨੀ ਦਰਅਸਲ ਹੋਇਆ ਇਹ ਸੀਗਾ ਕਿ ਭਗਵੰਤ ਮਾਨ ਹੋਰਾਂ ਦੇ ਵੱਲੋਂ 8 ਅਗਸਤ 2022 ਨੂੰ ਇੱਕ ਨੀਂਹ ਪੱਥਰ ਰੱਖਿਆ ਗਿਆ ਸੀਗਾ ਮਸਤੂਆਣਾ ਸਾਹਿਬ ਦੇ ਵਿੱਚ ਕਾਲਜ ਬਣਾਉਣ ਦਾ। ਉੱਥੇ ਭਗਵੰਤ ਮਾਨ ਹੋਰਾਂ ਨੇ ਐਲਾਨ ਕੀਤਾ ਸੀ ਕਿ ਮਾਰਚ 2023 ਦੇ ਵਿੱਚ ਇਹ ਕਾਲਜ ਤਿਆਰ ਹੋਊ ਔਰ ਉਦੋਂ ਅਸੀਂ ਇੱਥੇ ਕਲਾਸਾਂ ਸ਼ੁਰੂ ਕਰਾਂਗੇ। 25 ਏਕੜ ਜ਼ਮੀਨ ਦੇ ਵਿੱਚ 460 ਕਰੋੜ ਰੁਪਏ ਦੀ ਲਾਗਤ ਦੇ ਨਾਲ 100 MBBS ਦੀਆਂ ਸੀਟਾਂ ਵਾਲਾ ਮੈਡੀਕਲ ਕਾਲਜ ਮਾਰਚ 2023 'ਚ ਤਿਆਰ ਕਰਨ ਦਾ
भगवंत मान होरां ने ऐलान किया लंघी अगस्त दे विच। लेकिन हुण जनवरी गिल साहब आ गई है पर अजे तक जमीन का अड़िका ही दूर नहीं होया। दरअसल मसला यह है कि मस्तुआना साहब की धरती वह पवित्र धरती है जिसे संत तत्र सिंह मस्तुआना जी ने गुरु घर बना के गिल साहब उत्थे कॉलेज उत्थे स्कूल उस इलाके दे विच जिहड़ा पढ़ाई पक्षों काफी पछड़िया होया इलाका सी संगरूर बरनाला दा संत तत्र सिंह मस्तुआना जी ने उत्थे विद्या की जोत जगाई और लोगों एजुकेशन देने दे पाले पासे नूं तुरे सी। उत्थे बहुत सारे गुरु घर ने बहुत सारे गिल साहब स्कूल कॉलेज जिहड़े मस्तुआना साहब बने हुए ने एक नैशनल लैवल का स्पोर्ट्स सेंटर भी बनिया होया और जिथे गिल साहब संत तत्र सिंह मस्तुआना जी का संस्कार होया सीगा उस थां दे उत्ते जिथे उन्हां दा संस्कार होया सी गुरद्वारा साहब अंगीठा साहब कहा जांदा उह बनिया होया और गुरद्वारा अंगीठा साहब की गिल साहब जिहड़ी प्रबंधक कमेटी है उहदे प्रधान ने संत बाबा दर्शन सिंह और उन्होंने पंजाब सरकार नूं 25 एकड़ जमीन हैगी जिहड़ी उह कॉलेज बनाउण वास्ते मैडिकल कॉलेज बनाउण वास्ते दित्ती बाबा दर्शन सिंह होरां ने। हुण इह जिहड़ा ट्रस्ट बनिया होया गिल साहब अंगीठा साहब गुरु घर दा उहदा मसला चलदा है जमीन दा श्रोमणी गुरद्वारा प्रबंधक कमेटी दे नाल। इह मसला कई बार अदालतां दे विच गया कई बार ट्रिब्यूनलां कोल गया और इस मसले नूं अनेकां वार चुनौती है जिहड़ी दित्ती जांदी रही है और यह मसला गा जिहड़ा उह इस रूप दे विच गंभीर बनिया होया कि श्रोमणी गुरद्वारा प्रबंधक कमेटी कह रही है कि इस जमीन नूं जे मैडिकल कॉलेज बनाउणा असीं मैडिकल कॉलेज बनाउण दे राह च डिक्का नहीं भगवंत मान साडे नाल गल करे पंजाब सरकार SGPC नाल गल करे। दूजे पासे पंजाब सरकार जिहड़ी गल कर रही आ वह गुरद्वारा अंगीठा साहब की जिहड़ी सांभ संभाल दे लई 5 मैंबरी कमेटी है उहदे नाल गलबात कर रही आ और उह कमेटी ने मता पा के जमीन आ जिहड़ी पंजाब सरकार नूं दित्ती आ तां इह मसला हुण फिर कोर्ट च चलिया गया। सो कुल मिला के गिल साहब हालत इह है कि पंजाब सरकार आम आदमी पार्टी श्रोमणी अकाली दल बादल श्रोमणी गुरद्वारा प्रबंधक कमेटी ढींड साहुरी और ये आपस दे विच असल दे विच इस मसले नू लैके बयानबाजी कर रहे ने और धरने दिते जा रहे ने लेकिन मैडिकल कॉलेज बनता नजर नहीं आ रहा। तो जिहड़ी उह धरती जिस धरती दे उत्ते संत तत्र सिंह मस्तुआना जी ने अज तो कई साल पहला एजुकेशन इंस्टीट्यूट बनाए सीगे उत्थे फार्मेसी कॉलेज BEd कॉलेज गिल साहब डिग्री कॉलेज स्कूल बहुत सारिया संस्थावां चल रही ने उत्थे तां उत्थे हुण मैडिकल कॉलेज बने बहुत चंगी गल है बहुत वधिया गल है तां इस करके इह विवाद आ जिहड़ा उह हल होना चाहीदा जी। ये सूरजी ऊर्जा नाल चलण वालियां बत्तियां जिहड़ियां जगण वालियां उहदा मामला की सी कैप्टन संदीप संधू नाल जिहड़ा जुड़िया सी गल साहब इह असल दे विच कांग्रेस दे वेले दी बीजे हुए कंडे ने जदों कैप्टन अमरिंदर सिंह फैठा हुंदा सी समाले फार्म हाउस दे विच और इधरों शाम सुंदर अरोड़ा वाला मसला संदीप संधू वाला मसला और कई मसले इधर पंजाब दे विच चलते रहे। हुण इस मसले दे विच जिहड़ा सोलर लाइट घटाले का मसला हैगा उहदे विच कैप्टन संदीप संधू नूं जिहड़ी है अदालत तों राहत मिली है। दरअसल मसला गिल साहब इह सी कि मुल्लापुर दाखा इलाके दे विच 65 लाख रुपए दियां सोलर स्ट्रीट लाइटां लाइयां सी और उस मसले दे विच इक घटाले की बो आई और यह मसला पंजाब ते गिल साहब विजिलेंस ब्यूरो कोले च गया सी। विजिलेंस ब्यूरो इस मसले की जांच कर रही थी कि 3 महीनों तो लगातार कैप्टन संदीप सिंह संधू विजिलेंस की गिरफ्त तो बाहर चल रहा सीगा और उसने अदालत दे विच जाके पंजाब ते हरियाणा हाई कोर्ट दे विच अगाऊ जमानत की अर्जी दित्ती और अगाऊ जमानत की अर्जी उहदी पेंडिंग पई सी। अज गिल साहब क्योंकि विजिलेंस की टीम ने कैप्टन संदीप संधू की गिरफ्तारी दे लई मोहाली चंडीगढ़ जगराओं मुल्लापुर दाखा मुक्तसर साहब जीरा इलाके च छापे मारे सी लेकिन इत्थे आया नहीं सीगा और एक BDPO सिद्धमा बेट गिल साहब जिहड़ा 26 पिंडां दीआं स्ट्रीट लाइटां दा मसला सीगा उह तों जदों पुछगिछ कीती सी उह कहिंदा जी मेरा तां मसला ही कोई नहीं और विजिलेंस जांच दे विच BDPO ने एक इलैक्ट्रिकल फर्म दे मालक गौरव शर्मा दी कथित मिली भुगत जिहड़ी है उह जाहिर कीती सी और उहने जदों उहनूं पुछिआ उह कहिंदा जी संदीप संधू ने कहा संदीप संधू दे जदों छापे मारे उत्थे आवे ना संदीप संधू हाई कोर्ट चलिया गया।
ਹੁਣ ਹਾਈ ਕੋਰਟ ਤੋਂ ਸੰਦੀਪ ਸੰਧੂ ਨੂੰ ਜਿਹੜੀ ਆ ਉਹ ਰਾਹਤ ਮਿਲੀ ਹੈ, ਉਹਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਹਾਈ ਕੋਰਟ ਨੇ ਜਿਹੜੀ ਆ ਮਨਜ਼ੂਰ ਕਰ ਲਈ ਹੈ, ਔਰ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਆ ਰਹੀ ਹੈ ਅਗਲੇ ਹਫ਼ਤੇ, ਉਹ ਤੋਂ ਪਹਿਲਾਂ ਕੈਪਟਨ ਸੰਦੀਪ ਸੰਧੂ ਨੂੰ ਇਹ ਰਾਹਤ ਆ ਜਿਹੜੀ ਉਹ ਕਾਂਗਰਸੀਆਂ ਨੂੰ ਕਾਫ਼ੀ ਜ਼ਿਆਦਾ ਲੱਗਦਾ ਵੀ ਸਕੂਨ ਮਿਲਿਆ ਜੀ। ਅੱਛਾ ਜੀ, ਅਗਲੀ ਗੱਲ ਇਹ ਦੱਸਿਓ ਬਈ ਸਿਵਲ ਹਸਪਤਾਲ ਲੁਧਿਆਣਿਓ ਨੌਜਵਾਨ ਦੀ ਲਾਸ਼ ਏ ਗਾਇਬ ਕਰਤੀ। ਜੀ ਗਿੱਲ ਸਾਹਿਬ, ਇਹ ਮਸਲਾ ਵੀ ਵਾਹਵਾ ਭਖਿਆ ਅੱਜ, ਕਿਉਂਕਿ ਹੋਇਆ ਇਹ ਕਿ ਇੱਕ ਨੌਜਵਾਨ ਦੀ ਲੁਧਿਆਣਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੌਤ ਹੋਈ। ਇਹ ਨੌਜਵਾਨ ਦਾ ਪਰਿਵਾਰ ਵਿਦੇਸ਼ ਦੇ ਵਿੱਚ ਹੈ, ਇਹਦੀਆਂ ਭੈਣਾਂ ਇਹਦੇ ਬਾਕੀ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਹੋਣ ਕਰਕੇ ਰਿਸ਼ਤੇਦਾਰਾਂ ਪਿੰਡ ਵਾਸੀਆਂ ਨੇ ਕਿਹਾ ਕਿ ਇਹਦੇ ਰਿਸ਼ਤੇਦਾਰਾਂ ਦੇ ਆਉਣ ਤੇ ਪਰਿਵਾਰਕ ਮੈਂਬਰਾਂ ਦੇ ਵਿਦੇਸ਼ ਤੋਂ ਆਉਣ ਤੇ ਅੰਤਿਮ ਸੰਸਕਾਰ ਕੀਤਾ ਜਾਊਗਾ। ਇਸ ਨੌਜਵਾਨ ਦੀ ਲਾਸ਼ ਜਿਹੜਾ ਸਰਕਾਰੀ ਹਸਪਤਾਲ ਲੁਧਿਆਣਾ ਗਾ ਉਹਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤੀ ਗਈ। ਔਰ ਗਿੱਲ ਸਾਹਿਬ, ਅੱਜ ਜਦੋਂ ਉਹਦੇ ਪਰਿਵਾਰਕ ਮੈਂਬਰ ਵਿਦੇਸ਼ ਤੋਂ ਆਏ, ਦਿੱਲੀ ਏਅਰਪੋਰਟ ਉੱਤੇ ਆ ਕੇ ਉੱਥੋਂ ਸਿੱਧੇ ਉਹ ਹਸਪੀਟਲ ਹੀ ਚਲੇ ਗਏ। ਆਮ ਤੌਰ ਦੇ ਉੱਤੇ ਹੁੰਦਾ ਕਿ ਚਲੋ ਪਰਿਵਾਰਕ ਮੈਂਬਰ ਦਾ ਜਿਹੜਾ ਮ੍ਰਿਤਕ ਦੇਹ ਦਾ ਮੂੰਹ ਦੇਖਦੇ ਆ, ਔਰ ਜਦੋਂ ਉਹ ਮੁਰਦਾ ਘਰ ਗਏ ਸਰਕਾਰੀ ਹਸਪਤਾਲ ਲੁਧਿਆਣਾ ਦੇ, ਤਾਂ ਉੱਥੇ ਨੌਜਵਾਨ ਦੀ ਲਾਸ਼ ਹੀ ਹੈ ਨੀ। ਪਰਿਵਾਰਕ ਮੈਂਬਰਾਂ ਨੇ ਪੁੱਛਿਆ ਕਿ ਲਾਸ਼ ਕਿੱਥੇ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਜ਼ਿਕਰ ਵੀ ਕੀਤਾ ਸੀ ਲਾਸਟ ਵੀਕ ਕਿ ਦੋ ਲਾਸ਼ਾਂ ਆਪਸ ਦੇ ਵਿੱਚ ਜਿਹੜੀਆਂ ਨੇ ਉਹ ਵੱਟ ਗਈਆਂ ਸੀ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੋ ਗਿਆ ਪਰਿਵਾਰਕ ਮੈਂਬਰਾਂ ਨੂੰ, ਕਹਿੰਦੇ ਚਲੋ ਮੰਨੀ ਗੱਲ, ਜੇ ਕੋਈ ਹੋਰ ਭੁਲੇਖੇ ਨਾਲ ਲਾਸ਼ ਲੈ ਵੀ ਜਾਂਦਾ ਮ੍ਰਿਤਕ ਦੇ, ਤਾਂ ਜਦੋਂ ਉੱਥੇ ਜਾ ਕੇ ਗਿੱਲ ਸਾਹਿਬ ਸੰਸਕਾਰ ਤੋਂ ਪਹਿਲਾਂ ਨਿਭਾਇਆ ਜਾਂਦਾ ਹੈ ਜਾਂ ਇਸ ਤੋਂ ਇਲਾਵਾ ਮੂੰਹ ਦੇਖਦੇ ਆ, ਤਾਂ ਉਦੋਂ ਪਤਾ ਲੱਗਦਾ ਕਿ ਲਾਸ਼ ਸਾਡੀ ਨਹੀਂ ਹੈ, ਤਾਂ ਉਹ ਦੁਬਾਰੇ ਮੋੜ ਜਾਂਦੇ। ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਤਾਂ ਪਰਿਵਾਰਕ ਮੈਂਬਰਾਂ ਨੇ ਉੱਥੇ ਵੇਟ ਕੀਤੀ, ਸਰਕਾਰੀ ਅਧਿਕਾਰੀਆਂ ਨੂੰ ਪੁੱਛਿਆ ਕਿ ਲਾਸ਼ ਹੈ ਕਿੱਥੇ, ਕਹਿੰਦੇ ਜੀ ਪਤਾ ਨਹੀਂ, ਕੋਈ ਡਾਕਟਰ ਨੇ ਰਾਹ ਨਾ ਦਿੱਤਾ। ਉਸ ਤੋਂ ਬਾਅਦ ਗਿੱਲ ਸਾਹਿਬ ਉੱਥੇ ਬਹੁਤ ਹੰਗਾਮਾ ਹੋਇਆ, ਉਹਦੇ ਰਿਸ਼ਤੇਦਾਰਾਂ ਨੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਕੀਤਾ, ਕਾਫੀ ਵਿਰੋਧ ਪ੍ਰਦਰਸ਼ਨ ਕੀਤਾ, ਔਰ ਬਹੁਤ ਪਰਿਵਾਰ ਦਾ ਬੁਰਾ ਹਾਲ ਹੈ, ਪਰਿਵਾਰ ਬਹੁਤ ਭੜਕਿਆ ਹੋਇਆ, ਕਹਿੰਦੇ ਸਾਨੂੰ ਇਹ ਤਾਂ ਪਤਾ ਲੱਗੇ ਲਾਸ਼ ਹੈ ਕਿੱਥੇ। ਪੁਲਿਸ ਆਈ, ਹੁਣ ਇਸ ਮਸਲੇ ਦੀ ਉੱਚ ਪੱਧਰੀ ਜਾਂਚ ਹੈਗੀ ਜਿਹੜੀ ਉਹ ਹੋ ਰਹੀ ਹੈ ਕਿ ਆਖਰ ਲਾਸ਼ ਆ ਜਿਹੜੀ ਉਹ ਗਈ ਕਿੱਥੇ, ਮੁਰਦਾ ਘਰ ਦੇ ਕਰਮਚਾਰੀਆਂ ਤੋਂ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਅਜੇ ਤੱਕ ਇਸ ਗੱਲ ਦਾ ਕੋਈ ਮਸਲਾ ਪਤਾ ਨਹੀਂ ਲੱਗ ਸਕਿਆ ਜੀ। ਲਤੀਫਪੁਰੇ ਜਿਹੜੇ ਉਜਾੜਿਆ ਹੋਇਆ ਇੱਕ ਪਰਿਵਾਰ ਸੀ, ਉੱਥੇ ਜਿਹੜੀ ਢਹੀ ਛੱਤ ਦੇ ਬਾਲੇ ਚੱਕ ਕੇ ਕਿਸੇ ਦਾ ਸੰਸਕਾਰ ਕੀਤਾ ਜੀ। ਗਿੱਲ ਸਾਹਿਬ, ਉਹ ਬੰਦੇ ਨੇ ਨਾ ਬਾਲੇ ਚੱਕ ਕੇ ਰੱਖ ਲਏ, ਉਹ ਕਹਿੰਦਾ ਵੀ ਜਦੋਂ ਮੇਰੀ ਮੌਤ ਹੋਈ ਇਹ ਬਾਲੇ ਮੇਰੇ ਤੇ ਪਾਏ ਜਾਣ ਔਰ ਮੇਰਾ ਸੰਸਕਾਰ ਇਹ ਬਾਲਿਆਂ ਦੇ ਵਿੱਚ ਕੀਤਾ ਜਾਵੇ। ਉਹ ਕਹਾਣੀ ਜਿਹੜੀ ਉਹ ਨੌਜਵਾਨ ਵਿਅਕਤੀ ਨੇ ਦੱਸੀ ਆ, ਗੁਰਬਖਸ਼ ਸਿੰਘ ਉਹਦਾ ਨਾਂ ਹੈਗਾ, ਗਿੱਲ ਸਾਹਿਬ ਬਾਲੇ ਇਕੱਠੇ ਕਰੀ ਬੈਠਾ ਉਹ ਵੀ ਮੇਰਾ ਸੰਸਕਾਰ ਇਹ ਚ ਕਰ ਦਿਓ, ਔਰ ਕਹਾਣੀ ਦੇਖ ਕੇ ਗਿੱਲ ਸਾਹਿਬ ਰੌਂਗਟੇ ਖੜੇ ਹੁੰਦੇ ਨੇ। 53 ਸਾਲਾਂ ਦੀ ਇਸ ਗੁਰਬਖਸ਼ ਸਿੰਘ ਨਾਂ ਦੇ ਵਿਅਕਤੀ ਦੀ ਉਮਰ ਹੈ, ਉਹ ਦੱਸਦਾ ਕਿ 1947 ਦੇ ਵਿੱਚ ਮੇਰੇ ਪਿਤਾ ਜੀ ਪਾਕਿਸਤਾਨ ਦੇ ਸਿਆਲਕੋਟ ਤੋਂ ਉੱਜੜ ਕੇ ਆਏ ਸੀ, ਔਰ ਪਾਕਿਸਤਾਨ ਦੇ ਸਿਆਲਕੋਟ ਤੋਂ ਉੱਜੜ ਕੇ ਇੱਥੇ ਜਲੰਧਰ ਦੇ ਲਤੀਫਪੁਰਾ ਦੇ ਵਿੱਚ ਜਿਹੜਾ ਇਲਾਕਾ ਗਾ ਜਿੱਥੇ ਅੱਜ ਰਹਾਇਸ਼ੀ ਖੇਤਰ ਹੈ ਉੱਥੇ ਜਾੜ ਦੇ ਵਿੱਚ ਬੈਠ ਕੇ ਉੱਥੇ ਉਹਨਾਂ ਨੇ ਗਿੱਲ ਸਾਹਿਬ ਪੱਧਰਾ ਕਰਕੇ ਆਪਦਾ ਰਹਿਣ ਬਸੇਰਾ ਕੀਤਾ, ਉਸ ਤੋਂ ਬਾਅਦ ਘਰ ਪਾਇਆ। ਉਸੇ ਘਰ ਦੇ ਵਿੱਚ ਇਹ ਵਿਅਕਤੀ ਕਹਿੰਦਾ ਕਿ ਮੇਰਾ 1970 ਚ ਜਨਮ ਹੁੰਦਾ, ਉਸ ਤੋਂ ਬਾਅਦ ਇਹਦੇ 3 ਮੁੰਡਿਆਂ ਦਾ ਜਨਮ ਉਸੇ ਘਰ ਚ ਹੁੰਦਾ, ਔਰ 3-4 ਮਹੀਨੇ ਪਹਿਲਾਂ ਇਹ ਕਹਿੰਦਾ ਮੇਰੇ ਪੋਤੇ ਦਾ ਜਨਮ ਉਸੇ ਘਰ ਚ ਹੋਇਆ। ਤੇ ਹੁਣ ਸਰਕਾਰ ਨੇ ਉਹੀ ਘਰ ਢਾਤਾ, ਪਹਿਲਾਂ ਕਹਿੰਦਾ ਸਾਡੇ 12 ਮੱਝਾਂ ਹੁੰਦੀਆਂ ਸੀ, ਅਸੀਂ ਉਹ ਮੱਝਾਂ ਰੱਖਦੇ, ਲੇਕਿਨ ਫਿਰ ਜਦੋਂ ਇਹਦੇ ਆਸੇ ਪਾਸੇ ਪੌਸ਼ ਏਰੀਆ ਬਣ ਗਿਆ, ਰਹਿਸ਼ੀ ਇਲਾਕਾ ਬਣ ਗਿਆ, ਤਾਂ ਮਿਊਨਸਪੈਲਿਟੀ ਨੇ ਕਹਿਤਾ ਕਿ ਡੇਅਰੀ ਫਾਰਮ ਆ ਜਿਹੜੇ ਉਹ ਸ਼ਹਿਰ ਤੋਂ ਬਾਹਰ ਲੈ ਜਾਓ। ਫਿਰ ਕਹਿੰਦਾ ਮੱਝਾਂ ਦਾ ਕਾਰੋਬਾਰ ਸਾਡਾ ਬੰਦ ਹੋ ਗਿਆ, ਇਹ ਤੋਂ ਬਾਅਦ ਇਹਨਾਂ ਨੇ ਲੱਕੜ ਦਾ ਕੰਮ ਕੀਤਾ, ਮੁੰਡਿਆਂ ਨੂੰ ਜਿਹੜਾ ਗਾ ਉਹ ਛੋਟੇ ਮੋਟੇ ਗਿੱਲ ਸਾਹਿਬ ਵਹੀਕਲ ਲੈ ਕੇ ਦਿੱਤੇ ਕਿਰਾਇਆ ਲਾਉਣ ਨੂੰ, ਤੇ ਹੁਣ ਉਹੀ ਘਾਟਾ। ਉਹ ਕਹਿੰਦਾ ਇਹ ਬਾਲੇ ਇਹ ਲੱਕੜਾਂ ਇਹ ਮੈਂ ਆਪ ਬਣਾ ਕੇ, ਮੇਰੇ ਬਾਪ ਨੇ ਅਸੀਂ ਆਪ ਜਿਹੜਾ ਘਰ ਆ ਉਹ ਪਾਇਆ ਸੀ, ਹੁਣ ਇਹਨੇ ਗਿੱਲ ਸਾਹਿਬ ਉਹ ਲੱਕੜਾਂ ਬਾਲੇ ਇਕੱਠੇ ਕਰ ਲਏ ਤੇ ਆਪਦੇ ਕਿਸੇ ਰਿਸ਼ਤੇਦਾਰ ਦੇ ਘਰੇ ਰੱਖਤੇ, ਕਿਉਂਕਿ ਆਪਦਾ ਤਾਂ ਹੁਣ ਉਹਦਾ ਵਿਚਾਰੇ ਦਾ ਕੋਈ ਘਰ ਨਹੀਂ ਉੱਥੋਂ ਇਕੱਠੇ ਕਰਕੇ, ਔਰ ਉੱਥੇ ਲਿਜਾ ਕੇ ਇਹਨੇ ਕਿਹਾ ਗਾ ਕਿ ਮੈਂ ਜਦੋਂ ਮਰਾਂ ਮੇਰਾ ਸੰਸਕਾਰ ਘੱਟੋ ਘੱਟ ਇਹਦੇ ਚ ਕਰ ਦਿਓ। ਤਾਂ ਬੜੀ ਮੰਦਭਾਗੀ ਗੱਲ ਹੈ, ਖੁੱਲੇ ਅਸਮਾਨ ਦੇ ਹੇਠਾਂ ਕੜਾਕੇ ਦੀ ਇਸ ਠੰਡ ਦੇ ਵਿੱਚ ਉਹ ਪਰਿਵਾਰ ਨੇ ਜਿਹੜੇ
ਉਹ ਦਿਨ ਕੱਟੀ ਕਰ ਰਹੇ ਨੇ। ਸਰਕਾਰ ਇਸ ਮਸਲੇ ਦੇ ਵਿੱਚ ਅਜੇ ਤੱਕ ਚੁੱਪ ਹੈ ਜੀ। ਠੰਡ ਕਿੰਨੀ ਕਾ ਜੀ ਭਲਾ? ਠੰਡ ਬਹੁਤ ਆ ਗਿੱਲ ਸਾਹਿਬ, 0.34 ਡਿਗਰੀ ਸੈਲਸੀਅਸ ਦੇ ਆਸ ਪਾਸ ਤਾਪਮਾਨ ਆ ਜਿਹੜਾ ਪੰਜਾਬ ਦੇ ਕਈ ਥਾਵਾਂ ਦਾ, ਔਰ 20 ਸਾਲ ਪੁਰਾਣਾ ਰਿਕਾਰਡ ਟੁੱਟ ਗਿਆ ਠੰਡ ਦਾ। 2003 ਦੇ ਵਿੱਚ ਇੰਨੀ ਠੰਡ ਪਈ ਸੀ ਪੰਜਾਬ ਚ, ਉਦੋਂ ਬਾਅਦ ਹੁਣ 2023 ਦੇ ਵਿੱਚ ਆ ਕੇ ਪਈ ਆ ਠੰਡ। ਦਰਅਸਲ ਸੁੱਕੀ ਠੰਡ ਹੈ, ਮੀਂਹ ਨੀ ਪਿਆ ਪੰਜਾਬ ਚ ਇੱਕ ਵੀ ਅਜੇ ਤੱਕ, ਜਦੋਂ ਦੀ ਕਣਕ ਦੀ ਬਿਜਾਈ ਹੋਈ ਆ, ਔਰ ਮੀਂਹ ਨਾ ਪੈਣੇ ਠੰਡ ਹੈ ਜਿਹੜੀ ਉਹ ਕਹਿਰ ਦੀ ਹੋ ਰਹੀ ਹੈ। ਤਾਂ ਪੰਜਾਬ ਦਾ ਤਾਪਮਾਨ ਹੈਗਾ ਜਿਹੜਾ ਉਹ ਤਾਂ ਬਾਕੀ ਸੂਬਿਆਂ ਦੇ ਮੁਕਾਬਲੇ ਬਹੁਤ ਠੰਡਾ ਹੈਗਾ। ਤੇ ਬਾਕੀ ਅੱਜ ਗੱਲ ਸਾਹਿਬ ਭੂਚਾਲ ਦੇ ਝਟਕੇ ਵੀ ਉੱਤਰੀ ਭਾਰਤ ਦੇ ਵਿੱਚ ਦੇਖੇ ਗਏ ਨੇ। ਅਫਗਾਨਿਸਤਾਨ, ਪਾਕਿਸਤਾਨ 5.9 ਤੀਬਰਤਾ ਦਾ ਭੂਚਾਲ ਸੀ ਅਫਗਾਨਿਸਤਾਨ ਚ ਦਾ ਕੇਂਦਰ, ਔਰ ਜੰਮੂ ਕਸ਼ਮੀਰ ਦੇ ਵਿੱਚ ਖਾਸ ਕਰਕੇ ਦਿੱਲੀ ਤੱਕ ਭੂਚਾਲ ਦੇ ਝਟਕੇ ਨੇ ਜਿਹੜੇ ਉਹ ਨਜ਼ਰ ਆਏ ਨੇ ਜੀ। ਧੰਨਵਾਦ ਜੀ ਬਹੁਤ ਬਹੁਤ, ਕੱਲ ਸਵੇਰੇ ਗੱਲਬਾਤ ਫੇਰ ਹੋਏਗੀ, ਖਿਆਲ ਰੱਖੋ ਆਪਣਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰ ਰਹੇ ਹਨ। ਰਾਜਸਥਾਨੀ ਸਾਹਿਬ ਸਤਿ ਸ੍ਰੀ ਅਕਾਲ ਜੀ। ਹਾਂਜੀ ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ ਮੈਂ ਆਪਣੇ ਤਤ ਸਿੰਘ ਬਾਰੇ ਦੇਣਾ ਵਿਚਾਰ ਜ਼ਰੂਰ। 10 ਗੁਰੂ, 4 ਸਾਹਿਬਜ਼ਾਦੇ ਤੇ 5 ਪਿਆਰੇ ਜੀ ਜੀ, ਤੇ ਇਹਨਾਂ ਦੇ ਵਿੱਚੋਂ ਨਿਕਲੀ ਹੋਈ ਫਿਲਾਸਫੀ ਇਹ ਗੁਰੂ ਨਾਨਕ ਦੀ, ਤੇ ਗਾਂਹ ਜਾ ਕੇ ਸੰਤ ਪੈਦਾ ਹੋਏ ਕਰਮ ਸਿੰਘ, ਬਹੁਤ ਸੰਤ ਪੈਦਾ ਹੋਏ ਸਿੱਖ ਪੰਥ ਦੇ ਵਿੱਚ, ਮਹਾਨ ਆਦਮੀ ਹੋਏ ਹੈਗੇ ਆ ਜੀ, ਔਰ ਖੜਗ ਸਿੰਘ ਵਰਗੇ ਜਿਨ੍ਹਾਂ ਨੇ ਪੰਥ ਨੂੰ ਬਹੁਤ ਕੁਛ ਦਿੱਤਾ, ਉਹਨਾਂ ਵਿੱਚੋਂ ਸੰਤ ਅਤਰ ਸਿੰਘ ਹੋਏ ਹੈਗੇ ਆ। ਜਿਸ ਵੇਲੇ ਭਾਰਤ ਸਰਕਾਰ ਗੁਲਾਮ ਸੀਗੀ ਸਾਰਾ ਭਾਰਤ, ਤੇ ਹਿੰਦੂ ਯੂਨੀਵਰਸਿਟੀ ਦੀ ਨੀਂਹ ਰੱਖਣੀ ਸੀ ਬਨਾਰਸ ਦੇ ਵਿੱਚ, ਤੇ ਪੰਡਿਤ ਮਦਨ ਮੋਹਨ ਮਾਲਵੀਆ ਕਹਿਣ ਲੱਗਿਆ ਆਪਣੇ ਨੂੰ, ਉੱਥੋਂ ਦੇ ਜਿਹੜੇ ਸੀਗੇ ਆਪਣੇ ਯੂਨੀਵਰਸਿਟੀ ਬਣਾਉਣ ਵਾਲੇ, ਵੀ ਕੋਈ ਸੰਤ ਭਾਲੋ ਦੁਨੀਆਂ ਦੇ ਵਿੱਚ ਜਿਹੜਾ, ਜੇ ਤੋਂ ਆਪਾਂ ਇਹਦੀ ਨੀਂਹ ਰਖਾਈਏ। ਤੇ ਉਸ ਵੇਲੇ ਝਾਤ ਮਾਰੀ ਗਈ, ਤੇ ਫਿਰ ਸੰਤ ਅਤਰ ਸਿੰਘ ਜੀ ਤੋਂ ਬਨਾਰਸ ਯੂਨੀਵਰਸਿਟੀ ਦੀ, ਹਿੰਦੂ ਯੂਨੀਵਰਸਿਟੀ ਦੀ ਨੀਂਹ ਰੱਖੀ, ਔਰ ਉੱਥੇ ਪੜ੍ਹ ਲਿਆ ਗਿਆ ਵੀ ਹਰ ਪਰਿਵਾਰ ਚ ਇੱਕ ਸਿੱਖ ਪੈਦਾ ਕਰੋ ਜੇ ਭਾਰਤ ਨੂੰ ਆਜ਼ਾਦੀ ਦਵਾਉਣੀ ਹੈ ਤਾਂ। ਇਹ ਆ ਸਾਡੀ ਸਿੱਖੀ, ਇਹ ਸਾਡੇ ਗੁਰੂਆਂ ਦਾ ਉਪਦੇਸ਼, ਇਹ ਸਾਡੀ ਫਿਲੋਸਫੀ, ਸਾਡੀ ਕਾਹਦੀ ਦੁਨੀਆਂ ਦੀ ਫਿਲੋਸਫੀ, ਗੁਰੂ ਸਾਹਿਬ ਸਾਨੂੰ ਦੇ ਕੇ ਗਏ ਹੈਗੇ ਆ ਉਹ ਸ਼ਕਤੀ ਪ੍ਰਸ਼ਿਕਸ਼ਣ, ਤਲਵਾਰ ਤੇ ਕੋਈ ਕਸਰ ਨੀ ਛੱਡੀ ਹੈ। ਉਹ ਉਹਨਾਂ ਦੇ ਨਾਂ ਦਾ ਪੱਤੀ ਸਾਹਿਬ ਨੇ ਜ਼ਿਕਰ ਕੀਤਾ, ਉਹ ਮਸਤੂਆਣਾ ਜਗ੍ਹਾ ਅੱਜ ਅਕਾਲ ਅਕੈਡਮੀ ਵਰਲਡ ਲੈਵਲ ਤੇ ਛਾਈ ਹੋਈ ਹੈਗੀ ਆ। ਸਾਡੇ ਰਾਜਸਥਾਨ ਚ 3-4 ਜਗ੍ਹਾ ਅਕਾਡਮੀ ਇਹਦੇ ਸਕੂਲ ਚੱਲਦੇ ਹੈਗੇ ਆ, ਅਕਾਲ ਅਕੈਡਮੀ ਦੇ। ਇਹ ਵੀ ਸੰਤ ਮਸਤੂਆਣੇ ਦੀ ਛਾਲ ਜਿਹੜੀ ਹੈ ਵਿਸ਼ਵ ਲੈਵਲ ਤੇ ਘੁੰਮ ਰਹੀ ਹੈਗੀ, ਹਰੇਕ ਸਟੇਟ ਦੇ ਵਿੱਚ ਕਿਤੇ ਨਾ ਕਿਤੇ ਇਹਦਾ ਪ੍ਰਚਾਰ ਹੋ ਰਿਹਾ ਹੈਗਾ। ਸੋ ਸਾਨੂੰ ਇਹਦਾ ਸਮਰਥਨ ਕਰਨਾ ਚਾਹੀਦਾ। ਵਾਹਿਗੁਰੂ ਖਾਲਸਾ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਭਗਤ ਰਾਮ ਜੀ, ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੈਂ ਬਹੁਤ ਦਿਨਾਂ ਤੋਂ ਸੁਣ ਰਿਹਾ ਉਹ ਬੰਦੇ ਨੇ ਜਿਹੜੇ ਆਪਣੇ ਬਾਲੇ ਇਕੱਠੇ ਕੀਤੇ ਘਰ ਦੇ ਵਿੱਚ, ਔਰ ਆਲੇ ਦੁਆਲੇ ਸਾਰਾ ਪੋਰਸ ਏਰੀਆ ਹੋ ਗਿਆ, ਤਾਂ ਉਸ ਬੰਦੇ ਦਾ ਇਸ ਤਰ੍ਹਾਂ ਕਿਉਂ ਟ੍ਰੀਟਮੈਂਟ ਹੋ ਰਿਹਾ? ਜਿਹੜੀ ਜ਼ਮੀਨ ਬਾਕੀ ਲੋਕਾਂ ਨੇ ਲੈ ਕੇ ਪੋਰਸ ਏਰੀਆ ਬਣਾਇਆ, ਤਾਂ ਇਸ ਬੰਦੇ ਨੂੰ ਕਿਉਂ ਨੀ ਅਲਾਓ ਕੀਤਾ ਕਿ ਵੀ ਜਿੱਦਾਂ ਬਣਿਆ ਤੂੰ ਰਹਿ? ਇਹ ਮੈਨੂੰ ਸਮਝ ਨੀ ਆ ਰਹੀ ਜੀ ਗੱਲ ਦੀ, ਗੌਰਮੈਂਟ ਦੀ। ਬਸ ਇਹੀ ਪੁੱਛਣਾ। ਥੈਂਕ ਯੂ। ਬਿਲਕੁਲ ਜੀ, ਆਪਣੀ ਆਪਣੀ ਮੁਸ਼ਕਲ ਜਿਹੜੀ ਹੈ ਉਸਨੂੰ ਦਰਸਾਉਣ ਦਾ ਇੱਕ ਢੰਗ ਹੈ, ਅਤੇ ਇਸ ਤਰ੍ਹਾਂ ਹੀ ਉੱਥੇ ਅਸਲ ਕਹਾਣੀ ਇਹ ਹੈ ਕਿ ਠੀਕ ਹੋਵੇ ਗਲਤ ਹੋਵੇ, ਜਦ ਕੋਈ ਸਹੂਲਤ ਤੁਸੀਂ ਦੇ ਦਿੰਦੇ ਹੋ, ਸਹੂਲਤ ਵਾਪਸ ਜਿਹੜੀ ਲੈਣੀ ਬੜੀ ਔਖੀ ਹੈ, ਬਹੁਤ ਔਖਾ ਕੰਮ ਹੈ ਇਹ। ਸੋ ਇਹੀ ਇੱਥੇ ਜਿਹੜਾ ਉਹ ਬੇਸਿਕਲੀ ਹੋ ਰਿਹਾ। ਅਤੇ ਸਰ ਜਗਜੀਤ ਸਿੰਘ ਬਰਾੜ ਜੀ, ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੈਂ ਹੁਣੇ ਲਾਇਆ ਸੀ ਤੁਹਾਡਾ ਰੇਡੀਓ, ਰਾਜਸਥਾਨੀ ਸਾਹਿਬ ਬੋਲੀ ਜਾਂਦੇ ਸੀ ਜੀ, ਤੇ ਚਲੋ ਫਿਰ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਹੋਰ ਰੇਡੀਓ ਤੇ ਵੀ ਫੋਨ ਕਰਕੇ ਕਿਹਾ ਵੀ ਸਾਡੇ ਮੇਰੇ ਵਰਗੇ ਸਿੱਖ ਕਹਿ ਲਓ, ਜਿਹੜਾ ਆਮ ਜੇ ਸਿੱਖ ਹੈ, ਇਹਨੂੰ ਸਾਡੀ ਸਿੱਖੀ ਕਿਉਂ ਆਦੇ, ਸਾਡੀ ਅਸਤੀ ਕਿਵੇਂ ਵਿਰਾਸਤੀ ਬਣ ਗਈ ਅਸੀਂ ਇਸ ਚੀਜ਼ ਦੇ? ਸਿੱਖੀ ਤਾਂ ਮਨੁੱਖਤਾ ਦੀ ਹੈ ਜੀ। ਸੋ ਸਾਡਾ ਕਹਿਣਾ, ਸਾਡਾ ਧਰਮ, ਸਾਡੀ ਸਿੱਖੀ, ਇਹ ਗੱਲ ਬਹੁਤੀ ਠੀਕ ਜੀ ਨੀ। ਮੈਨੂੰ ਕੋਈ ਇਤਰਾਜ ਤਾਂ ਹੈ ਨੀ, ਪਰ ਮੈਨੂੰ ਵਿਚਾਰ ਹੈ ਮੇਰਾ ਇਹ। ਠੀਕ ਹੈ ਜੀ, ਧੰਨਵਾਦ।
तुहानू याद होना है अमरीका दियां तीन यूनिवर्सिटियां दे विच ना येल स्टैनफर्ड ते जॉर्ज टाउन बहुत वड्डियां यूनिवर्सिटियां ने जॉर्ज टाउन दी जिहड़ी वकीलां दी पढ़ाई बहुत ते येल दी ये हो गई कोलंबिया हो गई यूनिवर्सिटी न्यूयॉर्क दी यूनिवर्सिटी हो गई ड्यूक हो गई ये बहुत वड्डियां गल्लां जे इत्थे बच्चा कोई जांदा पढ़दा पर एक घोटाला होया सी जिहदे विच कैलिफोर्निया न्यूपोर्ट बीच दे विलियम रिक सिंगर उन्हें एक जगाड़ सैट कर लिया भी रिश्वत दे के ते बच्चे जड़े अमीर घरां दे सी सेलिब्रिटियां दे सी ते उन्होंने ना एलीट स्कूल दे विच एक्सेप्टेंस दे लई सैट कर लिया ते उदे विच पेपर कोई दिंदा बच्चे दी एडमिशन किसे दी हुंदी 3.5 साल दी हुण सजा उन्हों बोली है तो ये विच तुहानू पता है वैनकूवर दे भी 9 बोलदे सी ते फिर ये कई बार हुंदा है बई असी कर लांगे असी निकल जांगे निकल नुकल नहीं हुंदा गलत गलत है ते उहदे विच तुसी एक दिन फसना ही फसना है इहदे चों निकल नहीं सकते सो ये जिहड़ी हुण 3.5 साल की सज़ा हुई है कैबिन मैकार्थी फेर फेल हो गया जी स्पीकर नहीं बन रहा 3 दिन हो गया बड़ा औखा है भुंजे बैठ के दाल खाने वाली गल हुई हुई है तो पर वोटा मुड़ मुड़ पवाई जाता तो कोशिश कर रहा है एक इजराइल दे विच रहिंदे फलस्तीनी नूं 66 साल का हो गया करीम यूनस 40 साल बाद जेल दे विचों रिहा किया उन्हूं फलस्तीनी लोकां दा इजराइल दे खिलाफ जिहड़ा ओहो लड़ रहे ने उहदे विच इसनूं 40 साल की सज़ा हुई सी 1983 दे विच एक इजराइल दे फौजी नूं मारन दे विच सीरियन दी गोलन हाइट्स दे विच सीरिया ते इजराइल दा ते लेबनान दा है सांझा एरिया गोलन हाइट्स पानी उत्थों कोल दी वगदा है ते गोलन हाइट्स दे विच हुण इजराइल दा कब्ज़ा 40 साल बाद जिहड़ी है हुण उहदी रिहाई हुई है 4700 फलस्तीनी जिहड़े ने जेल दे विच बंद ने इजराइल दे विच जिन्हां चों 150 जवाक आ ते 835 ओह ने जिन्हां ते कोई चार्ज नहीं हले तक ट्रायल नहीं ते जिते ना ही उन्हां दे चार्ज ने ते अंदर ठोके हुए ने कल यूनाइटेड नेशन दे विच भी इहदी गल चली आ जद एक उन्हां दे इजराइल दे कट्टरपंथी मिनिस्टर ने जिहड़ा अलैक्सा मस्जिद दे विच ओह गया सी बेनगवीर ते इहदे च यूनाइटेड नेशन दी भी जिहड़ी है गलबात हुई अमरीका वाले पासे क्यूबन लोग बहुत हवाना वाले पास्यों माड़ियां धीड़ियां किश्तियां लै के बहुत आ रहे हैं ते ऊं भी जिहड़ी इन्हां करेबियन दे विच्चों बहुत लोग वाइट हाउस ने दस्या कहिंदे ओह 30,000 दे करीब 3 कंट्रियां चों वेनेजुएला दे नाल जिहड़े उन्हां नूं एक्सैप्ट करनगे फिर उन्हां दे वेनेजुएलन जिहड़े ने उन्हां नूं लै लैंदे ने कुछ असाइलम सीकरां नूं फिर मोड़ दिंदे ने बॉर्डर ते बहुत कुछ हो रहा उत्थे मैक्सीको तों पैदल मार्च करके लोग बहुत औखे आ रहे ने कोलंबिया तों आ रहे ने लोग वेनेजुएला च वेनेजुएला तों अगे नूं आ रहे ने क्यूबा तों लोग आ रहे ने हेटी तो लोग आ रहे हैं अमरीका नूं ते वेनेजुएला दे जिहड़ा US मैक्सीको बॉर्डर है गब्बे जिहड़ा दरिया ने कई जगह लोहे की बहुत वड्डी कंध है बड़ा लोग औखे ने आना चाहते ने उस देश दे विच जिथे आराम उन्हां नूं जिहड़ा मिलेगा पर की सारयां नूं एक्सैप्ट कर सकदा है ये कहना बहुत औखा है पर बहुत हज़ार किलोमीटर तुर के जड़े ने लोग आते हैं।
कोविड दी गल्लां चल रही ने दुनिया दे विच, पर कोई अहजा अपने कोल इत्थे सुनेहा नहीं साढ़े सेहत संबंधी महकमियां वालों, पर अपने तौर ते ख्याल रखो, बाहर अंदर जांदे हाथ धो के रखो, जे कोशिश करनी है मूँह ढक के रखण दी वो भी कर सकते हो, किसी तो पुछना नहीं, आपां अपनी मर्जी है, कितने सरकार वालों कोई फरमान नहीं, पर सवारी अपने समान की आप जिम्मेवार, जिमें कहने ना ये जे हो जाए कोई कोई माड़ी गल नहीं है। तो दुनिया के बच्चे इस दे बारे गल्लां चल रही ने, बहुत लोग ने इस झुठलाउंदे ने भी यह जा कुछ नहीं है, पर नाल खोजां हो रही ने बहुत, उन्हां खोजां दे विच पता लग रहा है कि ये वाकई बहुत वड्डा एक दुनिया का एक रोग है। तो पर अपना खाण पीण का ख्याल, हाथ साफ मूँह ढक के जे रख सकते हो तो रखो, माड़ा कुछ नहीं है। लो जी, गल प्रोफेसर सतवीर सिंह उन्हां नाल शुरू करन तो पहला विनीपैग आए हुए ने कुदरती, नहीं तो औखा उत्थे अद्धी रात हो जाती है। विनीपैग की गल हुई पहला, धी राणी नूं बधाइयां दे दिए साडी नूं, जशनप्रीत कौर बराड़ 16वां जन्मदिन है, तो बाई जी जगदीप सिंह बराड़ अपने जिथे भरा ने फोन करते रहते हैं, तो भैन जी परविंदर कौर, परविंदर पाल कौर बराड़ कौणी कलां वड्डी कौणी जिला मुक्तसर साहब, धी राणी नूं जन्मदिन दीआं मुबारकां, गुरु पातशाह कृपा करे। तो बड़ा वधिया लग्या, सराब बहादुर सिंह हुणी ना दुबई रहिंदे आ रोपड़ तो ने, क्रेन ऑपरेटर ने जिहड़े टावर क्रेन, वह दूजे दिन प्रोग्राम सुनदे आ अपना, कहिंदे मैं डाउनलोड करके फिर लैके जाना, फिर सुनदा। बड़ा मन नूं वधिया लगदा है जद एडी दूर बैठ के सारे प्रोग्राम सुनदे हो तुसीं, ते कोशिश वध तो वध रहिंदी है कि होर वधिया कर सकीए। ਆਸਟ੍ਰੇਲੀਆ ਵਾਲਿਆਂ ਦਾ ਖਾਸ ਤੌਰ 'ਤੇ ਧੰਨਵਾਦ ਹੈ ਜਿਹੜੇ ਸੰਦੇਹਾਂ 4-5 ਵਜਦੇ ਨੂੰ ਸਾਜਰੇ, ਬਹੁਤ ਸਾਜਰਾ ਹੁੰਦਾ ਉਹਨਾਂ ਦਾ। ਅਤੇ ਨਿਊਜ਼ੀਲੈਂਡ ਦੇ ਵਿੱਚ ਨਵਤੇਜ ਸਿੰਘ ਉਹਨਾਂ ਦਾ ਉਹ ਪਿਛਲੇ ਦਿਨੀ ਜਿਹਾ ਫੋਨ ਆਇਆ, ਬੜਾ ਚੰਗਾ ਲੱਗਿਆ। ਅਮਰੀਕਾ ਕੈਨੇਡਾ 'ਚ ਤਾਂ ਜਿੱਥੇ ਜਿੱਥੇ ਆਪਾਂ ਬੈਠੇ ਹਾਂ ਸਾਰਿਆਂ ਦਾ ਧੰਨਵਾਦ। ਇੱਕ ਸੁਗਮਈ ਸੂਚਨਾ ਵੀ ਕਿ ਮਾਤਾ ਤੇਜ਼ ਕੌਰ ਬਸਰਾ ਜੀ ਪਿਛਲਾ ਪਿੰਡ ਮਹਿਲੀ ਫਗਵਾੜੇ ਦੇ ਕੋਲ 88 ਸਾਲ ਦੀ ਉਮਰ ਭੋਗ ਕੇ ਸਵਰਗਵਾਸ ਹੋ ਗਏ ਨੇ। तो संस्कार उन्हों का 14 जनवरी रिवर साइड फ्यूनरल होम के 3 बजे, भोग पाठ का गुरद्वारा दुख निवारण साहब 5 बजे पैना। जसवंत सिंह बसरा उन्होंने पुत्र 7783193416 7783194316 परिवार नाल संपर्क कर सकते हो। तो फ्रेंड्स कम्यूनीकेशन कहते डील्स बॉक्सिंग वीक ते क्रिसमस ते नवा साल मौका, फिक्र ना करो, बेसोच रहो। फ्रेंड्स कम्यूनीकेशन वाले स्टिल तुहानू डील्स बहुत वधिया दे रहे हैं, रॉजर्स, फाइडो, चैटर, फ्रीडम, कूडो, जिथे इना ये कैरियर वड्डे ने उन्हां दे कोलों तुसीं इना दी डील्स फोनस दे नाल 5-7-10 डॉलर दे के बद, आईफोन ते सैमसंग फोन नाल 4 ने हुण उन्हां दीआं ब्रांचेज लोकेशनस, 4थी जिहड़ी खुली आ यूनिट 110-128-27 एवन्यू सरी 76 एवन्यू तो 128 ते, इन्हां कोलों गुरबाणी वाले रेडियो बड़े वधिया मिलदे आ, ओह ना घर च चलदा रहे वधिया, एक जिथे मर्जी रिपीट ते ला दो, सुखमी साहब ला दो, कुछ ना कुछ करनी पैंदा रहे वधिया। लो जी, सरार सतवीर सिंह नाल प्रोफेसर भी ने, डॉक्टर भी ने, क्योंकि PhD की है, उन्होंने गल करते हैं। प्रोफेसर साहब स्वागत जी, सत श्री अकाल। ਸਤਿ ਸ਼੍ਰੀ ਅਕਾਲ ਸਰ ਜੀ, ਨਵੇਂ ਵਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਤੇ ਸਾਰੇ ਕੈਨੇਡਾ ਤੇ ਅਮਰੀਕਾ ਵਾਸੀਆਂ ਨੂੰ ਵੀ ਮੇਰੇ ਵੱਲੋਂ ਜੀ। ਅੱਛਾ, ਇਉਂ ਦੱਸਿਓ ਵੀ ਕੈਨੇਡਾ ਸਾਡਾ ਕਿਹੋ ਜਿਹਾ ਲੱਗਿਆ, ਵਿਨੀਪੈਗ ਕਿਹੋ ਜਿਹਾ ਲੱਗਿਆ? ਹਾਂਜੀ ਸਰ, ਮੈਂ 30 ਦਸੰਬਰ ਨੂੰ ਉਤਰਿਆ ਸੀ ਟੋਰਾਂਟੋ ਤੇ ਫਿਰ ਰਾਤ ਨੂੰ ਵਿਨੀਪੈਗ ਪਹੁੰਚਿਆ, ਬਹੁਤ ਮਜ਼ਾ ਆਇਆ। ਪਰ ਜਿਹੜੇ 2019 ਦੇ ਗਰਮੀਆਂ ਦੇ ਹਾਲਾਤ ਸੀ ਉਦੋਂ ਨਾਲ ਤੇ ਬਿਲਕੁਲ ਵੱਖ ਹੈ ਜੀ, ਕਿਉਂਕਿ ਸਾਰੇ ਪਾਸੇ ਸਨੋਅ ਦੀ ਚਾਦਰ ਵਿਛੀ ਹੋਈ ਹੈ ਇਸ ਵੇਲੇ, ਠੰਡ ਹੈ, ਟੈਂਪਰੇਚਰ ਬਹੁਤ ਲੋਅ ਹੈ। ਹਾਂਜੀ, -16 ਡਿਗਰੀ ਸੀ ਜਦੋਂ ਮੈਂ ਪਹੁੰਚਿਆ ਇੱਥੇ, ਤੇ ਪਰ ਫਿਰ ਵੀ ਇੱਕ ਮਨ ਦੇ ਵਿੱਚ ਸੀ ਵੀ ਜਾਣਾ ਵਾ, ਘੁੰਮਣਾ, ਦੇਖਣਾ ਵਾ, ਸਕੇ ਸੰਬੰਧੀਆਂ ਨੂੰ ਮਿਲਣਾ ਵਾ, ਇਸ ਲਈ ਵਧੀਆ ਲੱਗਾ, ਬਹੁਤ ਵਧੀਆ। ਹਾਂਜੀ, ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਦਾ ਵੀ ਹਾਲ ਦੱਸੋ ਸਰ। ਬਹੁਤ ਵਧੀਆ ਜੀ,
सब कुछ खैर है जी, पंजाबीयत चढ़दी कला विच है जी, वाहेगुरु की कृपा जी, अपार कृपा वा, पंजाबी वधिया अगे वध रहे है, अपने काम कर रहे है सारे पासे, यानी कि ठंड का माहौल काफी तेज है इस वेले पंजाब च, पारा 2 डिग्री ते पहुंच गया कल दा, पर फिर भी साडे जिहड़े बच्चे है विद्यार्थी पढ़ रहे स्कूलां दे विच, क्लासां शुरू हो गईयां ने, ब्रह्मंड जिहड़ी जिहड़ी झात द्वारा आपां जिहड़ी पिछली बार तो क्योंकि कुछ समा पै गया बई तुहाडे एग्जाम शुरू हो गए कंटिन्यूटी नहीं हो सकी, इस ब्रह्मंड दी झात इहदी होंद इहदे बारे जिन्नी कि तुसीं अपने शब्दां नाल कुछ इहदी व्याख्या करनी चाहो। हाँ जी हाँ जी हाँ जी, ये बड़ा वधिया जी, ये ते बहुत बेसिक क्वेश्चन है सारिआं वास्ते, क्योंकि साडा जिहड़ा ब्रह्मंड है बहुत पुराना है जी, 13.7 अपने जिहड़े बिलियन ईयर सीगे उस तों लैके हुण तक दा सफर हो चुका है, ते गैसां दे बदलां तों हाइड्रोजन गैसां दे झुरमटां तों ਤੇ ਹੋਰ ਨਵੀਆਂ ਕਿਸਮਾਂ ਦਾ ਜਿਹੜਾ ਪਦਾਰਥ ਹੈ ਉਹਦੀ ਬਣਤਰ ਇਹਦੇ ਵਿੱਚ ਪੈ ਪੈ ਕੇ ਇਹਨੇ ਹੁਣ ਇਹਨੂੰ ਜਿਹੜਾ ਹੁਣ ਤੱਕ ਦਾ ਸਵਰੂਪ ਦਿੱਤਾ ਜੀ ਬ੍ਰਹਿਮੰਡ ਨੂੰ, ਤੇ ਇਹ ਲਗਾਤਾਰ ਚੱਲੀ ਜਾ ਰਿਹਾ ਜੀ, ਇਹਦਾ ਕੋਈ ਅੰਤ ਨਹੀਂ ਹੈ, ਬ੍ਰਹਿਮੰਡ ਦਾ ਕੋਈ ਅੰਤ ਹੀ ਨਹੀਂ ਹੈਗਾ ਜੀ, ਇਹ ਤਾਂ ਇੱਕ ਬਿੰਦੂ ਤੋਂ ਜੇ ਅਸੀਂ ਕਿਆਸ ਲਾਈਏ, ਇਹ ਕਿਆਸ ਹੈ, ਬਿਗ ਬੈਂਗ ਥਿਊਰੀ ਇੱਕ ਕਿਆਸ ਹੈ ਜੀ ਸਾਡਾ, ਕਿ ਇੱਕ ਬਿੰਦੂ ਤੋਂ ਸ਼ੁਰੂ ਹੋਈ ਸੀ ਤੇ ਉਹ ਬਿੰਦੂ ਜਦੋਂ ਐਕਸਪਲੋਡ ਹੋਇਆ ਵਾ ਦਬਾਓ ਨਾਲ ਗੈਸਾਂ ਦੇ ਪ੍ਰੈਸ਼ਰ ਨਾਲ, ਤਾਂ ਉਹ ਅੱਗੇ ਤੋਂ ਅੱਗੇ ਹੁਣ ਉਹ ਕਿਰਿਆ ਵਧੀ ਜਾ ਰਹੀ ਹੈ ਵਿੱਚੋਂ, ਪਰ ਇੱਕ ਦਿਨ ਆਏਗਾ ਕਿ ਇਹ ਬਿੰਦੂ ਫਿਰ ਵਾਪਸ ਉਸੇ ਪੁਆਇੰਟ ਤੇ ਫਿਰ ਪਹੁੰਚੇਗਾ, ਜਿਹੜਾ ਖਲਾ ਦਾ ਜਿਹੜਾ ਇਹ ਦੌੜ ਚੱਲੀ ਹੋਈ ਹੈ ਬ੍ਰਹਿਮੰਡ ਦੀ, ਇਹ ਫਿਰ ਉਸੇ ਪੁਆਇੰਟ ਤੇ ਜ਼ਰੂਰ ਪਹੁੰਚੇਗੀ ਇੱਕ ਵਾਰੀ। ਐਂਡ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਲਿਖਿਆ ਸੀਗਾ ਗੁਰਬਾਣੀ ਦੇ ਵਿੱਚ ਕਿ ਜਿਹੜੇ ਬ੍ਰਹਿਮੰਡ ਨੇ ਪਤਾ ਨੀ ਕਿੰਨੇ ਕਿੰਨੇ ਹੁਣ ਤੱਕ ਅਨੰਤ ਬਣ ਚੁੱਕੇ ਨੇ, ਉਹਨਾਂ ਨੇ ਤੇ ਉਸ ਤੋਂ 500 ਸਾਲ ਪਹਿਲਾਂ ਹੀ ਇਹ ਚੀਜ਼ ਦੱਸ ਦਿੱਤੀ ਸੀਗੀ ਲੋਕਾਈ ਨੂੰ। ਮਲਟੀਪਲ ਯੂਨੀਵਰਸ ਦੀ ਗੱਲ ਚੱਲ ਰਹੀ ਆ, ਹੋਰ ਬ੍ਰਹਿਮੰਡ ਵੀ ਹੈਗੇ ਜਾਂ ਆਹੀ ਹੈ ਜਿਹੜਾ, ਖੈਰ ਆਪਾਂ ਤਾਂ ਆਪਣੀ ਗੈਲੈਕਸੀ 'ਚ ਦੇਖ ਰਹੇ ਹਾਂ, ਪਰ ਕੀ ਬ੍ਰਹਿਮੰਡ ਹੋਰ ਵੀ ਹੋ ਸਕਦੇ? ਦੇਖੋ ਬ੍ਰਹਿਮੰਡ ਸਮਾਨਾਂਤਰ ਬ੍ਰਹਿਮੰਡ ਦਾ ਕਨਸੈਪਟ ਆ ਚੁੱਕਾ ਹੈ। ਅੱਛਾ, ਸਟੀਫਨ ਹਾਕਿੰਗ ਆਪਣੇ ਉਹਨਾਂ ਨੇ ਕਹਿ ਦਿੱਤਾ ਸੀ ਇਸ ਬਾਰੇ ਕਿ ਸਮਾਨਾਂਤਰ ਬ੍ਰਹਿਮੰਡ ਹੈਗੇ ਨੇ। ਸਮਾਨਾਂਤਰ ਬ੍ਰਹਿਮੰਡ ਦਾ ਮਤਲਬ ਹੈ ਵੀ ਇੱਕ ਵੱਖਰੀ ਗਲੈਕਸੀ, ਜਿਵੇਂ ਸਾਡੀ ਗਲੈਕਸੀ ਨਾ ਆਕਾਸ਼ਗੰਗਾ, ਅਲੱਗ ਗਲੈਕਸੀ, ਹਾਂ ਇੱਦਾਂ ਦੀ ਦੂਜੀ ਗਲੈਕਸੀ, ਤਾਂ ਉਹਦੇ ਵਿੱਚ ਜਿੰਨੇ ਵੀ ਸੌਰ ਮੰਡਲ ਹੈ, ਜਿੰਨੇ ਵੀ ਉਹਦੇ ਵਿੱਚ ਉਪ ਗ੍ਰਹਿ ਨੇ, ਗ੍ਰਹਿ ਨੇ, ਉਹ ਸਾਰਾ ਇੱਕ ਦੂਜਾ ਬ੍ਰਹਿਮੰਡ ਦਾ ਕੰਮ ਕਰੇਗਾ। ਹਾਂਜੀ, ਕਿਉਂਕਿ ਕੋਈ ਵੀ ਜਿਹੜਾ ਕੋਈ ਵੀ ਇੱਕ ਗਲੈਕਸੀ ਹੈ ਉਹ ਉਹਦੇ ਵਿੱਚ ਜਿੰਨਾ ਵੀ ਪਦਾਰਥ ਹੈ ਮਾਦਾ ਹੈ ਉਹਦੇ ਵਿੱਚ ਇੱਕ ਬੰਨਿਆ ਹੋਇਆ ਵਾ, ਉਹ ਦੂਜੀ ਗਲੈਕਸੀ 'ਚ ਸ਼ਿਫਟ ਨਹੀਂ ਹੋ ਸਕਦਾ ਬਿਨਾਂ ਟੱਕਰ ਤੋਂ। ਹਾਂ ਹਾਂ, ਇਹ ਇੱਕ ਮੇਨ ਚੀਜ਼ ਹੈ, ਤਾਂ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਸਮਾਨਾਂਤਰ ਬ੍ਰਹਿਮੰਡ, ਜਿੰਨੀਆਂ ਗਲੈਕਸੀਆਂ ਉਨੇ ਬ੍ਰਹਿਮੰਡ 'ਚ ਚੱਲ ਰਿਹਾ ਸਾਰਾ ਕੁਛ। ਅੱਛਾ ਜੀ, ਤੇ ਕਿੰਨੀਆਂ ਆਕਾਸ਼ ਗੰਗਾਵਾਂ ਜਿਹੜੀਆਂ ਨੇ ਤੁਸੀਂ ਇਹਦੇ ਬਾਰੇ ਹੁਣ ਤੱਕ ਸਾਇੰਸ ਨੇ ਦੱਸਿਆ ਜੀ? ਇਹ 10^11 ਦੇ ਕਰੀਬ ਜਿਹੜੀਆਂ ਆਕਾਸ਼ ਗੰਗਾਵਾਂ ਨੇ ਤੁਹਾਡੀਆਂ, ਸੋਰੀ ਆਕਾਸ਼ ਗੰਗਾ ਕਹਿ ਲਓ ਜਾਂ ਗਲੈਕਸੀ ਕਹਿ ਲਓ, ਆਕਾਸ਼ ਗੰਗਾ ਤਾਂ ਸਾਡੀ ਆਪਣੀ ਆ ਜੀ, ਹਾਂ ਗਲੈਕਸੀ, ਤਾਂ 10^11 ਗਲੈਕਸੀਆਂ ਹੁਣ ਤੱਕ ਇਹਨਾਂ ਨੇ ਕਿਆਸ ਕੀਤੀਆਂ ਨੇ ਵਿਗਿਆਨਕਾਂ ਨੇ, ਤੇ ਉਹਨਾਂ ਦੇ ਵਿੱਚ ਇੰਨੇ ਹੀ ਤਾਰੇ ਨੇ, ਸੋ ਟੋਟਲ ਸਾਡੇ ਕੋਲ ਕੁੱਲ ਮਿਲਾ ਕੇ 10^22 ਦੇ ਕਰੀਬ ਮਾਦਕ ਪਦਾਰਥ ਹੈ, ਜਿਹਦੇ ਵਿੱਚ ਸੂਰਜ, ਤਾਰੇ, ਸਾਰਾ ਕੁਛ ਹੈ ਹਰ ਤਰ੍ਹਾਂ ਦਾ। ਸਾਡੀ ਆਕਾਸ਼ ਗੰਗਾ ਨੂੰ ਆਈ ਹੈ ਜੀ, ਹਾਂਜੀ, ਬਲੈਕ ਹੋਲ ਦੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ ਹੈ, ਤੇ ਬਲੈਕ ਹੋਲ ਦੀ ਗੁਰੂਤਾ ਸ਼ਕਤੀ ਦੇ ਆਲੇ ਦੁਆਲੇ ਘੁੰਮਦਾ ਹੈ, ਠੀਕ ਹੈ ਜੀ? ਬਿਲਕੁਲ ਜੀ ਬਿਲਕੁਲ, ਬਲੈਕ ਹੋਲ ਇੱਕ ਡੈਂਸ ਮਾਸ ਹੈ, ਪਦਾਰਥ ਹੈ, ਪੁੰਜ ਹੈ, ਜਿਹੜਾ ਇੱਕ ਚੱਕਰਵਾਤ ਦਾ ਧੁਰਾ ਹੁੰਦਾ ਵਾ, ਜਾਂ ਤਾਂ ਸੈਂਟਰਲ ਪੁਆਇੰਟ ਹੈ ਉਹਦਾ ਮੇਨ, ਜਿਵੇਂ ਅਸੀਂ ਪਾਣੀ ਦੇ ਵਿੱਚ ਸੋਟੀ ਲੈ ਕੇ ਘੁਮਾਈਏ ਨਾ ਪਾਣੀ ਨੂੰ, ਵਰਲਪੂਲ, ਹਾਂ ਵਰਲਪੂਲ ਬਣ ਜਾਂਦਾ ਵਾ, ਤੇ ਉਹਦਾ ਜਿਹੜਾ ਸੈਂਟਰਲ ਪੁਆਇੰਟ ਹੈ ਉਹਦੇ ਆਲੇ ਦੁਆਲੇ ਸਾਰੀਆਂ ਪਾਣੀ ਦੀਆਂ ਲਹਿਰਾਂ ਕੰਮ ਕਰਦੀਆਂ, ਜਿੰਨੀ ਸਟਰੋਂਗ ਖਿੱਚ ਉਹਦੀ ਪੁਆਇੰਟ ਦੀ ਹੋਏਗੀ ਉਨੀ ਹੀ ਦੂਰ ਤੱਕ ਖਿੱਚ ਜਾਏਗੀ ਐਂਡ ਪਦਾਰਥ ਨਾਲ ਬੰਨਿਆ ਜਾਊਗਾ, ਜਦੋਂ ਉਹ ਖਿੱਚ ਢਿੱਲੀ ਪੈ ਗਈ ਤਾਂ ਹੌਲੀ ਹੌਲੀ ਪਦਾਰਥ ਉਹਦੇ ਨਾਲ ਟੁੱਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ? ਤਾਂ ਜਿਹੜਾ ਬਲੈਕ ਹੋਲ ਹੈ ਆਪਾਂ ਜੇ ਕਹਿ ਸਕਦੇ ਹਾਂ ਕਿ ਇਹ ਕਿਸੇ ਵੀ ਗਲੈਕਸੀ ਦਾ ਇੱਕ ਸੈਂਟਰਲ ਪੁਆਇੰਟ ਹੁੰਦਾ ਵਾ, ਮੈਸਿਵ ਬਲੈਕ ਹੋਲ, ਤੇ ਉਹ ਜਦੋਂ ਇੱਕ ਨਿਸ਼ਚਿਤ ਗਤੀ ਦੇ ਉੱਪਰ, ਕਿਉਂਕਿ ਉਹਦੀ ਜਿਹੜੀ ਡੈਂਸਿਟੀ ਬਹੁਤ ਹਾਈ ਹੈ ਜੀ, ਬਹੁਤ ਜ਼ਿਆਦਾ ਉਹਦੇ ਵਿੱਚ ਪਦਾਰਥ ਨਿਪੀੜਿਆ ਹੋਇਆ ਵਾ, ਤਾਂ ਉਹ ਹੌਲੀ ਹੌਲੀ ਉਹਦੀ ਜਿਹੜੀ ਗੁਰੂਤਾਕਰਸ਼ਣ ਖਿੱਚ ਇੰਨੀ ਵੱਧ ਜਾਂਦੀ ਹੈ ਕਿ ਇੱਕ ਛੋਟਾ ਜਿਹਾ ਤੁਸੀਂ ਜੇ 1 ਗ੍ਰਾਮ ਭਰ ਲਓ ਨਾ ਬਲੈਕ ਹੋਲ ਦੇ ਵਿੱਚੋਂ, ਉਹਦਾ 1 ਗ੍ਰਾਮ ਤੇ ਸਾਡੇ ਪਤਾ ਨੀ ਕਿੰਨੇ ਇੱਥੋਂ ਦੇ ਮਿਲੀਅਨ ਟਨਸ ਬਣ ਜਾਣੇ ਆ। ਬਿਲਕੁਲ ਠੀਕ,
हाँ जी ते ओ पूरे एक ताड़े सौर मंडल नूं ब्रह्मंड दा जिहड़ा गलैक्सी दा ब्रह्मंड अंदर ला उहनूं चला रहा बिल्कुल जी सो ब्लैक होल हाँ जी सॉरी ब्लैक होल दे नाल फिर साढ़े इस आकाश गंगा दे विच सूरजी परिवार ने सूरज अपने धुरे दे आले दुआले भी घूमता सूरज का अपना परिवार सूरज के आले दुआले भी घूमता तो सारे बने बनाए ब्लैक होल के आले दुआले घूमते हैं बिल्कुल जी बिल्कुल बिल्कुल कमाल हो गया हाँ असी जिहड़े गलैक्सी दे विच आकाश गंगा दे विच इहदा जिहड़ा ब्लैक होल है ये पता नहीं किन्ने सौर मंडल ने जिन्हां दा कोई पता नहीं है पता तो ही नहीं है साडी गलैक्सी दे विच आकाश गंगा च किन्ने सौर मंडल ने अजे तक हाँ जी असी तां सिर्फ जिहड़ी साडे विज्ञान ने साडे अपने बारे स्थिति बारे पता कीता है उह इक गलैक्सी दे दक्षणी धुरे दे विचकार जिहा पॉइंट है जिथे साडा सौर मंडल है इस वेले स्थित है जी दिखदा जी हाँ जी हाँ जी छोटा जिहा बिंदू है निक्का जिहा बिल्कुल अच्छा साडे जिहड़े अपने ग्रह ने जी अपने ग्रहियां दे जिहड़े साडे ग्रह ने हुण ये मंगल की तैयारी है जिहड़े बाहरले दूर दे ग्रह ने प्रोफेसर साहब उन्हां तक पहुंचण की रेस कदे हो सकती है पॉसिबिलिटी है फीजेबल है हाँ देखो जी ये तुहाडा बहुत वधिया क्वेश्चन है ये जिहड़े साडे सौर मंडल के बाहर के ग्रह ना उन्होंने असीं कहिंदे एक्सो प्लैनेट्स अच्छा जी ते उन्हां दे उन्हां नूं लभण लई उन्हां नूं भांपण लई घोखण लई जेम्स वैब ने काम शुरू कर दिता है जी जून 2022 तों ठीक हाँ जी तां जून 2022 तों जिहड़ा कुछ डाटा मैं पढ़िया वा जेम्स वैब दा उन्हां ने 5000 दे करीब नवे एक्सो प्लैनेट खोज लए है इस वेले हाँ जी ते उन्हां दे विच कुछ ऐसे ग्रह ने एक्सो प्लैनेट जिन्हां दे उपर कार्बन डाइआक्साइड मिली है जी ये पहली बारी इदा का एक सानू विचित्र सबूत मिलिया वा साडे सौर मंडल तो बाहरों चित्र राही कि किसी दुरेडे एक्सो प्लैनेट के उपर जिहड़ा साडे धरती तो तकरीबन 700 लाइट ईयर दूर है जी मेरे को डाटा पिया है 700 लाइट ईयर दूर है जी वह प्लैनेट एक्सो प्लैनेट ते उहदे उपर कार्बन डाइआक्साइड मिली है जी कार्बन डाइआक्साइड का गोला मिलिया एक जेम्स वैब बारे भी सुनने वाले नूं सीधे एक भाषा च समझा दिओ जी ये की है इहदे ते बहुत खर्चा होया ते बहुत इन्हें सफर किया जदे नूं फ्रेंच गिनुआ तो छड्डिया ते इहदे बारे दसो जी हाँ जी ए जेम्स वैब साडी हुण तक दी सब तो आधुनिक टैलीस्कोप है जी स्पेस हबल तो बाद नासा ने इहनूं 25 दिसंबर 2021 नूं लांच कीता सीगा $10 billion ਉੱਤੇ ਖਰਚਾ ਆਇਆ ਜੀ ਹੁਣ ਤੱਕ ਦਾ ਪਰ ਇਹਦੇ ਜਿਹੜੇ ਮੇਨ ਕੰਪੋਨੈਂਟਸ ਨੇ ਡਿਟੈਕਸ਼ਨ ਕਰਨ ਦੇ ਗਲੈਕਸੀਜ਼ ਨੂੰ ਉਹ ਬਹੁਤ ਜ਼ਬਰਦਸਤ ਇਲੈਕਟ੍ਰੋਨਿਕਸ ਉਹਦੇ ਵਿੱਚ ਲਗਾਈ ਹੋਈ ਉਹਨਾਂ ਨੇ ਜਿਹੜੇ ਕੰਪੋਨੈਂਟਸ ਆ ਬੜੇ ਫਾਈਨ ਕੰਪੋਨੈਂਟ ਲਗਾਏ ਆ ਅਕੋਰਡਿੰਗ ਟੂ ਦਾ ਨੈਨੋ ਟੈਕਨੋਲੋਜੀ ਯੂਜ਼ ਕੀਤੀ ਹੋਈ ਕਾਫੀ ਉਹਦੇ ਵਿੱਚ ਤੇ ਜੇਮਸ ਵੈਬ ਨੇ ਪਿਛਲੇ 7 ਮਹੀਨਿਆਂ ਤੋਂ ਕਾਫੀ ਵਧੀਆ ਵਧੀਆ ਗਲੈਕਸੀਆਂ ਦੇ ਚਿੱਤਰ ਦੂਰ ਦੇ ਜਿਹੜੇ ਗੈਸੀ ਨੈਬੂਲਾ ਨੇ ਜਿਹਨਾਂ ਦੇ ਵਿੱਚ ਸਟਾਰ ਫਾਰਮੇਸ਼ਨ ਹੁੰਦੀ ਹੈ ਤਾਰੇ ਬਣਦੇ ਨੇ ਇਹਦੇ ਵਿੱਚ ਉਹਨਾਂ ਦੇ ਚਿੱਤਰ ਐਕਸੋ ਪਲੈਨਟਸ ਦੇ ਚਿੱਤਰ ਤੇ ਕੁਛ ਨਵੀਆਂ ਗਲੈਕਸੀਆਂ ਜਿਹੜੀਆਂ ਫਾਰਮ ਹੋਈਆਂ ਨੇ ਪਿਛਲੇ ਕੁਛ ਟਾਈਮ ਦੌਰਾਨ ਉਹਨਾਂ ਦੇ ਚਿੱਤਰ ਲਏ ਨੇ ਕੁਛ ਐਸੇ ਚਿੱਤਰ ਵੀ ਤਾਰਿਆਂ ਦੇ ਆਏ ਨੇ ਉਹਨਾਂ ਦੀ ਲਾਈਟ ਤੋਂ ਡਿਟੈਕਟ ਕੀਤਾ ਗਿਆ ਜਿਹੜੇ 13.2 ਖਰਬ ਸਾਲ ਪੁਰਾਣੇ ਆ ਜੀ ਇਸ ਵੇਲੇ ਹਾਂਜੀ ਹਾਂਜੀ ਉਹ ਚਿੱਤਰ ਵੀ ਇਹਨੇ ਡਿਟੈਕਟ ਕਰ ਲਏ ਜਿਹੜੇ ਹਬਲ ਟੈਲੀਸਕੋਪ ਨਹੀਂ ਸੀ ਕਰ ਸਕੀ ਤੇ ਹੁਣ ਤੱਕ ਦੀਆਂ ਸਭ ਤੋਂ ਪੁਰਾਣੀਆਂ ਗਲੈਕਸੀਆਂ ਦੇ ਇਹਨੇ ਚਿੱਤਰ ਲਏ ਆ ਜੀ ਕੁਛ ਜਿਹੜੇ ਗਲੈਕਸੀ ਤਾਰੇ ਨੇ 150 million ਸਾਲ ਪਹਿਲਾਂ ਦੇ ਵੀ ਇਹਦੇ ਵਿੱਚ ਡਿਟੈਕਟ ਕੀਤੇ ਗਏ ਆ जिथे गुरुता शक्ति है जिहड़ी ओनू उस जगह ते रखिया जिथे धू ना होवे ते नाल इहदियां लाइट्स इहदे ते रेज जिहड़ियां इहदी हीट नू जिहड़ा रोकण दे लई मैनू इह पता लग्गिया वी सोने दी झाल चाड़ के हाँ हाँ गोल्ड प्लेटेड कुछ चीजां लाईआं जी हांजी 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 ਇਹਦੇ ਵਿੱਚ ਇਹਨੂੰ ਲੈਂਗਰੀਅਨ L2 ਪੁਆਇੰਟ ਤੇ ਰੱਖਿਆ ਗਿਆ ਵਾ ਜਿੱਥੇ ਯਾਨੀ ਕਿ ਧਰਤੀ ਤੇ ਸੂਰਜ ਦੇ ਵਿੱਚ ਇੱਕ ਐਸਾ ਪੁਆਇੰਟ ਹੈ ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਐਸਾ ਫੀਲਡ ਕੰਮ ਨਹੀਂ ਕਰਦਾ ਕਿ ਉਹ ਤੁਹਾਡੇ ਇੰਸਟਰੂਮੈਂਟ ਨੂੰ ਨੁਕਸਾਨ ਪਹੁੰਚਾ ਸਕੇ ਤੇ ਜਿਹੜੀ ਸੋਨੇ ਦੀ ਪਰਤ ਲਾਈ ਇਹਦੇ ਵਿੱਚ ਉਹ ਇਹਨੂੰ ਰਿਫਲੈਕਟ ਕਰੇਗੀ ਸੂਰਜ ਦੀਆਂ ਕਿਰਨਾਂ ਨੂੰ ਜਿਹੜਾ ਇਹਦੇ ਪਾਸੇ ਤੇ ਪੈਣਗੀਆਂ ਯਾਨੀ ਕਿ ਅੰਦਰ ਜਿਹੜੇ ਇੰਸਟਰੂਮੈਂਟ ਲੱਗੇ ਆ ਇਹਦੇ ਵਿੱਚ ਉਹਨਾਂ ਦੇ ਉੱਪਰ ਕੋਈ ਨੁਕਸਾਨ ਵਾਲਾ ਪ੍ਰਭਾਵ ਨਹੀਂ ਪਏਗਾ ਤੇ ਇਹ ਆਪਣਾ ਜਿਹੜਾ ਕੰਮ ਹੈ ਡਿਟੈਕਸ਼ਨ ਦਾ ਉਹ ਲਗਾਤਾਰ ਕਰਦੀ ਰਹੇਗੀ ਤੇ ਹਬਲ ਦੀ ਰਿਪੇਅਰ ਹੁੰਦੀ ਰਹੀ ਆ ਸਪੇਸ ਸ਼ਟਲ ਦੇ ਨਾਲ ਕੀ ਇਹ ਵੀ ਰਿਪੇਅਰ ਵਾਲਾ ਇਹਦੇ ਤੱਕ ਜਾ ਸਕਣਗੇ ਜੇ ਕਦੇ ਵਿਗਿਆਨੀਆਂ ਨੇ ਜਾਣਾ ਹੋਵੇ
ਨਹੀਂ ਹਬਲ ਤਾਂ ਦੇਖੋ ਹਬਲ ਟੈਲੀਸਕੋਪ ਦਾ ਜਿਹੜਾ ਡਿਸਟੈਂਸ ਹੈ ਬਹੁਤ ਘੱਟ ਹੈ ਧਰਤੀ ਤੋਂ। ਹਾਂਜੀ ਹੁਣ ਇਹ L2 ਪੁਆਇੰਟ ਤੇ ਚਲੇ ਗਈ ਹੈ, ਇਹ ਬਹੁਤ ਦੂਰ ਦਾ ਪੁਆਇੰਟ ਹੈ, ਇਹ ਕਰੋੜਾਂ ਕਿਲੋਮੀਟਰ ਦੂਰ ਚਲਾ ਗਿਆ ਧਰਤੀ ਤੋਂ। ਹਾਂਜੀ ਤਾਂ ਇੱਥੇ ਤਾਂ ਕੋਈ ਰੋਬੋਟਿਕਲ ਸਪੇਸਕ੍ਰਾਫਟ ਹੀ ਜਾਏਗਾ ਇਹਨੂੰ ਠੀਕ ਕਰਨ ਲਈ, ਮਨੁੱਖ ਇੱਥੇ ਤੱਕ ਜਾਣਾ ਅਜੇ ਔਖਾ, ਬਹੁਤ ਔਖਾ ਉਹਦੇ ਵਾਸਤੇ ਮਨੁੱਖ ਦਾ ਜਾਣਾ ਇੱਥੇ ਵਿੱਚੋਂ। ਅੱਛਾ ਜੀ, ਚੰਦ ਦੀ ਸੈਰ ਆ ਜਿਹੜੀ ਉਹ ਪਹਿਲੀਆਂ ਨਾਲੋਂ ਹੁਣ ਇਸ ਵਾਰ ਹੁਣ ਅਲੱਗ ਕਿਵੇਂ ਕਰ ਰਹੇ ਨੇ ਜੀ, ਕੁਛ ਅਲੱਗ ਕਰ ਰਹੇ ਨੇ? ਚੰਨ ਦੇ ਉੱਪਰ ਮਨੁੱਖ ਨੂੰ ਫਿਰ ਉਤਾਰਨ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਜੀ ਨਾਸਾ ਨੇ 2022 ਦੇ ਵਿੱਚ, ਤੇ ਅਰਟੈਮਸ 1 ਲੀਨਰ ਮਿਸ਼ਨ ਇਹਨਾਂ ਨੇ ਤਿਆਰ ਕੀਤਾ ਵਾ, ਤੇ ਇੱਕ SLS ਰਾਕਟ ਵੀ ਇਹਨਾਂ ਨੇ ਤਿਆਰ ਕਰ ਲਿਆ ਵਾ, ਤੇ ਐਲਨ ਮਸਕ ਦੇ ਜਿਹੜਾ ਸਪੇਸ ਐਕਸ ਦੀ ਏਜੰਸੀ ਹੈ ਆਪਣੇ ਵਿਗਿਆਨ ਬਾਰੇ ਸੰਬੰਧਿਤ, ਉਹਨਾਂ ਨਾਲ ਸਮਝੌਤਾ ਕਰਕੇ ਇਹਨਾਂ ਨੇ ਇੱਕ ਬਹੁਤ ਵੱਡਾ ਨਾ ਸਟਾਰਸ਼ਿਪ ਤਿਆਰ ਕਰ ਰਹੇ ਆ ਮਨੁੱਖ ਨੂੰ ਉੱਥੇ ਲੈਂਡ ਕਰਨ ਲਈ। ਤੇ ਇਹਨਾਂ ਨੇ ਚੰਦਰਮਾ ਦਾ ਜਿਹੜਾ ਦੱਖਣੀ ਧਰੁਵ ਹੈ ਉੱਥੇ 13 ਦੇ ਕਰੀਬ ਲੈਂਡਿੰਗ ਪਲੇਸਿਸ ਜਿਹੜੀਆਂ ਸੁਰੱਖਿਅਤ ਲੈਂਡ ਕਰਨ ਦੀ ਥਾਵਾਂ ਲੱਭ ਲਈਆਂ ਨੇ ਨਾਸਾ ਨੇ, ਤੇ ਜਿੱਥੇ ਐਂਟਰਮ ਤੁਹਾਡਾ ਜਿਹੜਾ ਅਰਟੈਮਸ 4 ਨਾਮਕ ਜਿਹੜਾ ਮਿਸ਼ਨ ਜਾਏਗਾ ਮਨੁੱਖ ਨੂੰ ਨਾਲ ਲੈ ਕੇ ਉਹ ਉੱਥੇ ਉਤਰੇਗਾ ਜਾ ਕੇ। ਹਾਂਜੀ, ਇਲਾਨ ਮਸਕ ਨੇ ਪ੍ਰੈਸ ਸਾਹਿਬ ਬੜਾ ਕੁਛ ਸ਼ੁਰੂ ਕੀਤਾ, ਜਦ ਮੈਂ ਇਹਨੂੰ ਫੋਲੋ ਕਰ ਰਿਹਾ ਸਾਲਾਂ ਦਾ, ਇਹਨੇ ਪੇਪਾਲ ਤੋਂ ਬਾਅਦ ਜਾਂ ਸਪੇਸ ਐਕਸ ਸ਼ੁਰੂ ਕੀਤੀ ਸਮਾਨ ਲਿਜਾਣ ਲਈ ਅਤੇ ਉੱਥੋਂ ਗਾਰਬੇਜ ਲਿਆਉਣ ਲਈ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ, ਉਹਦੇ ਬਾਅਦ ਇਹਨੇ ਤੁਸੀਂ ਇਹ ਵੇਖ ਲਓ ਵੀ ਫੁੱਲੀ ਆਟੋਨਮਸ ਉਸ ਉਹਦੇ ਰਾਹੀਂ ਬੰਦੇ ਉੱਥੇ ਭੇਜਦੇ ਅਤੇ ਪੂਰੇ 4 ਬਹਿੰਦੇ ਆ ਉਹਦੇ 'ਚ। ਅਤੇ ਅੱਛਾ, ਹੁਣ ਇਹ ਟ੍ਰਾਂਜਿਟ ਪੁਆਇੰਟ ਹੋਏਗਾ ਜੀ ਮੰਗਲ ਦੇ ਲਈ, ਚੰਦ ਤੋਂ ਰੁਕ ਕੇ ਅੱਗੇ ਮੰਗਲ ਵੱਲ ਨੂੰ ਜਾਣਗੇ ਫਿਰ? ਹਾਂਜੀ, ਇਹ ਜਿਹੜਾ ਇਹਨਾਂ ਦਾ ਅਰਟੈਮਸ ਮਿਸ਼ਨ 4 ਕੰਮ ਕਰ ਰਿਹਾ ਨਾਸਾ ਦਾ, ਇਹਦੀ ਮੇਨ ਜਿਹੜਾ ਪਹਿਲਾ ਸਟੈਪ ਹੈਗਾ ਚੰਦਰਮਾ ਦੇ ਉੱਪਰ ਆਪਣੀਆਂ ਬਸਤੀਆਂ ਵਸਾਉਣੀਆਂ, ਠੀਕ ਹੈ ਜੀ। ਉੱਥੇ ਇਹਨਾਂ ਨੇ ਆਪਣਾ ਸਾਰਾ ਰਾ ਮਟੀਰੀਅਲ ਲੈ ਕੇ ਜਾਣਾ ਹੌਲੀ ਹੌਲੀ 3-4 ਸਾਲਾਂ ਦੇ ਵਿੱਚ, 2026-27 ਤੱਕ ਦੀ ਤਿਆਰੀ ਇਹਨਾਂ ਦੀ ਪੂਰੀ ਨਾਸਾ ਦੀ। ਤੇ ਉਸ ਤੋਂ ਬਾਅਦ ਉੱਥੇ ਇਹਨਾਂ ਨੇ ਸਾਰੇ ਪ੍ਰੋਗਰਾਮ ਉਲੀਕਣੇ ਨੇ ਆਪਣੇ, ਕਿਉਂਕਿ ਚੰਦਰਮਾ ਤੇ ਧਰਤੀ ਦਾ ਡਿਸਟੈਂਸ 384,000 ਕਿਲੋਮੀਟਰ ਹੈ, ਇਸ ਲਈ ਉੱਥੇ ਤੱਕ ਪਹੁੰਚਣਾ ਬੜਾ ਸੌਖਾ ਹੈ ਹੁਣ ਤਾਂ। ਤੇ ਜਿਹੜਾ ਇਹਨਾਂ ਨੇ ਸਪੇਸ ਕੈਪਸੂਲ ਤਿਆਰ ਕਰ ਲਿਆ ਉਹ ਵੀ ਲੋਅ ਅਰਥ ਆਰਬਿਟ ਦੇ ਵਿੱਚ, ਇੱਕ ਜਹਾਜ਼ ਆਏਗਾ ਉਹ ਪਿੱਛੇ ਜੇ ਟੈਸਟ ਕੀਤਾ ਇਹਨਾਂ ਨੇ ਨਾਸਾ ਨੇ ਸਪੇਸ ਐਕਸ ਨੇ, ਤੇ ਉਹ ਬੰਦੇ ਆਰਾਮ ਨਾਲ ਸਪੇਸ ਕਰਾਫਟ 'ਚ ਬੈਠ ਕੇ ਜਾ ਸਕਦੇ ਆ ਲੋਅ ਅਰਥ ਆਰਬਿਟ ਤੱਕ। ਤਾਂ ਹੌਲੀ ਹੌਲੀ ਜਿਹੜੇ ਇਹ ਟੈਸਟ ਨੇ ਇਹ ਇਹਨਾਂ ਨੇ ਤਿਆਰ ਕਰਨੇ ਨੇ ਕਿ ਮੰਗਲ ਦੀ ਤਿਆਰੀ ਕਿਵੇਂ ਕੀਤੀ ਜਾਵੇ ਅੱਗੇ, ਵੀ ਮੰਗਲ ਤੱਕ ਕਿੱਦਾਂ ਆਪੜਿਆ ਜਾਵੇ, ਕੀ ਉੱਥੇ ਪਹਿਲਾਂ ਮਨੁੱਖ ਨੂੰ ਭੇਜਿਆ ਜਾਏਗਾ ਜਾਂ ਨਹੀਂ ਭੇਜਿਆ ਜਾਏਗਾ, ਉਹਦੇ ਬਾਰੇ ਤਿਆਰੀ ਚੱਲ ਰਹੀ ਹੈ। ਉਹਦਾ ਪਹਿਲਾ ਜਿਹੜਾ ਬੇਸ ਹੈ ਉਹ ਚੰਦਰਮਾ ਹੀ ਹੋਏਗਾ ਜੀ। ਅਤੇ ਜਦ ਗ੍ਰੈਵਿਟੀ ਵਰਗੀਆਂ ਫਿਲਮਾਂ ਦੇਖ ਕੇ ਇਉਂ ਲੱਗਦਾ ਹੈ ਯਾਰ ਕਿ ਜੇ ਤੁਸੀਂ ਉਹਨੂੰ ਥੀਏਟਰ 'ਚ ਬੈਠ ਕੇ ਦੇਖਦੇ ਹੋ ਬੰਦਾ ਗੁੰਮੇ ਹੋ ਜਾਂਦਾ। ਉਹ ਪ੍ਰੈਸ ਸਾਹਿਬ ਜਿਹੜੀਆਂ ਮਾਰਸ਼ੀਅਨ ਜਾਂ ਗ੍ਰੈਵਿਟੀ ਵਾਲੀਆਂ, ਕੀ ਇਹ ਚੀਜ਼ਾਂ ਸੱਚ ਹੋ ਜਾਣਗੀਆਂ ਫਿਰ? ਦੇਖੋ ਸਰ, ਕੋਈ ਵੀ ਇਸ ਵੇਲੇ ਜਿਹੜੀ ਕਲਪਨਾ ਕੀਤੀ ਜਾ ਰਹੀ ਨਾ ਵਿਗਿਆਨ ਵੱਲੋਂ ਉਹ ਸੱਚ ਵਾਲੇ ਪਾਸੇ ਜਾ ਰਹੀ ਹੈ। ਹਾਂ, ਕਿਉਂਕਿ ਅੱਜ ਤੋਂ ਕੋਈ ਅਸੀਂ ਨਾ 40 ਸਾਲ ਪਹਿਲਾਂ ਦੇਖਦੇ ਸੀਗੇ ਕਿ ਟੈਲੀਫੋਨਾਂ ਤੇ ਮੋਬਾਈਲ ਫੋਨਾਂ ਤੇ ਫਿਲਮਾਂ ਚੱਲਣਗੀਆਂ, ਪ੍ਰੋਗਰਾਮ ਆਣਗੇ, ਅਸੀਂ ਸੁਣ ਸਕਾਂਗੇ ਇੱਕ ਦੂਜੇ ਨੂੰ ਬੈਠੇ ਬੈਠੇ ਘਰਾਂ ਤੋਂ। ਹਾਂਜੀ, ਤੇ ਵਾਇਰਲੈਸ ਕਮਿਊਨੀਕੇਸ਼ਨ ਰਾਹੀਂ ਅਸੀਂ ਆਪਸ 'ਚ ਸਾਰਾ ਰਾਬਤਾ ਕਾਇਮ ਕਰਾਂਗੇ, ਉਹ ਸੱਚ ਹੋ ਗਿਆ ਸਾਰਾ। ਆਰਟੀਫਿਸ਼ਲ ਇੰਟੈਲੀਜੈਂਸ ਆ ਗਈ ਹੈ ਜੀ, ਹੋਰ ਕਈ ਤਰ੍ਹਾਂ ਦੀਆਂ ਨਵੀਆਂ ਟੈਕਨੋਲੋਜੀਜ਼ ਆ ਗਈਆਂ ਜਿਨ੍ਹਾਂ ਨੇ ਸਾਰਾ ਕੁਝ ਸੱਚ ਕਰ ਦੇਣਾ ਆਉਣ ਵਾਲੇ 10-15 ਸਾਲ ਦੇ ਵਿੱਚ ਵਿੱਚ। ਹਾਂਜੀ ਹਾਂਜੀ, ਇਹ ਬਿਲਕੁਲ ਸੱਚ ਹੋ ਜਾਣਾ, ਇਹ ਕਲਪਨਾ ਨਹੀਂ ਰਹਿਣੀ, ਇਹ ਬਿਲਕੁਲ ਵਿਚਿੱਤਰ ਇੱਕ ਨਵਾਂ ਅਧਿਆਇ ਸ਼ੁਰੂ ਹੋ ਜਾਣਾ ਧਰਤੀ ਦੇ ਉੱਪਰ ਸਾਇੰਸ ਐਂਡ ਟੈਕਨੋਲੋਜੀ ਦਾ। ਅੱਛਾ ਜੀ, ਇਸ ਦੇ ਨਾਲ ਮੰਗਲ ਤੋਂ ਬਾਅਦ ਸਾਡੇ ਸੌਰ ਮੰਡਲ ਦੇ ਗ੍ਰਹਿ ਜਿਹੜੇ ਨੇ ਉਹਨਾਂ ਦੇ ਬਾਰੇ ਕਿਹੜੇ ਕਿਹੜੇ ਹੋਰ ਗ੍ਰਹਿਆਂ ਬਾਰੇ ਸਾਡੀ ਉਤਸੁਕਤਾ ਜੀ, ਸਾਡੇ ਵਿਗਿਆਨੀ ਜਿਹੜੇ ਲੱਗੇ ਹੋਏ ਨੇ? ਸਰ, ਧਰਤੀ ਤੋਂ ਬਾਅਦ ਜੇ ਕੋਈ ਕੰਮ ਦਾ ਗ੍ਰਹਿ ਹੈਗਾ ਤਾਂ, ਕਿਉਂਕਿ ਵਾਤਾਵਰਨ ਵਿੱਚ ਜਿਹੜਾ ਵਾਤਾਵਰਨ ਨਹੀਂ ਆਪਾਂ ਕਹਿ ਸਕਦੇ ਉੱਥੇ, ਕਿਉਂਕਿ ਜਿਹੜਾ ਤਾਪਮਾਨ ਹੈ ਨਾ ਸੂਰਜ ਦਾ, ਸੂਰਜ ਦੇ ਨਜ਼ਦੀਕ ਰਹਿਣਾ ਤੇ ਸੂਰਜ ਤੋਂ ਬਹੁਤ ਦੂਰ ਰਹਿਣਾ ਇਹ ਬਹੁਤ ਖਤਰਨਾਕ ਇੱਕ ਚੀਜ਼ ਹੈ ਜਿਹਦੇ ਵਿੱਚ ਕੋਈ ਵੀ ਲਿਵਿੰਗ ਥਿੰਗ ਜਾਂ ਸੰਜੀਵ ਵਸਤੂ ਨਹੀਂ ਰਹਿ ਸਕਦੀ। ਤਾਂ ਸਭ ਤੋਂ ਜਿਹੜਾ ਇਹਨਾਂ ਦਾ ਨਜ਼ਦੀਕੀ ਕੋਈ ਇੱਦਾਂ ਦਾ ਗ੍ਰਹਿ ਹੈ ਜਿਹਦੇ ਵਿੱਚ ਇਹ ਆਪਣੇ ਕੋਈ ਐਕਸਪੈਰੀਮੈਂਟ ਕਰ ਸਕਦੇ ਆ, ਉਹ ਨੰਬਰ 1 ਤੇ ਚੰਦਰਮਾ ਆ ਰਿਹਾ ਸਾਡੇ ਕੋਲ, ਸਾਡਾ ਆਪਣਾ ਉਪਗ੍ਰਹਿ। ਤੇ ਨੰਬਰ 2 ਤੇ ਜੇ ਮੰਗਲ ਤੱਕ ਪਹੁੰਚ ਜਾਂਦੇ ਨੇ, ਮੰਗਲ ਦੇ ਉੱਪਰ ਰਹਿਣ ਵਾਲੀਆਂ ਹਾਲਤਾਂ ਨਹੀਂ ਨੇ, ਵਾਤਾਵਰਨ ਨਹੀਂ ਹੈ ਉੱਥੇ ਕੋਈ ਵੀ, ਤਾਂ ਮੰਗਲ ਨੂੰ ਕੁਛ ਹੱਦ ਤੱਕ ਇਹ ਬਣਾਉਟੀ ਆਰਟੀਫਿਸ਼ਲ ਤਰੀਕੇ ਨਾਲ ਰਹਿਣ ਲਈ ਬਣਾ ਸਕਦੇ ਨੇ ਮਨੁੱਖ ਵਾਸਤੇ। ਇਸ ਤੋਂ ਇਲਾਵਾ ਸਾਡੇ ਜਿਹੜੇ ਬਾਕੀ 8 ਗ੍ਰਹਿ ਨੇ ਉਹਨਾਂ ਉੱਪਰ ਕਿਸੇ ਉੱਪਰ ਵੀ ਜੀਵਨ ਦੀ ਕੋਈ ਸੰਭਾਵਨਾ ਨਹੀਂ ਹੈ, ਕਿਉਂਕਿ ਉਹਨਾਂ 'ਚੋਂ 4 ਗ੍ਰਹਿ ਤਾਂ ਸਿਰਫ ਗੈਸਾਂ ਦੇ ਬੱਦਲ ਨੇ, ਜੁਪੀਟਰ, ਸ਼ਨੀ, ਤੁਹਾਡਾ ਨੈਪਚੂਨ ਦੇਖ ਲਓ, ਪਲੂਟੋ ਦੇਖ ਲਓ, ਸਾਰੇ ਪਲੂਟੋ ਚਲੋ ਬਾਹਰ ਨਿਕਲ ਗਿਆ, ਬਾਕੀ ਤੁਹਾਡਾ ਜਿਹੜਾ ਬੁੱਧ ਗ੍ਰਹਿ ਉਹ ਨਜ਼ਦੀਕ ਬਹੁਤ ਹੈ, ਸ਼ੁੱਕਰ ਵੀ ਗੈਸਾਂ ਦਾ ਇੱਕ ਗੋਲਾ ਵਾ,
ਤਾਂ ਧਰਤੀ ਇੱਕ ਐਸਾ ਧਰਤੀ ਤੇ ਤਾਂ ਚੰਦਰਮਾ ਤੇ ਇੱਕ ਮੰਗਲ ਨੂੰ ਆਪਾਂ ਥੋੜਾ ਬਹੁਤਾ ਕਹਿ ਸਕਦੇ ਹਾਂ, ਇਹ ਨਜ਼ਦੀਕੀ ਗ੍ਰਹਿ ਨੇ ਸਾਡੇ ਜਿਨ੍ਹਾਂ ਦੇ ਉੱਪਰ ਜੀਵਨ ਪਨਪਿਆ ਜਾ ਸਕਦਾ। ਹਾਂਜੀ ਹਾਂਜੀ ਹਾਂਜੀ, ਇੱਕ ਵਪਾਰਕ ਸੰਦੇਸ਼ ਲੈ ਲਈਏ ਪ੍ਰੈਸ ਸਾਹਿਬ, ਇੱਥੋਂ ਸ਼ੁਰੂ ਕਰਦੇ ਹਾਂ ਜੀ। ਜੀ ਸਰ, ਜੀ ਸਰ। ਜਿਹੜੀ ਫਿਲਮ ਦੀ ਮੈਂ ਹਾਲੀਵੁੱਡ ਦੀ ਗੱਲ ਕੀਤੀ ਸੀ ਮਾਰਸ਼ਨ ਦੀ, ਉਹ ਫਿਲਮ ਵੇਖਣ ਵਾਲੀ ਹੈ, ਵੇਖਿਓ। ਮੈਟ ਡੈਮਨ ਬਹੁਤ ਵਧੀਆ ਇੱਕ ਐਕਟਰ ਹੈ, ਅਤੇ ਫਿਲਮ ਦੇ ਲਈ ਇਹਨਾਂ ਨੇ ਸੈੱਟ ਜਿਹੜਾ ਬੂਡਾਪੈਸਟ ਦੇ ਨੇੜੇ ਹੰਗਰੀ ਦੇ ਵਿੱਚ 26 ਕਿਲੋਮੀਟਰ ਦੂਰ ਬੂਡਾਪੈਸਟ ਤੋਂ, ਅਤੇ ਵਾਈਨ ਮੇਕਿੰਗ ਪਿੰਡ ਆ ਉੱਥੇ ਦਾ ਇਟਾਈਕ, ਉਹਦੇ ਨੇੜੇ ਇਹ ਜਿਹੀ ਜਿਹੜੀ ਹੈ ਦੁਨੀਆ ਦਾ ਖੁੱਲ੍ਹਾ ਜਿਹੜਾ ਉੱਥੇ ਇੱਕ ਸਟੇਜ ਹੈ, ਅਤੇ ਜਿੱਥੇ ਦੀ ਪਿੱਠ ਭੂਮੀ ਲਾਲ ਪਹਾੜ ਲਾਲ ਰੇਤਾ ਉਹ ਮੰਗਲ ਅਰਗ ਹੈ, ਅਤੇ ਉੱਥੇ ਇਹ ਫਿਲਮ ਬਣਾਈ ਹੈ, ਵੇਖਣ ਵਾਲੀ ਹੈ। ਬਹੁਤ ਜ਼ਿਆਦਾ ਜਿਹੜੀ ਮਿਹਨਤ ਲਾਈ, ਅਤੇ ਰਿਡਲੇ ਸਕਾਟ ਜਿਹੜਾ ਇਹਦਾ ਡਾਇਰੈਕਟਰ ਸੀ। ਅਤੇ ਪ੍ਰੈਸ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਨੇ ਪ੍ਰੋਫੈਸਰ ਸਤਵੀਰ ਸਿੰਘ। ਪ੍ਰੋਫੈਸਰ ਸਤਵੀਰ ਸਿੰਘ ਹੋਣੀ ਜਿਹੜੇ ਨੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪੁਲਾੜ ਵਿਗਿਆਨ ਦੇ ਪ੍ਰੋਫੈਸਰ ਨੇ, ਬਹੁਤ ਉਤਸੁਕਤਾ ਹੈ, ਅਤੇ ਸਰਾਜ ਸਾਹਿਬ ਨੇ ਕਿਤਾਬ ਵੀ ਇੱਕ ਲਿਖੀ ਆ, ਉਹਦੇ ਬਾਰੇ ਵੀ ਪੁੱਛਾਂਗੇ। ਅਤੇ ਤੁਹਾਡੇ ਕੋਈ ਸਵਾਲ ਹੋਣ 604-204-0600, ਤੁਸੀਂ ਵੀ ਪ੍ਰੈਸ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ, ਮੈਂ ਤੁਹਾਨੂੰ ਵੀ ਨਾਲ ਇਨਵੋਲਵ ਕਰਨਾ ਚਾਹੁੰਦਾ, ਮੈਂ ਜਦ ਤੱਕ ਸਵਾਲ ਪੁੱਛ ਹੀ ਜਾਂਦਾ। ਅੱਛਾ ਪ੍ਰੈਸ ਸਾਹਿਬ ਜੀ, ਇੱਕ ਦੱਸਿਓ 2022 ਦੇ ਵਿੱਚ ਇਸ ਪੁਲਾੜ ਦੇ ਬਾਰੇ ਹੋਰ ਅਚੀਵਮੈਂਟਸ ਕਿਹੜੀਆਂ ਕਿਹੜੀਆਂ ਜਿਹੜੀਆਂ ਤੁਸੀਂ ਵੇਖਦੇ ਹੋ? ਹਾਂਜੀ, ਇਹ 2022 ਦੇ ਵਿੱਚ ਬ੍ਰਹਿਮੰਡ ਵਿਗਿਆਨੀਆਂ ਨੇ ਕੁਛ ਬਹੁਤ ਵਧੀਆ ਅਚੀਵਮੈਂਟਸ ਕੀਤੀਆਂ। ਨੰਬਰ ਇੱਕ ਤੇ ਆਪਾਂ ਜਿਹੜੀ ਡਿਸਕਸ਼ਨ ਕੀਤੀ ਹੈ ਨਾ, ਵੀ ਚੰਦਰਮਾ ਤੇ ਮਨੁੱਖ ਨੂੰ ਦੁਬਾਰਾ ਉਤਾਰਨ ਦੀਆਂ ਤਿਆਰੀਆਂ ਸ਼ੁਰੂ ਆ। ਨੰਬਰ ਦੋ ਤੇ ਨਾਸਾ ਤੇ ਸਪੇਸ ਐਕਸ ਨੇ ਜਿਹੜਾ ਆਪਣੇ 22ਵੀਂ ਵਾਰੀ ਸਫਲਤਾ ਪੂਰਵਕ ਅੰਤਰਰਾਸ਼ਟਰੀ ਸਪੇਸ ਸਟੇਸ਼ਨ 'ਚ ਆਪਣੇ ਐਸਟ੍ਰੋਨਾਟ ਭੇਜੇ ਹੈ, ਤੇ ਬੋਇੰਗ ਕੰਪਨੀ ਨੇ CST-100 ਨਾਮਕ ਆਪਣਾ ਸਟਾਰ ਲਾਈਨਰ ਸਪੇਸ ਕਰਾਫਟ ਵੀ ਤਿਆਰ ਕੀਤਾ, ਜਿਹੜਾ ਸਪੇਸ ਸਟੇਸ਼ਨ ਦੇ ਦੁਆਲੇ ਮਨੁੱਖ ਨੂੰ ਲੈ ਕੇ ਜਾਏਗਾ ਔਰਬਿਟ ਦੇ ਵਿੱਚ, ਤੇ ਮਨੁੱਖ ਉਹਦੇ ਵਿੱਚ ਆਰਾਮ ਨਾਲ ਜਾ ਕੇ ਘੁੰਮ ਵੀ ਸਕੇਗਾ, ਸਪੇਸ ਸਟੇਸ਼ਨ ਦੇਖ ਵੀ ਸਕੇਗਾ, ਤੇ ਬਾਕੀ ਸਾਰਾ ਜੋ ਵੀ ਉਹਦੀ ਰਿਪੇਅਰ ਆ ਉਹ ਵੀ ਕਰ ਸਕਣਗੇ। ਉਸ ਤੋਂ ਇਲਾਵਾ ਐਕਸਪੋ ਪਲੈਨਟਸ ਖੋਜੇ ਗਏ ਆ ਨਵੇਂ 5000 ਦੇ ਕਰੀਬ ਜੇਮਸ ਵੈਬ ਵੱਲੋਂ। ਹਾਂਜੀ, ਤੇ ਇਹਨਾਂ ਦੇ ਨਾਲ ਨਾਲ ਧਰਤੀ ਤੋਂ ਦੂਰ ਇੱਕ ਗਲੈਕਸੀਆਂ ਦਾ ਗੁੱਛਾ ਮਿਲਿਆ ਨੈਬੂਲਾ ਦੇ ਵਿੱਚ, ਜਿਹੜੀਆਂ 150 million ਸਾਲ ਪੁਰਾਣੀਆਂ ਨੇ। ਇਸ ਤੋਂ ਇਲਾਵਾ ਈਗਲ ਨੈਬੂਲਾ ਇੱਕ ਬਹੁਤ ਵੱਡਾ ਪਿੱਲਰ ਆਫ ਕ੍ਰੀਏਸ਼ਨ, ਜਿਹੜੀ ਹਬਲ ਟੈਲੀਸਕੋਪ ਦੇ ਵਿੱਚ ਆਪਾਂ ਫੋਟੋ ਦੇਖਦੇ ਹਾਂ, ਜਿਹਦੇ ਵਿੱਚ ਲੰਮੀਆਂ ਲੰਮੀਆਂ ਪਾਈਪਾਂ ਟਾਈਪ ਬ੍ਰਹਿਮੰਡ ਦੇ ਵਿੱਚ ਜਿੱਦਾਂ ਗਾਂ ਦੇ ਲੰਮੇ ਸਿੰਘ ਹੁੰਦੇ ਉੱਦਾਂ ਦੀਆਂ ਕ੍ਰੀਏਸ਼ਨਸ ਨੇ, ਉਹ ਐਕਚੁਅਲੀ ਕ੍ਰੀਏਸ਼ਨਸ ਨੂੰ ਹੁਣ ਜੇਮਸ ਵੈਬ ਨੇ ਦੁਬਾਰਾ ਘੋਖਿਆ ਇੱਕ ਵਾਰੀ ਵੀ ਇਹਦੇ ਵਿੱਚ ਹੈ ਕੀ ਚੀਜ਼ ਹੈ। ਤਾਂ ਉਹ ਪਿੱਲਰ ਆਫ ਕ੍ਰੀਏਸ਼ਨ ਦੇ ਵਿੱਚ ਹਰ ਇੱਕ ਕ੍ਰੀਏਸ਼ਨ ਦੇ ਵਿੱਚ ਉਹਦੇ ਵਿੱਚ ਹਜ਼ਾਰਾਂ ਹੀ ਨਵੇਂ ਸਟਾਰ ਲੱਭੇ ਨੇ ਜੀ, ਧੂੜ ਤੇ ਗੈਸਾਂ ਦੇ ਬੱਦਲ ਨੇ, ਤੇ ਉਹਨਾਂ ਦੇ ਵਿੱਚ ਹਾਈਡਰੋਜਨ ਗੈਸ ਬਲ ਰਹੀ ਹੈ ਜਿਹਦਾ ਟੈਂਪਰੇਚਰ ਇਸ ਵੇਲੇ 2 million ਡਿਗਰੀ ਸੈਲਸੀਅਸ ਦੇ ਕਰੀਬ ਚੱਲ ਰਿਹਾ ਉੱਥੇ ਇਸ ਵੇਲੇ। ਯਾਨੀ ਕਿ ਉਸ ਨੈਬੂਲਾ ਦੇ ਵਿੱਚ ਕ੍ਰੀਏਸ਼ਨ ਆਫ ਪਿੱਲਰ ਦੇ ਵਿੱਚ ਤਾਰੇ ਬਣ ਰਹੇ ਨੇ, ਉਹ ਇੱਕ ਨਵੀਂ ਤਰ੍ਹਾਂ ਦੀ ਅਕਿਰਤੀ ਬਣ ਰਹੀ ਹੈ ਸਪੇਸ ਦੇ ਵਿੱਚ, ਜਿਹੜੀ ਜੇਮਸ ਵੈਬ ਨੇ ਪਹਿਲੀ ਵਾਰੀ ਉਹ ਸਾਨੂੰ ਸਾਡੇ ਤੱਕ ਲਿਆਂਦੀ ਹੈ। ਇਸ ਤੋਂ ਇਲਾਵਾ ਇੱਕ ਨਵਾਂ ਇਹਨਾਂ ਨੇ ਐਕਸੋ ਪਲੈਨਟ ਸਟਾਰ ਹਿਪ 65-426B ਖੋਜਿਆ ਜੀ, ਜਿਹਨੂੰ ਅਸੀਂ ਏਲੀਅਨ ਵਰਲਡ ਦਾ ਨਾਂ ਦਿੱਤਾ ਹੈ। ਐਕਸੋ ਪਲੈਨਟ ਹੈ ਜਿਹਦੇ ਉੱਪਰ ਏਲੀਅਨ ਵਰਲਡ ਹੋਣ ਦਾ ਦਾਅਵਾ ਕਰ ਰਹੀ ਹੈ ਇਸ ਵੇਲੇ ਸਾਡੀ ਸਪੇਸ ਏਜੰਸੀ, ਤੇ ਇਹਨੂੰ 1990 'ਚ ਖੋਜਿਆ ਗਿਆ ਸੀ, ਪਰ ਉਸ ਤੋਂ ਬਾਅਦ ਇੱਥੇ ਕੋਈ ਜ਼ਿਆਦਾ ਕੰਮ ਨਹੀਂ ਹੋਇਆ, ਅਤੇ ਹੁਣ ਇੱਥੇ ਦੁਬਾਰਾ ਫੋਕਸਿੰਗ ਕੀਤੀ ਹੈ ਜੇਮਸ ਵੈਬ ਨੇ, ਅਤੇ ਇਹ ਸਾਡੀ ਧਰਤੀ ਤੋਂ ਜਿਹੜਾ ਇਹ ਪਲੈਨਟ ਹੈ 1500 crore ਕਿਲੋਮੀਟਰ ਦੂਰ ਹੈ ਜੀ, ਅਤੇ ਇਹ ਜੁਪੀਟਰ ਗ੍ਰਹਿ ਤੋਂ 12 ਗੁਣਾ ਵੱਡਾ ਹੈ। ਤਾਂ ਇੱਥੇ ਸੰਭਾਵਨਾਵਾਂ ਪ੍ਰਗਟ ਹੋ ਸਕਦੀਆਂ ਨੇ, ਸ਼ਾਇਦ ਕੋਈ ਇੱਥੇ ਲਿਵਿੰਗ ਥਿੰਗਸ ਜਾਂ ਕੋਈ ਏਲੀਅਨ ਵਰਲਡ ਸਾਨੂੰ ਮਿਲ ਜੇ। ਇਸ ਤੋਂ ਇਲਾਵਾ ਫੈਂਟੋਮ ਗਲੈਕਸੀ ਹੈ ਜਿਹੜੀ ਜੇਮਸ ਵੈਬ ਨੇ ਨਵੀਂ ਲੱਭੀ ਹੈ, ਨਵੇਂ ਸਿਰੋਂ ਖੋਜੀ ਹੈ। ਇੱਕ ਤਾਰਾ ਐਸਾ ਲੱਭਿਆ ਇਹਨਾਂ ਨੇ, ਇਹ WR-140 ਹੈ ਜੀ, ਜਿਹੜੀ ਬਹੁਤ ਵੱਡੀ ਇੱਕ ਉਪਲਬਧੀ ਹੈ 2022 ਦੀ ਨਾਸਾ ਦੀ, ਜਿਸਦੇ ਦੁਆਲੇ ਗੋਲ ਗੋਲ ਰਿੰਗ ਘੁੰਮ ਰਹੇ ਹੈ ਜੀ ਤਾਰੇ ਦੇ ਦੁਆਲੇ। ਹਾਂਜੀ, ਰਿੰਗ ਸਰਕਲ ਨਾਲੋਂ ਅਸੀਂ ਕਹਿੰਦੇ ਹਾਂ ਵਾਲਫ ਰੈਡ ਸਟਾਰ। ਇਹ ਜਿਹੜੇ ਰਿੰਗ ਘੁੰਮ ਰਹੇ ਨੇ ਇਹ ਡਿਫਰੈਕਸ਼ਨ ਆਫ ਲਾਈਟ ਹੈ ਤਾਰੇ ਦੀ, ਯਾਨੀ ਕਿ ਤਾਰੇ ਦੀ ਜਿਹੜੀ ਮੌਤ ਹੋ ਰਹੀ ਹੈ ਉਸ ਟਾਈਮ ਦਾ, ਉਹਦਾ ਅੰਤਲਾ ਪੜਾਅ ਚੱਲ ਰਿਹਾ ਉਸ ਟਾਈਮ। ਜੇਮਸ ਵੈਬ ਨੇ ਇੱਕ ਐਸਾ ਤਾਰਾ ਲੱਭਿਆ ਜਿਹੜਾ ਆਪਣੇ ਮੌਤ ਦੇ ਅੰਤ ਦੇ ਕੋਲ ਹੈ। ਤੇ ਇਸ ਤੋਂ ਇਲਾਵਾ ਵਰਗੋ ਕੰਸਟੈਲੇਸ਼ਨ ਦੇ ਵਿੱਚ ਵੀ ਕੋਈ ਏਦਾਂ ਦੇ ਗ੍ਰਹਿ ਮਿਲੇ ਨੇ ਜਿਹੜੇ 700 ਲਾਈਟ ਈਅਰ ਦੂਰ ਹੈ ਧਰਤੀ ਤੋਂ, ਤੇ ਉਹਨਾਂ ਤੇ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਵੀ ਕਾਰਬਨ ਡਾਈਆਕਸਾਈਡ ਤੇ ਇੱਕ ਦੋ ਹੋਰ ਗੈਸਾਂ ਮਿਲੀਆਂ ਨੇ, ਜਿਹੜੀ ਬੜੀ ਵੱਡੀ ਇੱਕ ਉਪਲਬਧੀ ਹੈ ਵਿਗਿਆਨੀਆਂ ਵਾਸਤੇ।
ਇਸ ਤੋਂ ਇਲਾਵਾ ਜੇ ਆਪਾਂ ਭੌਤਿਕ ਵਿਗਿਆਨ ਦੇ ਵਿੱਚ ਗੱਲ ਕਰੀਏ ਤਾਂ 2022 ਦੇ ਵਿੱਚ ਜਿਹੜੇ ਸਾਨੂੰ ਨੋਬਲ ਇਨਾਮ ਮਿਲੇ ਆ ਭੌਤਿਕ ਵਿਗਿਆਨ ਦੇ ਵਿੱਚ, ਉਹ ਤਿੰਨ ਬੜੇ ਇੰਪੋਰਟੈਂਟ ਪ੍ਰੋਫੈਸਰ ਨੇ, ਏਲੀਅਨ ਐਸਪੈਕਟ, ਜੌਨ ਕਲੋਜ਼ਰ ਤੇ ਐਂਟੋਨ ਜ਼ੈਲਿੰਗਰ। ਇਹਨਾਂ ਨੇ ਜੀ ਕੁਆਂਟਮ ਸਟੇਟਾਂ ਦੇ ਉੱਪਰ ਕੰਮ ਕੀਤਾ, ਕੁਆਂਟਮ ਮਕੈਨਿਕਸ ਦੇ ਵਿੱਚ। ਤਾਂ ਕੁਆਂਟਮ ਮਕੈਨਿਕਸ ਦੇ ਵਿੱਚ ਇਹਨਾਂ ਨੇ ਐਸੀਆਂ ਸਟੇਟਸ ਲੱਭੀਆਂ ਨੇ ਜਿਨ੍ਹਾਂ ਦਾ ਦੂਜੀਆਂ ਸਟੇਟ ਤੇ ਕੀ ਪ੍ਰਭਾਵ ਪੈਂਦਾ ਪਦਾਰਥ ਦਾ, ਪਦਾਰਥ ਦੀ ਇੱਕ ਸਟੇਟ ਦਾ ਦੂਜੀ ਸਟੇਟ ਦੇ ਉੱਪਰ ਕੀ ਪ੍ਰਭਾਵ ਪੈਂਦਾ ਜਾਂ ਨਹੀਂ ਪੈਂਦਾ। ਤਾਂ ਇਹ ਜਿਹੜੀ ਚੀਜ਼ ਹੈ ਇਹ ਸਾਡੇ ਆਉਣ ਵਾਲੇ ਕੁਆਂਟਮ ਕੰਪਿਊਟਰਾਂ, ਕੁਆਂਟਮ ਟੈਕਨੋਲੋਜੀ ਤੇ ਕੁਆਂਟਮ ਇਨਕ੍ਰਿਪਟਡ ਕਮਿਊਨੀਕੇਸ਼ਨ ਚ ਯੂਜ਼ ਹੋਏਗੀ ਆਉਣ ਵਾਲੇ 5 ਸਾਲਾਂ ਦੇ ਵਿੱਚ। ਹਾਂਜੀ ਹਾਂਜੀ, ਤੇ ਇਹ ਇੱਕ ਬੜਾ ਵੱਡਾ ਅਚੀਵਮੈਂਟ 2022 ਦਾ ਵਿਗਿਆਨ ਦੇ ਵਿੱਚ, ਖਾਸ ਤੌਰ ਤੇ ਭੌਤਿਕ ਵਿਗਿਆਨ ਦੇ ਵਿੱਚ। ਇਸ ਤੋਂ ਇਲਾਵਾ ਸਾਡੀ ਜੇ ਆਪਾਂ ਇੰਡੀਅਨ ਸਪੇਸ ਰਿਸਰਚ ਦੀ ਗੱਲ ਕਰੀਏ 22 ਦੇ ਵਿੱਚ, ਤਾਂ ਅਸੀਂ PSLV 53C ਲਾਂਚ ਕੀਤਾ ਹੈ ਜੀ ਆਪਣੇ 26 ਨਵੰਬਰ 2022 ਨੂੰ ਸਫਲਤਾਪੂਰਵਕ, ਤੇ ਇਹਦੇ ਨਾਲ ਅਸੀਂ 8 ਨੈਨੋ ਸੈਟੇਲਾਈਟ ਭੇਜੇ ਆ ਜੀ ਜਿਹੜੇ ਅਲੱਗ ਅਲੱਗ ਦੇਸ਼ਾਂ ਦੇ ਨੇ, ਤੇ ਉਹਨਾਂ ਦੇਸ਼ਾਂ ਦੀਆਂ ਜਿਹੜੀਆਂ ਵੀ ਕਮਿਊਨੀਕੇਸ਼ਨ ਹੈ ਉਹਨਾਂ ਨੂੰ ਪ੍ਰੋਵਾਈਡ ਕਰਨਗੇ। ਇਸ ਤੋਂ ਇਲਾਵਾ ਗਗਨਯਾਨ ਜਿਹੜਾ ਸਾਡਾ ਮੁੱਖ ਪ੍ਰੋਗਰਾਮ ਮਿਸ਼ਨ ਸੀ ਉਹ ਦੁਬਾਰਾ ਸ਼ੁਰੂ ਹੋ ਗਿਆ, ਉਹਦੇ ਪ੍ਰੋਗਰਾਮ ਲਈ ਟੈਸਟ ਵਹੀਕਲ ਦੀਆਂ ਤਿਆਰੀਆਂ ਚੱਲ ਰਹੀਆਂ ਜੀ, ਤੇ ਜਿਹੜਾ ਦਾ ਪੈਰਾਸ਼ੂਟ ਏਅਰ ਡ੍ਰਾਪ ਟੈਸਟਿੰਗ ਸਿਸਟਮ ਹੈ ਉਹ UP ਦੇ ਝਾਂਸੀ ਵਿੱਚ ਇਹਨਾਂ ਤਿਆਰੀ ਕੀਤੀ ਹੈ ਜੀ, ਪਹਿਲੀ ਟੈਸਟ ਉਹਦੀ ਹੋਈ ਹੈ 18 ਨਵੰਬਰ 2022 ਨੂੰ। ਅੱਛਾ ਜੀ, ਹਾਂਜੀ। ਇਸ ਤੋਂ ਇਲਾਵਾ GSLV ਜੀਓ ਸਿਨਕਰੋਨਸ ਲਾਂਚ ਵਹੀਕਲ MK-3 ਉਹ ਵੀ ਲਾਂਚ ਕੀਤਾ ਗਿਆ, ਉਹਦਾ ਇੱਕ ਪਾਰਟ ਲਾਂਚ ਕੀਤਾ ਗਿਆ 23-10-2022 ਨੂੰ। ਇਸ ਤੋਂ ਇਲਾਵਾ ਚਾਈਨਾ ਜਿਹੜਾ ਸਪੇਸ ਸਟੇਸ਼ਨ ਹੈ, ਬਿਲਕੁਲ ਚਾਈਨਾ ਦੇ ਵਿੱਚ ਟਿਆਂਗਯੋਂਗ ਜਿਹੜਾ ਸਪੇਸ ਸਟੇਸ਼ਨ ਹੈ ਉਹ ਚੀਨ ਦਾ ਮਨੁੱਖ ਨੂੰ ਉੱਥੇ ਲਿਆਉਣ ਵਾਸਤੇ ਪਹਿਲਾ ਜਿਹੜਾ ਸਟੇਸ਼ਨ ਤਿਆਰ ਕੀਤਾ ਇਹਨਾਂ ਨੇ, ਤੇ ਜਿਹੜਾ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ 1/3 ਹਿੱਸਾ ਛੋਟਾ ਵਾ, ਤੇ ਉਹਦੇ ਵਿੱਚ ਚੀਨ ਨੇ ਆਪਣਾ ਕਰਿਊ ਮੈਂਬਰ ਭੇਜਿਆ ਹੈ ਜਿਹੜਾ ਧਰਤੀ ਤੋਂ 340 ਤੋਂ 450 ਕਿਲੋਮੀਟਰ ਏਰੀਏ 'ਚ ਤੈਰ ਰਿਹਾ ਇਸ ਵੇਲੇ। ਹਾਂਜੀ, ਤੇ ਪੂਰਾ ਕਮਿਸ਼ਨ ਕਰਤਾ ਜੀ ਉਹ? ਕਮਿਸ਼ਨਡ ਉਹਦੇ 2 ਪਾਰਟ ਤਿਆਰ ਕੀਤੇ ਜੀ ਇਹਨਾਂ ਨੇ, TiangYong-1 ਤੇ TiangYong-2। ਇਹਨੂੰ ਇਹਨਾਂ ਨੇ ਲਾਂਚ ਕੀਤਾ ਸੀ 29 ਅਪ੍ਰੈਲ 2021 ਨੂੰ। ਬਿਲਕੁਲ। ਉਸ ਤੋਂ ਇਲਾਵਾ ਫਿਰ ਇਹਦੇ 2 ਪਾਰਟ ਹੋਰ ਇਹਨਾਂ ਮੋਡਿਊਲ ਤਿਆਰ ਕਰਕੇ ਭੇਜੇ, ਮਲਟੀਪਲ ਕਰਿਊ ਤੇ ਅਨਕਰਿਊ ਮਿਸ਼ਨ ਦੇ, ਤੇ 2 ਲੈਬੋਰਟਰੀਆਂ ਨਾਲ ਭੇਜੀਆਂ ਜੀ ਜਿਹੜੀਆਂ ਕ੍ਰਮਵਾਰ 24 ਜੁਲਾਈ 2022 ਨੂੰ ਤੇ ਦੂਜੀ ਲੈਬੋਰਟਰੀ ਜਿਹੜੀ ਹੈ 31 ਅਕਤੂਬਰ 2022 ਨੂੰ ਲਾਂਚ ਕੀਤੀ ਸਕਸੈਸਫੁਲੀ। ਹਾਂਜੀ, ਜੋੜਤੀਆਂ ਤੇ ਇਹਨਾਂ ਨੇ ਉਹਦੇ ਨਾਲ ਜੋੜ ਦਿੱਤੀਆਂ ਨੇ, ਤੇ ਉੱਥੇ ਹੁਣ ਇਹਨਾਂ ਦਾ ਜਿਹੜਾ ਮਿਸ਼ਨ ਹੈ ਉਹ ਤਿਆਰੀ ਕਰੇਗਾ ਆਪਣੀ ਜੋ ਵੀ ਐਕਸਪੈਰੀਮੈਂਟ ਹੈ ਰਿਲੇਟਡ ਯੂਨੀਵਰਸ ਨਾਲ ਜਾਂ ਤੁਹਾਡੇ ਧਰਤੀ ਨਾਲ ਰਿਲੇਟਡ ਹੈ ਉੱਥੇ ਜਾ ਕੇ ਕਰਨਗੇ ਜਾ ਕੇ ਵਿੱਚ ਚਾਈਨੀਜ਼। ਹਾਂਜੀ, ਵਿਗਿਆਨਕ ਸਵਾਲ ਬਹੁਤ ਨੇ ਲੋਕ ਸਾਰੇ ਸੁਣਨ ਵਾਲੇ ਦੇ। ਸਰ ਧਰਮਿੰਦਰ ਸਿੰਘ ਜੀ ਕੀ ਸਵਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੇਰਾ ਸਵਾਲ, ਤੁਸੀਂ ਮੈਨੂੰ ਪਤਾ ਗੱਲਾਂ ਸਪੇਸ ਦੀਆਂ ਕਰਦੇ ਹੋ, ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਜੇ ਜਵਾਬ ਦੇ ਸਕਣ ਹੁਣ ਜਾਂ ਕਦੇ ਫੇਰ। ਜਿਹੜਾ ਸਾਡਾ ਗਲੋਬ ਗਰਮ ਹੋ ਰਿਹਾ, ਇਹਦਾ ਕੋਈ ਸਾਡੇ ਕੋਲੇ ਹੱਲ ਹੈ ਮਨੁੱਖ ਕੋਲੇ ਜਾਂ ਸਾਇੰਸ ਕੋਲੇ? ਜਿਹੜੇ ਪਰਲੋ ਪਾਸੇ ਨੂੰ ਗੱਲ ਜਾ ਰਹੀ ਹੈ, ਬਿਲਕੁਲ ਠੀਕ। ਹਾਂਜੀ ਹਾਂ, ਵੀ ਆਪਾਂ ਹੁਣ ਜਿਵੇਂ ਉਹ ਦੁਨੀਆਂ ਦੇ ਜਿਵੇਂ ਆਪਾਂ ਗ੍ਰਹਿਆਂ ਵੱਲ ਤੁਰੇ ਫਿਰਦੇ ਹਾਂ, ਮੰਗਲ ਦੇ ਪਾਣੀ ਲੱਭਦੇ ਫਿਰਦੇ ਹਾਂ, ਇੱਥੇ ਸਾਡਾ ਪਾਣੀ ਗੰਧਲ ਆਇਆ ਜਾਂ ਗਲੇਸ਼ੀਅਰ ਸਾਡੇ ਪਿਘਲ ਰਹੇ ਆ, ਉਹ ਪਾਣੀ ਖਾਰਾ ਹੋ ਰਿਹਾ, ਉਹਦਾ ਜੇ ਕੋਈ ਸਵਾਲ ਇਹ ਸਾਹਿਬ ਦੇ ਸਕਣ ਤਾਂ ਗੱਲ ਕਰਦੇ ਜੀ। ਭਾਈ ਸਾਹਿਬ, ਜਿਹੜੀ ਗਲੋਬਲ ਵਾਰਮਿੰਗ ਆ ਜੀ, ਉਹਦੇ ਉਹਦਾ ਇੰਪੈਕਟ ਕੀ ਆ ਜੀ, ਤੇ ਕੀ ਠੀਕ ਹੋ ਸਕਦਾ ਉਹਦੇ ਨਾਲ? ਗਲੋਬਲ ਵਾਰਮਿੰਗ ਇੱਕ ਬਹੁਤ ਐਸਾ ਮੁੱਦਾ ਵਾ ਜਿਹਨੂੰ ਸਾਰੇ ਵਰਲਡ ਦੇ ਮੁਖੀਆਂ ਨੇ ਪੈਰਿਸ ਕਾਨਫਰੰਸਾਂ ਦੇ ਵਿੱਚ, ਹੋਰ ਕਈ ਥਾਂ ਦੇ ਕਾਨਫਰੰਸਾਂ ਹੋਈਆਂ ਨੇ ਤੁਹਾਡੀਆਂ, ਉਹਨਾਂ 'ਚ ਇਹਨਾਂ ਨੇ ਡਿਸਕਸ ਕੀਤਾ ਵਾ। ਦੇਖੋ ਸਰ, ਗਲੋਬਲ ਵਾਰਮਿੰਗ ਦੇ ਜਿਹੜੇ ਮੇਨ ਇਸ਼ੂ ਆ ਇੰਡਸਟਰੀਅਲਿਜ਼ਮ ਹੈ, ਇੰਡਸਟਰੀ ਐਂਡ ਪੋਲਿਊਸ਼ਨ ਫਰੋਮ ਦਾ ਵਹੀਕਲਸ। ਇਹ ਗਲੋਬਲ ਵਾਰਮਿੰਗ ਘਟਣੀ ਨਹੀਂ ਹੈ ਜੀ, ਇਹ ਧਰਤੀ ਦਾ ਟੈਂਪਰੇਚਰ ਹੁਣ ਵਧੇਗਾ ਹੋਰ ਵੀ ਜ਼ਿਆਦਾ। ਜਿਹੜਾ ਇੱਕਦਮ ਐਕਸਟ੍ਰੀਮ ਠੰਡ ਪੈ ਰਹੀ ਹੈ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਇੰਨਾ ਸਨੋ ਸਟੋਰਮ ਆਇਆ ਹੋਇਆ ਵਾ, ਸਾਡੇ ਕਸ਼ਮੀਰ ਦੇ ਵਿੱਚ ਕੱਲ੍ਹ ਐਵਲਾਂਚ ਆਇਆ ਬਹੁਤ ਵੱਡਾ ਜੀ ਉੱਥੇ ਜੰਮੂ ਕਸ਼ਮੀਰ 'ਚ। ਤਾਂ ਇਹ ਆਪਾਂ ਕਹਿ ਸਕਦੇ ਹਾਂ ਸਿੱਟਾ ਗਲੋਬਲ ਵਾਰਮਿੰਗ ਦਾ ਹੈ। ਜਿਹੜਾ ਟੈਂਪਰੇਚਰ ਹੈ ਉਹਦੇ 'ਚ ਬਹੁਤ ਜ਼ਬਰਦਸਤ ਵੇਰੀਏਸ਼ਨ ਆ ਰਹੀ ਹੈ। ਕੋਈ ਵੀ ਸਰਕਾਰ ਸਰ, ਚਾਹੇ ਉਹ ਕਿਸੇ ਵੀ ਦੇਸ਼ ਦੀ ਸਰਕਾਰ ਹੈ, ਉਹ ਮੈਕਸੀਮਮ ਕਿੰਨੀ ਕੁ ਲਿਮਿਟ ਲਗਾ ਲੇਗੀ ਪੋਲਿਊਸ਼ਨ ਦੇ ਉੱਪਰ? ਬਹੁਤ ਔਖਾ ਜੀ, ਪੋਲਿਊਸ਼ਨ ਦੇ ਉੱਪਰ ਲਿਮਿਟ ਲਗਾਉਣੀ ਬਹੁਤ ਔਖੀ ਹੈ। ਇੰਡਸਟਰੀ ਇੰਨੀ ਵੱਧ ਚੁੱਕੀ ਹੈ, ਆਪਣੇ ਤੁਹਾਡੇ ਵਹੀਕਲ ਇੰਨੇ ਵੱਧ ਚੁੱਕੇ ਵਰਲਡ ਦੇ ਵਿੱਚ ਕਿ ਗਲੋਬਲ ਵਾਰਮਿੰਗ ਤੋਂ ਸਾਡਾ ਕੋਈ ਵੀ ਬਚਾਓ ਨਹੀਂ ਹੋਏਗਾ। ਤਬਾਹੀ ਵੱਲ ਨੂੰ ਜਾ ਰਹੇ ਹਾਂ ਜੀ ਫਿਰ? ਬਿਲਕੁਲ ਸਰ, ਧਰਤੀ ਆਪਣੇ ਕਹਿ ਲਓ ਕਿ ਧਰਤੀ ਇੱਕ ਬਹੁਤ ਵੱਡੀ ਤਬਾਹੀ ਵਾਲੇ ਪਾਸੇ ਜਾ ਰਹੀ ਹੈ। ਹੁਣ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਵਾਰ ਚੱਲ ਰਹੀ ਹੈ, ਉੱਥੋਂ ਕਿੰਨਾ 1 ਸਾਲ ਹੋ ਗਿਆ, ਕਿੰਨੀਆਂ ਮਿਜ਼ਾਈਲ ਉਹਨਾਂ ਨੇ ਚਲਾਈਆਂ ਨੇ, ਉਹ ਸਾਰਾ ਪੋਲੂਸ਼ਨ ਹੈ, ਹਵਾ ਦੇ ਵਿੱਚ ਜਾ ਰਿਹਾ। ਤਾਂ
ਮੈਂ ਜਿੱਦਣ ਵਾਪਸ ਆ ਰਿਹਾ ਸੀਗਾ ਟੋਰਾਂਟੋ ਤੱਕ ਤੇ ਰਾਹ ਚ ਪਲੇਨ ਦੀ ਹਾਈਟ ਸੀ 40,000 ਫੁੱਟ ਏਅਰ ਕੈਨੇਡਾ ਦੀ, ਤਾਂ ਉਹ ਪਲੇਨ ਦੇ ਵਿੱਚ ਜਦੋਂ ਮੈਂ ਬਾਹਰ ਦੇਖਿਆ ਤਾਂ ਮੈਨੂੰ ਕਾਫੀ ਬੱਦਲ ਦਿਸੇ, ਤਾਂ ਇੱਕ ਲੇਅਰ ਦਿਸੀ ਸਪੈਸ਼ਲ, ਉਹ ਮੇਰੇ ਨਾਲ ਕੋਈ ਪੈਸੰਜਰ ਬੈਠਾ ਸੀ, ਕਹਿੰਦਾ ਸਰ ਇਹ ਐਸੀ ਲੇਅਰ ਹੈ ਜਿਹੜੀ ਪੋਲੂਸ਼ਨ ਦੀ ਇੱਕ ਲੇਅਰ ਧਰਤੀ ਦੇ ਨਾਲ ਚੜ ਗਈ ਹੋਈ ਉੱਪਰ ਤੱਕ ਹਵਾ ਦੇ ਵਿੱਚ, ਉਹ 40,000 ਫੁੱਟ ਦੇ ਉੱਪਰ ਜਾ ਕੇ ਅਸੀਂ ਦੇਖ ਰਹੇ ਹਾਂ ਕਿ ਪੋਲੂਸ਼ਨ ਦੀ ਇੱਕ ਲੇਅਰ ਹਵਾ ਦੇ ਦੁਆਲੇ ਘੁੰਮ ਰਹੀ ਹੈ ਧਰਤੀ ਦੁਆਲੇ ਉੱਪਰ ਜਾ ਕੇ। ਤਾਂ ਤੁਸੀਂ ਦੇਖੋ ਕਿ ਜਦੋਂ ਇਹ ਚੀਜ਼ ਧਰਤੀ ਦੇ ਵਾਤਾਵਰਨ 'ਚ ਉੱਪਰ ਤੱਕ ਪਹੁੰਚ ਗਈ ਹੈ ਤਾਂ ਥੱਲੇ ਕੀ ਹਾਲ ਹੋਏਗਾ ਉਸ ਚੀਜ਼ ਦਾ। ਸਰਜੀਤ ਸਿੰਘ ਜੀ ਕੀ ਸਵਾਲ ਹੈ? ਸਰਜੀਤ ਸਿੰਘ ਜੀ ਰੇਡੀਓ ਬੰਦ ਕਰਕੇ ਸਵਾਲ ਪੁੱਛ ਲਿਓ। ਹਾਂਜੀ ਭਾਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ ਭਾਜੀ, ਮੈਂ ਤਾਂ ਬਹੁਤ ਸ਼ਰਾਮ ਜਿੱਦਾਂ ਕੁਆਸਚਨ ਦਾ, ਥੈਂਕ ਯੂ ਇਹ ਆਏ ਹੈਗੇ ਆ, ਜਿੱਦਾਂ ਮੈਂ ਉਹ ਆਪਣੇ ਵਿਗਿਆਨਿਕ ਸੀਗਾ ਦਿੱਤੀ ਉਸ ਤੋਂ ਵੀ ਕੋਸ਼ਿਸ਼ ਕੀਤੀ ਸੀਗੀ ਤੇ ਉਹਨੇ ਵੀ ਕੋਈ ਵਧੀਆ ਨਹੀਂ ਆਨਸਰ ਦਿੱਤਾ, ਜਿੱਦਾਂ ਮੈਂ ਵੀ ਕਾਫੀ ਸੋਚਦਾ ਰਹਿੰਦਾ ਹਾਂ। ਚਲੋ ਆਪਣੇ ਹਿਸਾਬ ਨਾਲ ਤਾਂ ਆਨਸਰ ਹੈਗੇ। ਸਵਾਲ ਦੱਸੋ ਜੀ। ਸਵਾਲ ਸਵਾਲ ਭਾਜੀ ਇਹ ਹੈਗਾ ਆ ਕਿ ਜਿਹੜੀ ਧਰਤੀ ਹੈਗੀ ਆ ਇਹ ਘੁੰਮਦੀ ਕਿਹੜੀ ਚੀਜ਼ ਦੇ ਨਾਲ ਹੈਗੀ ਆ, ਕਿਹੜੀ ਚੀਜ਼ ਘੁੰਮਾਉਂਦੀ ਹੈਗੀ ਇਹਨਾਂ ਨੂੰ ਵਗੈਰਾ। ਤੇ ਦੂਸਰਾ ਹੈਗਾ ਆ ਵੀ ਸੂਰਜ ਕਿੱਦਾਂ ਗਰਮ ਹੋਈ ਜਾਂਦਾ ਹੈਗਾ, ਕਿਹੜੀ ਚੀਜ਼ ਇਹਨੇ ਗਰਮ ਕਰਦੀ ਆ, ਤੇ ਜਿੱਦਾਂ ਕਹਿ ਦਿੰਦੇ ਆ ਵੀ ਬੋਲਪਿਨ ਉੱਥੇ ਜਗਦੀਆਂ, ਤੇ ਉਹਨਾਂ ਨੂੰ ਵੀ ਕੋਈ ਬਾਲਣ ਲਈ ਕੁਛ ਨਾ ਕੁਛ ਤਾਂ ਚਾਹੀਦਾ ਹੀ ਹੋਊਗਾ ਜਦ ਕਿ ਇਹ ਲੋਕ। ਲਓ ਜੀ, ਧਰਤੀ ਕਿਵੇਂ ਘੁੰਮਦੀ ਆ ਜੀ ਦੱਸਿਓ ਜੀ, ਤੇ ਸੂਰਜ ਗਰਮ ਕਿਵੇਂ ਰਹਿੰਦਾ? ਹਾਂਜੀ ਹਾਂਜੀ, ਦੇਖੋ ਜਿਹੜੀ ਧਰਤੀ ਹੈ ਇਹ ਸਾਡੇ ਸੌਰ ਮੰਡਲ ਦਾ ਇੱਕ ਪਾਰਟ ਹੈ, ਇਹ ਸੂਰਜ ਦਾ ਇੱਕ ਪਾਰਟ ਹੈ। ਸੂਰਜ ਦੇ ਵਿੱਚੋਂ ਨਿਕਲੇ ਹੋਏ ਟੁਕੜੇ ਨੇ, ਗੋਲ ਟੁਕੜੇ ਹੈ ਜਿਹੜੇ ਹੌਲੀ ਹੌਲੀ ਘੁੰਮਦੇ ਘੁੰਮਦੇ ਇੱਕ ਇੱਕ ਸਪਾਇਰਲ ਵਿੰਗ ਦੇ ਵਿੱਚ ਉਹ ਇੱਕ ਸ਼ੇਪ ਅਖਤਿਆਰ ਕਰ ਗਏ, ਗੋਲ ਗੋਲ ਤਰ੍ਹਾਂ ਦੀ ਇੱਕ ਗੁਲਾਈ ਦੇ ਵਿੱਚ। ਤਾਂ ਧਰਤੀ ਜਦੋਂ ਸੂਰਜ ਨਾਲ ਟੁੱਟੀ ਤਾਂ ਉਦੋਂ ਇਹ ਗਰਮ ਅੱਗ ਦਾ ਗੋਲਾ ਸੀਗਾ, ਫਿਰ ਜਦੋਂ ਇਹ ਇੱਦਾਂ ਦੇ ਗੋਲੇ ਸੂਰਜ ਤੋਂ ਦੂਰ ਜਾਣੇ ਸ਼ੁਰੂ ਹੋ ਗਏ ਹੌਲੀ ਹੌਲੀ, ਤਾਂ ਇਹਨਾਂ ਦੇ ਵਿੱਚ ਟੈਂਪਰੇਚਰ ਡਿੱਗਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਇਹ ਟੈਂਪਰੇਚਰ ਦੇ ਘਟਣ ਨਾਲ ਇਹਨਾਂ ਦੇ ਵਿੱਚ ਜਿਹੜਾ ਮਾਦਾ ਸੀਗਾ ਗਰਮ ਮਾਦਾ ਉਹ ਹੌਲੀ ਹੌਲੀ ਠੰਡਾ ਹੋਣਾ ਸ਼ੁਰੂ ਹੋ ਗਿਆ ਜੀ। ਲੇਕਿਨ ਧਰਤੀ ਦਾ ਜਿਹੜਾ ਅੰਦਰਲਾ ਪਾਰਟ ਹੈ ਜਿਹਨੂੰ ਅਸੀਂ ਮੈਂਟਲ ਕੋਰ ਕਹਿੰਦੇ ਹਾਂ ਉਹ ਬਿਲਕੁਲ ਪਹਿਲੇ ਤਰ੍ਹਾਂ ਦੀ ਚੱਲ ਰਹੀ ਹੈ। ਉਹਦੇ ਅੰਦਰ ਗਰਮ ਲੋਹੇ ਦੀਆਂ ਗੈਸ ਗਰਮ ਲੋਹਾ ਲਾਵੇ ਦੇ ਰੂਪ ਦੇ ਵਿੱਚ ਉਹ ਘੁੰਮ ਰਿਹਾ ਵਾ, ਅਤੇ ਉਹ ਮੈਂਟਲ ਤੁਹਾਡੀ ਜਿਹੜੀ ਕੋਰ ਅੰਦਰਲੀ ਉਹ ਧਰਤੀ ਨੂੰ ਘੁਮਾਉਣ ਦੇ ਵਿੱਚ ਸਹਾਈ ਹੋ ਰਹੀ ਹੈ। ਇਸੇ ਕਰਕੇ ਸਾਡੀ ਜਿਹੜੀ ਇੱਕ ਸਪੀਡ ਹੈ ਧਰਤੀ ਦੀ ਕਵਰ ਕਰਨ ਦੀ, ਉਹ ਆਪਾਂ ਕਹਿ ਦਿੰਦੇ ਹਾਂ ਵੀ ਧਰਤੀ ਸਾਡੀ 67,000 ਮਾਈਲਸ ਪਰ ਆਵਰ ਦੇ ਹਿਸਾਬ ਨਾਲ ਘੁੰਮ ਰਹੀ ਹੈ ਦੇਖਿਆ ਜਾਵੇ ਤਾਂ। ਹਾਂਜੀ, ਤਾਂ ਇਹ ਜਿਹੜਾ ਘੁਮਾਓ ਹੈ ਇਹ ਘੁਮਾਓ ਬਹੁਤ ਜ਼ਰੂਰੀ ਹੈ। ਇਹ ਘੁਮਾਓ ਜਿਹੜਾ ਤੁਹਾਡੇ ਦਿਨ ਤੇ ਰਾਤ ਤਿਆਰ ਕਰ ਰਿਹਾ ਧਰਤੀ ਦੇ। ਹਾਂਜੀ, ਤਾਂ ਜੇ ਇਹ ਘੁਮਾਓ ਘੱਟ ਜਾਏਗਾ ਕਿਸੇ ਤਰ੍ਹਾਂ ਦਾ ਵੀ, ਹਾਂਜੀ, ਤਾਂ ਜਿਹੜੀ ਸਾਡੀ ਸਪਿਨ ਕਰਨ ਦੀ ਧਰਤੀ ਦੀ ਗਤੀ ਹੈ ਉਹ 1670 ਕਿਲੋਮੀਟਰ ਹੈ ਪ੍ਰਤੀ ਘੰਟਾ ਜੀ। ਇਸ ਵੇਲੇ 1670 ਕਿਲੋਮੀਟਰ ਪ੍ਰਤੀ ਘੰਟਾ ਧਰਤੀ ਦੀ ਜਿਹੜੀ ਸਪਿਨ ਗਤੀ ਹੈ। ਹਾਂਜੀ, ਤਾਂ ਇਹ ਸਪਿਨ ਗਤੀ ਦੀ ਜਿਹੜੀ ਮੂਵਮੈਂਟ ਹੈ ਉਹ ਤੁਹਾਡੇ ਦਿਨ ਤੇ ਰਾਤ ਬਣਾ ਰਹੀ ਹੈ। ਹਾਂਜੀ, ਸੂਰਜ ਦੇ ਵਿੱਚ ਕੀ ਹੈ, ਸੂਰਜ ਦੇ ਵਿੱਚ ਇਨੀਸ਼ੀਅਲਾਈਜੇਸ਼ਨ ਹਾਈਡਰੋਜਨ ਗੈਸਾਂ ਦੀ ਹੈ, ਹਾਈਡਰੋਜਨ ਹੀਲੀਅਮ ਚ ਕਨਵਰਟ ਹੋ ਰਹੀ ਹੈ, ਤਾਂ ਉਹ ਜਿਹੜੇ ਹੀਲੀਅਮ ਦੇ ਕਣ ਬਣ ਰਹੇ ਨੇ ਗੈਸੀ ਕਣ ਬਣ ਰਹੇ ਨੇ ਉਹ ਇੱਕ ਬਹੁਤ ਤੇਜ਼ ਚੇਨ ਰਿਐਕਸ਼ਨ ਤਿਆਰ ਕਰ ਰਹੇ ਆ। ਉਹ ਚੇਨ ਰਿਐਕਸ਼ਨ ਦੇ ਵਿੱਚ ਅੱਗੇ ਤੋਂ ਅੱਗੇ ਫਿਰ ਟੈਂਪਰੇਚਰ ਹੌਲੀ ਹੌਲੀ ਵੱਧਦਾ ਜਾਂਦਾ ਹੈ, ਜਿੱਥੇ ਕਿ ਠੰਡਾ ਹੁੰਦਾ ਕੋਈ ਮਤਲਬ ਹੀ ਨਹੀਂ ਚੀਜ਼ ਦਾ ਕਿ ਉੱਥੇ ਕੋਈ ਚੀਜ਼ ਠੰਡੀ ਹੋ ਜਾਏਗੀ। ਜਿਹੜੇ ਆਪਣੇ ਪਲੈਨਟਸ ਸੂਰਜ ਤੋਂ ਦੂਰ ਨੇ ਜਿੱਦਾਂ ਸਾਡੀ ਧਰਤੀ ਆ ਗਈ ਹੈ ਜਾਂ ਦੂਜੇ ਹੋਰ ਗ੍ਰਹਿ ਨੇ, ਤਾਂ ਉਹਨਾਂ ਦੇ ਉੱਪਰ ਜਿਹੜਾ ਜੀਵਨ ਵੀ ਹੈ ਪਣਪਿਆ ਉਹ ਇੱਕ ਸਪੈਸ਼ਲ ਟੈਂਪਰੇਚਰ ਦੇ ਉੱਪਰ, ਖਾਸ ਤਾਪਮਾਨ ਦੇ ਉੱਪਰ, ਖਾਸ ਜਿਹੜੀਆਂ ਹਾਲਾਤ ਉੱਥੇ ਪੈਦਾ ਹੋਏ ਨੇ, ਹਾਂਜੀ, ਇੱਦਾਂ ਦੀਆਂ ਭੂਗੋਲਿਕ ਹਾਲਾਤ ਪੈਦਾ ਹੋ ਗਏ ਨੇ, ਰਸਾਇਣਿਕ ਕਿਰਿਆਵਾਂ ਕੁਛ ਹੋਈਆਂ ਨੇ, ਹਾਂਜੀ, ਤਾਂ ਉਹਦੇ ਕਰਕੇ ਇੱਕ ਤਰ੍ਹਾਂ ਦਾ ਵਾਤਾਵਰਨ ਪੈਦਾ ਹੋ ਗਿਆ, ਜਿਸ ਕਰਕੇ ਜਿਹੜਾ ਧਰਤੀ ਇੱਕ ਸਾਡਾ ਸੰਜੀਵ ਗ੍ਰਹਿ ਦੇ ਰੂਪ ਵਿੱਚ ਕੰਮ ਅਸੀਂ ਆਪਾਂ ਕਹਿ ਸਕਦੇ ਹਾਂ ਕਿ ਧਰਤੀ ਸਾਡਾ ਇੱਕ ਸੰਜੀਵ ਗ੍ਰਹਿ ਹੈ। ਜੀ ਜੀ, ਹਾਂਜੀ। ਗੁਰਮਨ ਸਹੋਤਾ ਜੀ, ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਸਹੋਤਾ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ। ਹਾਂਜੀ, ਕੁਐਸਚਨ ਹੈ ਜੀ ਮੇਰਾ ਵੀ, ਹਰ ਪਾਰਟੀਕਲ ਦਾ, ਕੁਆਂਟਮ ਪਾਰਟੀਕਲ ਦਾ ਇੱਕ ਐਂਟੀ ਪਾਰਟੀਕਲ ਮੌਜੂਦ ਆ ਜੋ ਆਪਣੀ ਫੀਲਡ ਦੇ ਵਿੱਚ ਇੱਕ ਐਨਰਜੀ ਦੀ ਵਾਈਬ੍ਰੇਸ਼ਨ ਆ ਜਿਵੇਂ, ਤਾਂ ਇਹ ਇਸ ਚੀਜ਼ ਦਾ ਪ੍ਰੂਫ ਆ ਵੀ ਯੂਨੀਵਰਸ ਦੀ ਨੈੱਟ ਐਨਰਜੀ ਜ਼ੀਰੋ ਆ ਤੇ ਆਪਾਂ ਲਾਈਕ ਵੀ ਕੇਮ ਫਰੋਮ ਨਥਿੰਗ। ਦੇਖੋ ਜਿਹੜਾ ਕੁਆਂਟਮ ਮਕੈਨਿਕਸ ਹੈ, ਕੁਆਂਟਮ ਜਿਹਨੂੰ ਟਨਲਿੰਗ ਆਪਾਂ ਕਹਿ ਦਿੰਦੇ ਹਾਂ, ਕੁਆਂਟਮ ਮਕੈਨਿਕਸ ਦੇ ਵਿੱਚ ਪਦਾਰਥ ਜਿਹੜਾ ਹੈ ਉਹਦੀਆਂ ਦੋ ਸਟੇਟਾਂ ਹੁੰਦੀਆਂ, ਸਪਿਨ ਦੀਆਂ, ਇੱਕ ਉੱਪਰ ਨੂੰ ਤੇ ਇੱਕ ਥੱਲੇ ਨੂੰ। ਮੈਂ ਅੱਗੇ ਵੀ ਸਰ ਨਾਲ ਇਹੀ ਡਿਸਕਸ਼ਨ ਕਰ ਰਿਹਾ ਸੀਗਾ ਕਿ ਜਿਹੜੇ 2022 ਦੇ ਨੋਬਲ ਪ੍ਰਾਈਜ਼ ਮਿਲੇ ਨੇ ਉਹ ਕੁਆਂਟਮ ਮਕੈਨਿਕਸ ਦੇ ਵਿੱਚ ਕੁਛ ਏਦਾਂ ਦੀਆਂ ਖੋਜਾਂ ਨਵੀਆਂ ਹੋਈਆਂ ਪਦਾਰਥ ਬਾਰੇ, ਫੋਟੋਨਸ ਬਾਰੇ, ਜਿਹਨਾਂ ਦੀਆਂ ਸਪਿਨ ਸਟੇਟਸ ਦੂਜੀਆਂ ਸਪਿਨ ਸਟੇਟਸ ਉੱਪਰ ਪ੍ਰਭਾਵ ਕੀ ਪਾਉਂਦੀਆਂ,
ਚਾਹੇ ਉਹ ਇੱਕੋ ਪਦਾਰਥ ਦੀਆਂ ਸਪੇਨ ਸਟੇਟਸ ਕਿਉਂ ਨਾ ਹੋਣ, ਲੇਕਿਨ ਜਦੋਂ ਉਹ ਵੱਖ ਹੁੰਦੀਆਂ ਤਾਂ ਉਹਨਾਂ ਦੇ ਉਹੀ ਗੁਣ ਰਹਿੰਦੇ ਨੇ। ਤਾਂ ਇਹਦੇ ਵਿੱਚ ਤੁਹਾਡਾ ਜਿਹੜਾ ਕੁਐਸਚਨ ਹੈ ਕਿ ਜਿਹੜੀ ਨੈੱਟ ਐਨਰਜੀ ਹੈ ਯੂਨੀਵਰਸ ਦੀ, ਉਹ ਤਾਂ ਜ਼ੀਰੋ ਹੈ ਤੁਹਾਡੀ, ਠੀਕ ਹੈ ਜੀ, ਪਰ ਤੁਹਾਡੀਆਂ ਜਿਹੜੀਆਂ ਕੁਆਂਟਮ ਮਕੈਨਿਕਸ ਕਿਰਿਆਵਾਂ ਚੱਲ ਰਹੀਆਂ ਨੇ ਉਹ ਨਵੇਂ ਤੋਂ ਨਵੇਂ ਪਦਾਰਥ ਨੂੰ ਇਹਦੇ ਵਿੱਚ ਜਨਮ ਦੇ ਰਹੀਆਂ ਨੇ, ਠੀਕ ਹੈ ਜੀ। ਤਾਂ ਕੁਆਂਟਮ ਟਨਲਿੰਗ, ਕੁਆਂਟਮ ਬਾਕੀ ਹੋਰ ਜਿਹੜਾ ਤੁਹਾਡਾ, ਮੈਂ ਹੁਣ ਕਾਫੀ ਵੱਡਾ ਬਹੁਤ ਅਲੱਗ ਕਰਾਂਗੇ, ਹਾਂ ਇਹਦੇ ਉੱਪਰ ਆਪਾਂ ਅਲੱਗ ਕਰਾਂਗੇ, ਪਰ ਬੜਾ ਵੱਡਾ ਵਿਸ਼ਾ ਹੈ, ਬਹੁਤ ਇੰਪੋਰਟੈਂਟ ਕੁਐਸਚਨ ਪੁੱਛਿਆ ਇਹਨਾਂ ਨੇ। ਜਿਹੜਾ ਕੁਆਂਟਮ ਤਰੰਗਾਂ ਦਾ ਸਵਾਲ ਹੈ, ਇਹ ਪੂਰੇ ਯੂਨੀਵਰਸ ਨੂੰ ਕੰਟਰੋਲ ਕਰ ਰਿਹਾ ਇਸ ਵੇਲੇ। ਤੁਸੀਂ ਜਿੱਦਾਂ ਗੇਂਦ ਸੁੱਟਦੇ ਹੋ ਨਾ ਆਪਣੇ ਆਪਣੇ ਜਾਂ ਫੁੱਟਬਾਲ ਸੁੱਟਦੇ ਹੋ ਤੰਦਾਂ ਵਾਲੇ ਇੱਕ ਜਾਲੇ ਦੇ ਉੱਪਰ, ਤਾਂ ਉਹ ਚ ਵੱਜ ਕੇ ਫਿਰ ਤਾਂ ਨਿਕਲਦਾ, ਹਾਂਜੀ। ਤਾਂ ਤੁਹਾਡਾ ਜਿਹੜਾ ਕੁਆਂਟਮ ਧੁਰਾ ਹੈ ਇੱਕ ਤੁਹਾਡਾ ਪੂਰੇ ਯੂਨੀਵਰਸ ਦਾ, ਉਹ ਯੂਨੀਵਰਸ ਦੇ ਵਿੱਚ ਇਸ ਵੇਲੇ ਉਹ ਵਾਈਬ ਕਰ ਰਿਹਾ, ਉਹ ਵਾਈਬਸ ਕਰ ਰਹੀਆਂ ਸਾਰੀਆਂ ਕੁਆਂਟਮ ਤੁਹਾਡੀਆਂ ਜਿਹੜੀਆਂ ਵਾਈਬਸ ਨੇ, ਜਿਹੜੀਆਂ ਉਹਨਾਂ ਦੀਆਂ ਕਿਰਨਾਂ ਨੇ, ਸੋਰੀ ਕਿਰਨਾਂ ਨਹੀਂ ਆਪਾਂ ਕਹਿ ਸਕਦੇ, ਤਾਂ ਕੁਆਂਟਮ ਵੇਵਸ ਜਿਹੜੀਆਂ ਤੁਹਾਡੀਆਂ ਉਹ ਵਾਈਬਸ ਕਰ ਰਹੀਆਂ। ਤਾਂ ਕੁਆਂਟਮ ਵੇਵਸ ਕਰਕੇ ਹੀ ਤੁਹਾਡਾ ਜਿਹੜਾ ਪਦਾਰਥ ਹੈ ਉਹ ਬੰਨਿਆ ਹੋਇਆ ਆਪਸ ਦੇ ਵਿੱਚ, ਮਾਤਰਾ ਜੀ ਸਾਰੀ। ਹਾਂਜੀ, ਇਹਦੇ ਵਿੱਚ ਹੁਣ ਦੋ ਤਰ੍ਹਾਂ ਦੇ ਕੁਐਸਚਨ ਨਿਕਲਦੇ ਆ ਜੀ, ਇੱਕ ਤਾਂ ਮੈਟਰ, ਦੂਜਾ ਐਂਟੀ ਮੈਟਰ, ਠੀਕ ਹੈ ਜੀ। ਹਾਂ, ਤਾਂ ਮੈਟਰ ਕੀ ਹੈ ਤੇ ਐਂਟੀ ਮੈਟਰ ਕੀ ਹੈ, ਇਹ ਆਪਾਂ ਡਿਸਕਸ਼ਨ ਬਾਅਦ ਚ ਕਰਾਂਗੇ ਇਹਦੇ ਉੱਪਰ, ਲੇਕਿਨ ਇਹ ਦੋਨੋਂ ਹੀ ਇੰਪੋਰਟੈਂਟ ਚੀਜ਼ਾਂ ਨੇ ਯੂਨੀਵਰਸ ਦੇ ਵਿੱਚ। ਸਾਡੇ ਕੋਲ ਜੇ 80% ਡਾਰਕ ਮੈਟਰ ਹੈ ਤਾਂ 20% ਮੈਟਰ ਹੈ ਸਿਰਫ, ਇਲੂਮੀਨੇਸ਼ਨ ਵਾਲਾ, ਬਿਲਕੁਲ ਠੀਕ ਹੈ, ਮਾਤਰਾ ਦੇ ਆਲੇ ਦਾਲੇ ਆ ਗੱਲ। ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਕੋਮਲਪ੍ਰੀਤ ਕੌਰ ਸੰਧੂ ਜੀ, ਹਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਇਹ ਪੁੱਛਣਾ ਸੀ ਕਿ ਜਿਹੜਾ ਨਵਾਂ ਸਟਾਰ ਆਪਣੇ ਐਂਡ ਵੱਲ ਜਾ ਰਿਹਾ ਆ, ਉਹ ਰੈਡ ਜਾਇੰਟ ਬਣੂਗਾ ਕਿ ਉਹ ਵਾਈਟ ਡਵਾਰਫ ਹੋ ਕੇ ਇਨਵਿਜੀਬਲ ਹੋ ਜੂਗਾ, ਤੇ ਅਸੀਂ ਉਹ ਲਾਈਕ ਜੇਮਸ ਵੈਬ ਵਧੀਆ ਪਿਕਚਰ ਲੈ ਸਕਦੇ, ਲਾਈਕ ਜਿਹੜਾ ਤਾਰਾ ਮਰ ਰਿਹਾ ਜੀ ਉਹਦਾ ਮਰਨ ਦੀ ਗੱਲ ਪੁੱਛ ਰਹੇ ਨੇ ਕੋਮਲਪ੍ਰੀਤ ਹੋਣੀ। ਅੱਛਾ ਜੀ, ਅੱਛਾ ਅੱਛਾ, ਇਹਨਾਂ ਨੇ ਰੈੱਡ ਜਾਇੰਟ ਤੇ ਵਾਈਟ ਡਵਾਰਫ ਬਾਰੇ ਪੁੱਛਿਆ ਵਾ। ਜੀ ਜੀ ਜੀ, ਹਾਂਜੀ, ਰੈੱਡ ਜਾਇੰਟ ਦੀ ਜਿਹੜੀ ਸਥਿਤੀ ਹੈ, ਇਹ ਕਿਰਿਆ ਹੁੰਦੀ ਹੈ, ਇੱਕ ਮਰਨ ਵਾਲੇ ਤਾਲੇ ਦੀ, ਤਾਰੇ ਦੀ ਸਟੇਜ ਹੁੰਦੀ ਹੈ, ਸਟੈਲਰ ਇਵੈਲੂਏਸ਼ਨ ਨੂੰ ਆਪਾਂ ਕਹਿੰਦੇ ਹਾਂ। ਤਾਂ ਰੈੱਡ ਜਾਇੰਟ ਦੇ ਵਿੱਚ ਇਹ ਬਿਲਕੁਲ ਇੱਕ ਛੋਟਾ ਲਾਲ ਗੋਲਾ ਬਣ ਜਾਂਦਾ ਜੀ, ਹਾਂਜੀ, ਜਿਹਦਾ ਜਿਹੜਾ ਪੁੰਜ ਸੁੰਗੜਨਾ ਸ਼ੁਰੂ ਹੋ ਜਾਂਦਾ ਵਾ, ਤੇ 5 ਬਿਲੀਅਨ ਈਅਰ ਤੱਕ ਕਹਿ ਲਓ ਜੀ, ਜਦੋਂ ਹੌਲੀ ਹੌਲੀ ਸੁੰਗੜਦਾ ਵਾ, ਜਿੱਦਾਂ ਮੰਨ ਲਓ ਸਾਡਾ ਸਨ ਹੈ, ਠੀਕ ਹੈ ਜੀ, ਇਹ 5 ਬਿਲੀਅਨ ਸਾਲ ਬਾਅਦ ਜਾ ਕੇ ਰੈੱਡ ਜਾਇੰਟ ਬਣੇਗਾ, ਠੀਕ ਹੈ ਜੀ। ਫਿਰ ਐਕਸਪੈਂਡ ਹੋ ਜਾਏਗਾ ਤੇ ਇਨਗਲਫ ਕਰ ਦੇਗਾ ਇਨਰ ਪਲੈਨਟਸ ਨੂੰ, ਜਿੰਨੇ ਵੀ ਪਲੈਨਟ ਸਾਰੇ ਇਹਦੇ ਵਿੱਚ ਅੰਦਰ ਇਨਗਲਫ ਹੋ ਜਾਣਗੇ, ਸਭ ਨੂੰ ਖਤਮ ਕਰ ਦੇਗਾ, ਈਵਨ ਇਨਕਲੂਡਿੰਗ ਅਰਥ। ਉਸ ਤੋਂ ਬਾਅਦ ਇਹ ਹੌਲੀ ਹੌਲੀ ਫਿਰ ਇਹ ਫਟ ਜਾਏਗਾ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਮਾਦਾ ਬਹੁਤ ਆ ਜਾਣਾ। ਉਸ ਮਾਦੇ ਦੇ ਫਟਣ ਤੋਂ ਬਾਅਦ ਹੌਲੀ ਹੌਲੀ ਫਿਰ ਇਹ ਗ੍ਰੈਵੀਟੇਸ਼ਨਲ ਪੁੱਲ ਆਉਣੀ ਸ਼ੁਰੂ ਹੋ ਜਾਣੀ ਹੈ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਇਹਨੇ ਨਿਊਟ੍ਰੋਨ ਸਟਾਰ ਤੱਕ ਦਾ ਸਫ਼ਰ ਕਰਨਾ ਹੈ, ਹਾਂਜੀ, ਤੇ ਫਿਰ ਫਿਰ ਹੌਲੀ ਹੌਲੀ ਹੋ ਸਕਦਾ ਹੈ ਕਿ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਕਿਰਿਆਵਾਂ ਨਾਲ ਇਹਦੇ ਸ਼ਾਮਿਲ ਹੋ ਜਾਣ, ਤੇ ਇਹ ਪੂਰਾ ਹੀ ਇੱਕ ਜਿਹੜਾ ਖਿੱਤਾ ਇੱਕ ਬਲੈਕ ਹੋਲ ਦਾ ਰੂਪ ਧਾਰ ਜਾਵੇ, ਇਹ ਵੀ ਇਹ 'ਚ ਸੰਭਾਵਨਾਵਾਂ ਹੁੰਦੀ ਹੈ। ਵਾਹਿਗੁਰੂ। ਆਕਾਸ਼ਦੀਪ ਸਿੰਘ ਜੀ, ਆਖਰੀ ਸਵਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰੇ ਸਵਾਲ ਸੀਗੇ, ਇੱਕ ਤਾਂ ਜਿਵੇਂ ਆਪਣੀ ਧਰਤੀ ਦੇ ਨਾਲ ਮਿਲਦੇ ਜੁਲਦੇ ਜਿਹੜੇ ਗ੍ਰਹਿ ਆ, ਜਿਵੇਂ ਟਾਈਟਨ ਹੈ ਜਾਂ ਉਹੋ ਜਿਹੇ ਹੋਰ ਹੈ, ਉਹਨਾਂ ਦੀ ਮੌਜੂਦਗੀ ਆਪਣੇ ਲਈ ਕਿੰਨੀ ਕੁ ਲਾਭਦਾਇਕ ਹੈ, ਵੀ ਆਪਾਂ ਕੀ ਮਨੁੱਖਤਾ ਕਿਤੇ ਉੱਥੇ ਪਹੁੰਚ ਸਕਦੀ ਹੈ। ਦੂਜਾ ਇੱਕ ਸਵਾਲ ਇਹ, ਜਿਵੇਂ ਕਹਿੰਦੇ ਵੀ ਯੂਨੀਵਰਸ ਕੰਟੀਨਿਊਸ ਐਕਸਪੈਂਡ ਕਰਦਾ ਰਹਿੰਦਾ, ਤੇ ਫਿਰ ਜਿਹੜੀ ਆਪਣੀਆਂ ਹੁਣ ਜਿਹੜੀ ਆਪਣੀ ਗਵਾਂਢੀ ਗਲੈਕਸੀ ਹੈਗੀ ਆ, ਐਂਡਰੋਮੇਡਾ ਗਲੈਕਸੀ, ਇਹ ਆਪਣੇ ਨਾਲ ਕਲਾਈਡ ਕਿਉਂ ਹੋ ਰਹੀ ਹੈ ਜੀ? ਫਿਰ ਇਹ ਵੀ ਜੇ ਤੱਕ ਹੋ ਹੀ ਐਕਸਪੈਂਡ ਰਿਹਾ ਤਾਂ ਫਿਰ ਉਹਦਾ ਕੀ ਕਾਰਨ ਹੋ ਸਕਦਾ ਜੀ? ਪ੍ਰਸ ਸਾਹਿਬ, 1.5 ਮਿੰਟ ਆ ਜੀ ਆਪਣੇ ਕੋਲ, ਸਵਾਲ ਦਾ ਜਵਾਬ ਦਿਓ ਤੇ ਕਿਤਾਬ ਬਾਰੇ ਦੱਸ ਕੇ ਜਾਇਓ ਜੀ। ਠੀਕ ਹੈ ਜੀ, ਦੇਖੋ ਜਿਹੜੀ ਐਂਡਰੋਮੇਡਾ ਗਲੈਕਸੀ ਹੈ ਤੇ ਸਾਡੀ ਜਿਹੜੀ ਆਪਣੀ ਮਿਲਕੀ ਵੇ ਗਲੈਕਸੀ ਹੈ, ਇਹ ਉਹਦਾ ਤਾਂ ਤੁਹਾਡਾ ਕੁਐਸਚਨ ਬਿਲਕੁਲ ਸਹੀ ਹੈ ਵੀ ਸਾਡਾ ਜਿਹੜਾ ਬ੍ਰਹਿਮੰਡ ਐਕਸਪੈਂਡ ਕਰ ਰਿਹਾ, ਬਟ ਐਕਸਪੈਂਸ਼ਨ ਦੇ ਵਿੱਚ ਵੀ ਜਿਹੜੇ ਅੱਗੇ ਅੱਗੇ ਤੁਹਾਡੇ ਇੱਕ ਖਿੱਤੇ ਬਣੇ ਨੇ ਉਹਨਾਂ ਦੇ ਵਿੱਚ, ਖਿੱਤੇ ਮੈਂ ਬੜੇ ਸਪੈਸ਼ਲ ਵਰਲਡ ਹੈ ਖਿੱਤਾ, ਖਿੱਤੇ ਵਿੱਚ ਬਹੁਤ ਸਾਰੀਆਂ ਗਲੈਕਸੀਆਂ ਜਾਂਦੀਆਂ ਖਿੱਤੇ ਦੇ ਵਿੱਚ, ਤਾਂ ਉਹਨਾਂ ਦਾ ਜਿਹੜਾ ਆਪਸੀ ਘੁਮਾਵ ਆ, ਉਹਨਾਂ ਦੀ ਜਿਹੜੀ ਆਪਸੀ ਐਕਸਪੈਂਸ਼ਨ ਹੈ ਉਹ ਇੱਕ ਟਕਰਾਅ ਵਾਲੇ ਪਾਸੇ ਵੀ ਜਾ ਰਹੀ ਹੈ। ਐਂਡਰੋਮੇਡਾ ਤੇ ਜਿਹੜੀ ਮਿਲਕੀ ਵੇ ਦਾ ਜਿਹੜੀ ਐਕਸਪੈਂਸ਼ਨ ਹੋ ਰਹੀ ਹੈ, ਇਹ ਆਪਸ ਵਿੱਚ ਐਕਸਪੈਂਸ਼ਨ ਇੱਕ ਟਕਰਾਅ ਦਾ ਕਾਰਨ ਬਣੇਗੀ, ਕੁਛ ਬਿਲੀਅਨ ਸਾਲ ਬਾਅਦ ਜਾ ਕੇ ਇਹ ਦੋਨੋਂ ਆਪਸ 'ਚ ਮਰਜ ਹੋ ਜਾਣਗੀਆਂ ਤੇ ਇੱਕ ਬਹੁਤ ਵੱਡੀ ਗਲੈਕਸੀ ਬਣ ਜਾਏਗੀ। ਤੇ ਪ੍ਰੋਫੈਸਰ ਸਾਹਿਬ, ਅਖੀਰ ਦੇ ਵਿੱਚ ਆਪਣੀ ਕਿਤਾਬ ਦੇ ਬਾਰੇ ਦੱਸ ਕੇ ਜਾਇਓ ਤੇ ਕਿੰਨਾ ਚਿਰ ਤੁਸੀਂ ਇੱਥੇ ਰੁਕਣਾ, ਫਿਰ ਆਪਾਂ ਪ੍ਰੋਗਰਾਮ ਉਸ ਤਰ੍ਹਾਂ ਸੈੱਟ ਕਰ ਸਕੀਏ।
अद्भुत ब्रह्मंड ते नैनो टेक्नोलॉजी बुक सर मैं तुहाडे वास्ते लैके आया हूं मैं तुहानू इत्थों पोस्ट करांगा अज जां कल च विनीपैग तों मैनूं तुसीं अपना एड्रैस व्हाट्सएप ते भेज दिओ तां बड़ी इंपोर्टेंट बुक है मैं नाल लैके आया मैं कहा वी मैं सर उहनां नूं जरूर पेंट करनी है उह तां मेरा प्रोग्राम सी वैनकूवर आउण दा बट मेरे को अजे 25 तरीक तक इत्थे ही मैं 25 जनवरी तक ठीक है हांजी आपां दो तीन शो जद तक करांगे जी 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 सर धन्नवाद बहुत बहुत दिल दीआं गहराईआं तों तुहानूं निघी जी आया तुसीं इत्थे पहुंचे हो बहुत कॉलर रह गए सवाल पूछने पर मेरे को समा इना ही अज ते फिर छेती लैके आवांगे बहुत वड्डा विशा ते हर एक लई ये दिलचस्प है नहीं ते इहदे च बहुत सवाल ने बहुत ही बहुत बहुत जिमें साहब पहले कह के गए ने ना बई एदा था नहीं है सवालों का भी था नहीं जानकारी का भी था नहीं पर जिन्ना क नेड़े जे रह के मतलब पहला पिंड तो शुरू करिए बीहां तो बाहरले बेड़े तो लैके फिर नेड़े दे पिंड फिर शहर फिर जिला फिर सूबा सूबे तो देश बस देश तक ही आप रहांगे देश तो फिर जिहड़ी इंटरनेशनल फ्लाइट्स है उहदे वल नूं तुरांगे पर पहला मैं इहनूं शुरुआत तो किया होया कुछ बिच वक्फा पै गया सी क्योंकि समा सही नहीं सी आउंदा ते हुण खबरां सुना दिए ते प्रेस साहब दा धन्नवाद वापस आउंदे आ ते इस नूं पा भी देंगे फेसबुक बहुत जानकारी गूगल ते हुण पई है जे तुसीं सर्च करदे हो पंजाबी दे विच भी लिख के भी साडा ब्रह्मंड उहदे विच तुहानूं पता लगेगा साडा सौर मंडल उहदा पता लगेगा ते फिर यूट्यूब दीआं वीडियोज़ यूनीवर्स दीआं उस तों बाद हॉलीवुड दीआं मूवीज़ जिहड़ियां ने ग्रैविटी एक है मार्शन है वो बहुत वड्डियां फिल्मां ने ते उहनां नाल तुसीं तुहानूं था थोड़ी बहुती पै सकदी है ते बहुत वड्डा इह विशा मैं मुंडे इन्ना वधिया गाउंदे है बल्ले बल्ले हो गई निबड़ जाणा कम्म हुण बहुतियां दा जिहड़े धूड़ 'च टट्टू छड्डदे सी ना उहनां दे असल चेहरे जद हुण आ जाणे ने सामणे हो जाणा कम्म उत्थे विरला हो जाणा है हुण इह नवें मुंडिआं दी वारी आउणी है जिवें सिद्धू दी वारी सी सिद्धू ने बड़े दसदे नवें इहनां लई कीते ने जिहदा कुछ ना चलदा है कोई मुंडे दा खर्चे ना पूरे हुंदे उहनूं कहिंदा आ जा गा लै मेरे नाल गीत गल्ले कोई नहीं फिकरे कोई नहीं अद्धा उह गा लैंदा अद्धा अपना गा लैंदा इह है जिहड़ा किसे लई करना ते उहदे बाद इह निरवैर पन्नू हो गया पवित्र लसोई हो गया पिंडां दा साडे मुंडा ਟਵਾਣਿਆਂ ਦਾ ਅਤੇ ਇਹਨਾਂ ਨੇ ਮੁੰਡਿਆਂ ਨੇ ਵਧੀਆ ਗਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਕਵਰ ਗਰੇਵਾਲ ਹੋਣੀ ਅਤੇ ਬਾਵਾ ਹੈ ਅਮਰਿੰਦਰ ਹੈ ਇਹ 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 ਇਹਨਾਂ ਜਿਹੜੇ ਤਹੱਮਲ ਨਾਲ ਹੌਲੀ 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 ਗਾਉਂਦੇ ਨੇ ਗਾਉਣਾ ਅਤੇ ਸਟੇਜ ਨੂੰ ਸਾਂਭਣਾ ਬੜਾ ਅਲੱਗ ਹੈ ਅਤੇ ਜਿਹੜੇ ਵਧੀਆ ਗਾਉਂਦੇ ਨੇ ਉਹਨਾਂ ਨੂੰ ਲੋਕ ਸੁਣਦੇ ਨੇ ਪੰਜਾਬ ਦੇ ਫੇਰੀ ਦੇ ਵਿੱਚ ਇੱਕ ਵਾਰ ਸਤਿੰਦਰ ਸਰਤਾਜ ਨੂੰ ਸੁਣਨ ਦਾ ਮੌਕਾ ਮਿਲਿਆ ਅਤੇ ਗੱਲਾਂ ਕਰਦੇ ਮੈਂ ਕਿਹਾ ਵੀ ਕਿੰਨਾ ਕੁ ਬਿਜ਼ੀ ਹਾਂ ਕਹਿੰਦਾ ਕਈ ਵਾਰ ਤਿੰਨ ਤਿੰਨ ਵੀ ਸ਼ੋਅ ਨੇ 24 ਘੰਟੇ 'ਚ ਮੈਂ ਕਿਹਾ ਵੀ ਕਮਾਲ ਹੈ ਜਿਹਨੂੰ ਦਿੰਦਾ ਹੈ ਉਹਦਾ ਕਿਹਨੇ ਉਹਦੀ ਕਿਹਦੇ ਬਾਂਹ ਫੜ ਲੈਣੀ ਹੈ ਅਤੇ ਸੋ ਵਧੀਆ ਜਦ ਤੁਸੀਂ ਗਾਉਂਦੇ ਹੋ ਸ਼ੁਰੂਆਤ ਉਸਨੇ ਕੀਤੀ ਜਦ ਪੂਜਾ ਹੀ ਪੂਜਾ ਹੁੰਦੀ ਸੀ ਸਤਿੰਦਰ ਸਰਤਾਜ ਆ ਗਿਆ ਸਰ ਪੇਚ ਸਿਰ 'ਤੇ ਲਾ ਕੇ ਅਤੇ PhD ਸੂਫੀਆਨਾ 'ਚ ਕੀਤੀ ਸੀ ਕਿਤਾਬਾਂ ਪੜ੍ਹੀਆਂ ਹੋਈਆਂ ਸੀ ਕਿਤਾਬਾਂ ਉਹ ਤਾਂ ਖੈਰ ਹੁਣ ਬਹੁਤ ਵੱਡਾ ਇੱਕ ਫਨਕਾਰ ਸ਼ਾਇਰ ਅਤੇ ਗੀਤਕਾਰ ਕੰਪੋਜ਼ਰ ਹੈ ਆ ਥੋੜ੍ਹਾ ਜਿਹਾ 2-3 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਹਾਂ ਇਹਦੇ ਲਈ 250-300 ਕਿਤਾਬਾਂ ਪੜ੍ਹੀਆਂ ਇਹਨੇ ਹੀ ਇੰਨਾ ਕੁਛ ਖੋਲ੍ਹਤਾ ਕਪਾਟ ਬਈ ਚੱਲ ਮੌਜਾਂ ਨੇ ਕਈ ਵਾਰ ਜੇ ਨਾ ਵੀ ਕੋਈ ਤਿਆਰ ਕੀਤਾ ਹੋਵੇ ਸ਼ੋਅ ਤਾਂ ਜਿੱਥੋਂ ਮਰਜ਼ੀ ਗੱਲ ਸ਼ੁਰੂ ਕਰ ਸਕਦੇ ਹਾਂ ਪੜ੍ਹਨ ਕਰਕੇ ਅਤੇ ਮਤਲਬ ਜਿਹੜਿਆਂ ਦੇ ਬਹੁਤ ਹੀ ਪੜ੍ਹਿਆ ਜਿਵੇਂ ਪ੍ਰੈਸ ਸਾਹਿਬ ਗੱਲ ਕਰਕੇ ਗਏ ਨੇ ਸਤਵੀਰ ਸਿੰਘ ਹੋਣੀ ਜਿਨ੍ਹਾਂ ਨੇ ਬਹੁਤ ਪੜ੍ਹਾਈਆਂ ਕੀਤੀਆਂ ਉਹਨਾਂ ਨੂੰ ਤਾਂ ਜਿੱਥੋਂ ਮਰਜ਼ੀ ਤੰਦ ਛੇੜ ਲੈ ਉੱਥੋਂ ਹੀ ਤਿਆਰ ਨੇ ਉਹ ਇੱਕ ਜਿਹੜਾ ਥੋੜ੍ਹਾ ਜਿਹਾ ਚਾਅ ਜ਼ਰੂਰ ਪੈਦਾ ਕਰੋ ਆਪਣੇ ਆਪ 'ਚ ਸਾਰੇ ਆਪਾਂ ਰਲ ਕੇ ਇੱਕ ਦੂਜੇ ਨੂੰ ਵੇਖ ਕੇ ਨਿੱਜ ਲਈ ਤਾਂ ਦੁਨੀਆ ਹੀ ਤੁਰੀ ਫਿਰਦੀ ਆ ਸਵੇਰਿਓਂ ਸਾਰੇ ਨਿੱਜ ਲਈ ਘਰੋਂ ਨਿਕਲਦੇ ਨੇ ਪੰਛੀ ਵੀ ਚਹਿਕਦੇ ਨੇ ਦਾਣਿਆਂ ਲਈ ਉੱਡਦੇ ਨੇ
ਆਪਾਂ ਵੀ ਸਾਰੇ ਆ ਨਿੱਜ ਲਈ ਉਹ ਤੁਰੇ ਫਿਰਦੇ ਹਾਂ, ਦਿਹਾੜੀ ਜੋਤੇ ਕਰਦੇ ਫਿਰਦੇ ਹਾਂ, ਪਰ ਕਿਸੇ ਲਈ ਜਿਹੜਾ ਕਰਨ ਦਾ ਚਾਅ ਹੈ ਨਾ ਉਹਨੂੰ ਸ਼ੁਰੂ ਜ਼ਰੂਰ ਕਰੀਏ। ਉਹਦਾ ਸਵਾਦ ਬਹੁਤ ਅਲੱਗ ਆ। ਮੁਸ਼ਕਲਾਂ ਉਹ 'ਚ ਆਉਣਗੀਆਂ, ਬਹੁਤ ਕੁਛ ਹੋਏਗਾ ਉਹਦੇ 'ਚ, ਜਿਹਦੇ ਖਿਲਾਫ ਗੱਲ ਹੋ ਗਈ ਉਹਨੇ ਤੜਫਣਾ ਹੈ, ਉਹਨੇ ਕੋਈ ਵੀ ਲੱਕ ਵਧਾਊ ਤੁਹਾਨੂੰ ਕਿਸੇ ਪਾਸੇ ਪਾਊ, ਕਿਉਂਕਿ ਉਹਦੇ ਕੋਲ ਕੋਈ ਹੋਰ ਤਾਂ ਸ਼ਬਦ ਹੋਣਾ ਨਹੀਂ, ਉਹਨੇ ਤੁਹਾਨੂੰ ਕਿਸੇ ਧਰਮ ਵਾਲੇ ਪਾਸੇ ਜਾਤ ਵਾਲੇ ਪਾਸੇ ਕੁਛ ਨਾ ਕੁਛ ਪਾ ਕੇ ਕੋਸ਼ਿਸ਼ ਕਰੂ, ਵਕੀਲ ਦੀ ਕੋਈ ਚਿੱਠੀ ਪਵਾਊ, ਕੋਈ ਕੁਛ ਕਰਾਊ, ਪਰ ਇਹ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ, ਇਹ ਦੁਨੀਆ ਦਾ ਅੰਤ ਨਹੀਂ ਹੈ। ਇਹਦੇ 'ਚ ਮੈਂ ਤਾਂ ਹੁਣ ਡੇਵਿਡ ਈਬੀ ਉਹਨਾਂ ਨੂੰ ਯਾਦ ਕਰ ਰਿਹਾ ਸੀ, ਡੇਵਿਡ ਈਬੀ ਉਹਨੀ ਮੁੱਖ ਮੰਤਰੀ ਨੇ, ਡੇਵਿਡ ਈਬੀ ਨੇ ਜਦ ਇਹ ਗੱਲ ਸ਼ੁਰੂ ਕੀਤੀ, ਉਹ ਵਕੀਲ ਬਣ ਕੇ ਆਏ, ਵਕੀਲ ਬਣ ਕੇ ਪਿਵਟ ਲੀਗਲ ਸੁਸਾਇਟੀ ਦੇ ਵਿੱਚ ਕੰਮ ਸ਼ੁਰੂ ਕੀਤਾ, ਦਿਹਾੜੀ ਜੋਗੀ ਕੰਮ ਕੀਤਾ ਵੀ ਜਿੱਥੇ ਰੋਟੀ ਚੱਲੇ ਬਸ, ਅਤੇ ਉਹਦੇ ਬਾਅਦ ਉਸ ਤੋਂ ਬਾਅਦ ਬਸ ਫਿਰ ਬਾਕੀ ਲੋਕਾਈ ਲਈ, ਲੋਕਾਈ ਦੇ ਲਈ ਉਸ ਤੋਂ ਬਾਅਦ ਇੱਕ ਐਂਟੀ ਸਲੈਪ ਲਾਅ ਲੈ ਕੇ ਆਏ। ਉਹ ਐਂਟੀ ਸਲੈਪ ਲਾਅ ਕੀ ਹੈ? ਤੁਹਾਡੇ ਸੱਚ ਨੂੰ ਬੋਲਣ 'ਤੇ, ਸੱਚ ਤੁਸੀਂ ਬੋਲਿਆ ਅਤੇ ਉਹਨੂੰ ਸੱਚ ਨੂੰ ਉਲਝਾਉਣ ਦੇ ਲਈ ਕੋਈ ਪੈਸੇ ਧੇਰੇ ਵਾਲਾ ਚਿੱਠੀਆਂ ਚੁੱਠੀਆਂ ਤੁਹਾਨੂੰ ਪਾ ਕੇ ਕੋਸ਼ਿਸ਼ ਕਰੇ, ਤਾਂ ਉਹਦੇ ਲਈ ਇਹ ਬਚਾਉਣ ਦੇ ਲਈ ਇਹਨੂੰ ਸਲੈਪ, ਐਂਟੀ ਸਲੈਪ, ਸਟ੍ਰੀਟਜਿਕ ਲਾ ਸੂਟ ਅਗੇਂਸਟ ਪਬਲਿਕ ਪਾਰਟੀਸਪੇਸ਼ਨ, ਮਤਲਬ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਤੁਸੀਂ ਕੁਛ ਪੱਤਰ ਪ੍ਰੇਰਕ ਨੇ, ਕਿਸੇ ਪ੍ਰੈਸ ਨੇ ਕੁਛ ਬੋਲਿਆ ਅਤੇ ਤੁਹਾਨੂੰ ਸੂ ਕਰ ਰਿਹਾ ਕੋਈ, ਇਹ ਇੱਕ ਅਜਿਹਾ ਇੱਕ ਰੂਲ ਉਹਨਾਂ ਨੇ ਬੀ ਸੀ ਦੇ ਵਿੱਚ ਇੱਕ ਲਾਅ ਲਿਆਂਦਾ, ਉਹਨਾਂ ਨੇ ਲਿਆਂਦਾ ਪਰ ਜਦ ਪਹਿਲਾਂ ਐੱਨ ਡੀ ਪੀ ਸੀ 2001 'ਚ ਆ ਕੇ ਲਿਬਰਲਸ ਨੇ ਚੱਕਤਾ, ਉਹਨਾਂ ਨੇ ਫਿਰ ਲਿਆਂਦਾ। ਉਹ ਕਹਿੰਦੇ ਜੇ ਆਜ਼ਾਦੀ ਹੈ ਨਹੀਂ ਤਾਂ ਇਹ ਕੀ ਕਹਾਣੀ ਹੈ, ਜੇ ਨਿੱਜ ਤੋਂ ਉੱਪਰ ਉੱਠ ਕੇ ਕਮਿਊਨਿਟੀ ਦੇ ਭਲੇ ਲਈ ਕੁਛ ਇਹੋ ਜਿਹੀ ਚੀਜ਼ ਕਹਿੰਦੇ ਹੋ ਜਿਹਦੇ ਵਿੱਚ ਜਿਹੜਾ ਤੁਹਾਡੇ ਅਤੇ ਆਲੇ ਦੁਆਲੇ ਕੋਈ ਆਉਂਦਾ, ਇਹੋ ਜਿਹੇ ਕਾਨੂੰਨ ਨੇ ਅਤੇ ਇਹ ਜਿਹੜੀ ਪਰ ਸੱਚ ਦੀ ਕਹਾਣੀ ਹੈ। ਛੋਟਾ ਜਿਹਾ ਮੈਂ ਅੱਗੇ ਵੀ ਇੱਕ ਦਿਨ ਕਿਹਾ, ਇਹ ਬਹੁਤ ਸੀਨੀਅਰ ਪੋਰਟਫੋਲੀਓਜ਼ ਵਾਲੇ ਮਿਨਿਸਟਰ ਤੁਹਾਡੇ ਸੂਬੇ ਦੇ, ਉਹਨਾਂ ਦੇ ਕੋਲ ਮੈਂਸ਼ਨ ਨਹੀਂ ਹੈ 10-10 ਹਜ਼ਾਰ ਸਕੇਅਰ ਫੁੱਟ ਵਾਲੇ, ਨਾ ਹੀ ਲਗਜ਼ਰੀ ਕਾਰਾਂ ਨੇ ਉਹਨਾਂ ਕੋਲ, ਕਈ ਰੈਂਟ 'ਤੇ ਰਹਿੰਦੇ ਆ ਵੈਨਕੂਵਰ 'ਚ, ਦੋ ਦੋ ਬੈੱਡਰੂਮ ਦੀਆਂ ਅਪਾਰਟਮੈਂਟਾਂ 'ਚ, ਪਰ ਸੂਬਾ ਦੇਖ ਲਓ 40-45 ਲੱਖ ਦਾ, ਅਤੇ ਦੁਨੀਆ ਦੀ ਬਿਊਟੀਫੁੱਲ ਜਗ੍ਹਾ ਉਹਨੂੰ ਚਲਾ ਰਹੇ ਨੇ। ਇਹ ਧੋਰਾ ਹੈ ਦੇਸ਼ ਨੂੰ ਚਲਾਉਣ ਦਾ, ਇਹਦਾ ਇੱਥੋਂ ਇਹ ਦੇਸ਼ ਚੱਲਦਾ। ਸਾਡੇ ਮਨ ਦੇ ਵਿੱਚ ਬਹੁਤ ਹੈ ਇਹ, ਅਸੀਂ ਪਿਛਲਾ ਦੇਖ ਕੇ ਨਾ, ਅਸੀਂ ਇੱਥੇ ਆ ਗਏ ਜਿਹੜੇ ਉੱਥੋਂ ਵੱਡੇ ਹੋ ਗਏ, ਸਾਡੇ MP MLA ਜਿਹੜੇ ਉੱਥੋਂ ਅਸੀਂ ਦੇਖੇ ਨੇ ਨਾ, ਗੱਡੀਆਂ ਆਲੇ ਦੁਆਲੇ ਜਿਪਸੀਆਂ ਤਿਆਰੀ, ਉਹ ਸਾਡੇ ਮਨ ਦੇ ਵਿੱਚ ਡੂੰਘਾ ਪ੍ਰਭਾਵ ਛੱਡੀ ਬੈਠੇ ਨੇ। ਅਸੀਂ ਉੱਧਰ ਨੂੰ ਸੋਚਦੇ ਹਾਂ ਬਈ ਜਦ MP ਬਣ ਗਏ, MLA ਬਣ ਗਏ, ਫਿਰ ਸਵਾਦ ਆ, ਬਸ ਫਿਰ ਅਸੀਂ ਕਰਾਂਗੇ ਕਮਿਊਨਿਟੀ। ਜਿਹਨੇ ਪਹਿਲਾਂ ਨਹੀਂ ਕਮਿਊਨਿਟੀ ਲਈ ਕੀਤਾ, MP MLA ਬਣ ਕੇ ਕਿਵੇਂ ਕਰ ਲਊਗਾ ਕਮਿਊਨਿਟੀ ਲਈ? ਉਹ ਕੁਛ ਨਹੀਂ ਕਰ ਸਕਦਾ। ਜੇ ਕੋਈ ਦਾਅਵੇਦਾਰ ਬਣਦਾ, ਉਹਨੂੰ ਖੜਾ ਕੇ ਕਿਤੇ ਪੁੱਛੋ ਤਾਂ ਸਹੀ ਵੀ ਭਾਈ ਭਾਈਚਾਰੇ ਲਈ ਕੀ ਕੀਤਾ, ਦੱਸੇਗਾ ਕੋਈ ਇੱਕ ਚੀਜ਼? ਹਾਂ, ਜੇ ਉਹਦੇ 'ਚ ਹਉਮੇ ਹੈ ਫਿਰ ਉਹ ਕੁਛ ਨਹੀਂ ਹੈ, ਉਹ ਖੂਹ ਖਾਤੇ ਹੈ, ਉਹ 'ਚ ਜੇ ਕੋਈ ਫਾਇਦਾ ਹੈ ਤਾਂ ਵੀ ਉਹਦਾ ਕੋਈ ਨਹੀਂ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਦੇਸ਼ਾਂ ਦੇ ਵਿੱਚ, ਇਹ ਮਹਾਨ ਦੇਸ਼ ਤਾਂ ਹੀ ਨੇ, ਇੱਥੇ ਲੋਕ ਵਲੰਟੀਅਰ ਕੰਮ ਕਰਦੇ ਨੇ। ਇੱਥੇ ਹਰਵੀਰ ਸਿੰਘ ਗਰੇਵਾਲ ਵਰਗੇ ਜਿਹੜੇ ਘਰ ਬੈਠੇ ਨੇ, ਉਹ ਐਡੀਆਂ ਡਿਜ਼ਾਈਨ ਕਰਕੇ ਸਟ੍ਰੈਟਜੀਜ਼ ਐਡੀਆਂ ਦੇ ਦਿੰਦੇ ਨੇ ਜਿਨ੍ਹਾਂ ਨੂੰ ਗਵਰਨਮੈਂਟ ਫੋਲੋਜ਼ ਕਰ ਲੈਂਦੀ ਹੈ। ਅਸੀਂ ਉਹਨਾਂ ਦਾ ਨਾਂ ਲੈ ਕੇ ਪ੍ਰਚਾਰ ਦਿੰਦੇ ਹਾਂ, ਲੋਕ ਸੁਣ ਲੈਂਦੇ ਨੇ ਅਤੇ ਸਰਕਾਰਾਂ ਉਹਨਾਂ ਨੂੰ ਫੋਲੋ ਕਰ ਜਾਂਦੀਆਂ ਨੇ, ਜਿਹੜੇ ਕੋਈ ਪੈਸਾ ਨਹੀਂ, ਕਿਤੇ ਚੋਣ ਨਹੀਂ ਲੜਨੀ, ਕਿਤੇ ਕੁਛ ਨਹੀਂ, ਜਿਹੜੇ ਸੋਚਦੇ ਨੇ 24 ਘੰਟੇ, ਯਾਰ ਕਿਵੇਂ ਮੇਰਾ ਸ਼ਹਿਰ ਵਧੀਆ ਰਹਿ ਸਕਦਾ, ਮੇਰਾ ਸੂਬਾ ਕਿਵੇਂ ਵਧੀਆ ਰਹਿ ਸਕਦਾ। ਸੋ ਇਹ ਜਿਹੜੀਆਂ ਨਾ ਇਹ ਗੱਲਾਂ ਨੇ, ਇਹਦੇ 'ਤੇ ਇਹਨਾਂ ਦੇਸ਼ਾਂ 'ਚ ਰਹਿ ਕੇ ਆਪਾਂ ਨੂੰ ਕੰਮ ਕਰਨਾ ਚਾਹੀਦਾ, ਆਪਣੇ ਤੋਂ ਉੱਪਰ ਉੱਠ ਕੇ ਕਮਿਊਨਿਟੀ ਭਾਈਚਾਰੇ ਲਈ, ਸ਼ਹਿਰ ਲਈ, ਸੂਬੇ ਲਈ, ਦੇਸ਼ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਵੱਸਦਾ ਰਹੂ। ਨਹੀਂ ਤਾਂ ਤੁਹਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ, ਜੇ ਖੁਰਦਾ ਖੁਰ ਗਿਆ ਬਸ, ਜਿੱਥੇ ਤੁਹਾਡੇ ਜਵਾਕ ਜੱਲੇ ਪਲਣੇ ਨੇ, ਜੇ ਉਹ ਜਗ੍ਹਾ ਸਾਫ਼ ਨਹੀਂ ਹੈ, ਕੀ ਕਰੋਗੇ ਫਿਰ ਤੁਸੀਂ? ਅੱਜ ਇਹੀ ਵਿਸ਼ੇ 'ਚ ਆਪਾਂ ਅੱਗੇ ਤੁਰਨਾ। ਪਹਿਲਾਂ ਮਨਟੀਕੇ ਤੋਂ ਸ੍ਰੀ ਮਨਪ੍ਰੀਤ ਸਿੰਘ ਮਾਨ ਨਾਲ ਗੱਲ ਕਰ ਲਈਏ। ਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਾਨੂੰ ਬੜਾ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਡੇ ਵਨ ਤੋਂ ਜੁੜੇ ਹਾਂ ਸ਼ੋਅ ਨਾਲ, ਚਾਹੇ ਕਿਸੇ ਵੀ ਰੇਡੀਓ ਤੇ ਹੋਵੋ, ਪਰ ਤੁਹਾਡੀ ਜਿਹੜੀ ਫਸਲ ਹੈ ਜਿਹੜੀ ਜਿਹੜੇ ਤੁਹਾਡੇ ਸਰੋਤੇ ਨੇ ਉਹ ਬਾਈ ਜੀ ਬਹੁਤ ਸਿਆਣੇ ਨੇ, ਬੜੀ ਸਮਝ ਰੱਖਦੇ ਨੇ, ਅੱਜ ਵੀ ਕੌਲਾਂ ਬਹੁਤ ਸੋਹਣੀਆਂ ਆਈਆਂ ਬਾਈ ਜੀ। ਮੈਨੂੰ ਤਾਂ ਏਦਾਂ ਲੱਗਦਾ ਸੀ ਜਿੱਦਾਂ ਕਲਕੱਤੇ ਦੇ ਕੈਲਕਟਾ ਦੇ ਵਿੱਚ ਜਿਹੜਾ ਇੱਕ ਤਾਰਾ ਮੰਡਲ ਹੈ ਬਿਰਲਾ ਪਲੈਨੇਟੋਰੀਅਮ ਚ, ਬਿਰਲਾ ਪਲੈਨੇਟੋਰੀਅਮ ਚ ਮੈਂ 12-13 ਨੰਬਰ ਸੀਟ ਤੇ ਬੈਠਾ ਗਿਰਦਾ ਗੋਲ ਭਰਤੀ ਸਾਹਿਬ ਤੇ ਸੀਟ ਦੇ ਪਿੱਛੇ ਨੂੰ ਸਿੱਟ ਕੇ ਐਨ ਕ੍ਰਿਸਟਲ ਕਲੀਅਰ ਆਵਾਜ਼ਾਂ ਦੋਨਾਂ ਦੀਆਂ, ਔਰ ਗੈਸਟ ਵੀ ਤੇ ਹੋਸਟ ਵੀ ਤੇ ਸਰੋਤੇ ਵੀ ਢੋਲਾ ਵਾਲੇ ਵੀ ਜਿਹਨਾਂ ਬਹੁਤ ਵਧੀਆ ਮਜ਼ਾ ਆਪਣਾ ਬਿਲਕੁਲ। ਦੇਖੋ ਪਿੱਛੇ ਲਾਸਟ ਵੀਕ ਆਪਣੇ ਰਾਏ ਸਾਹਿਬ ਆ ਕੇ ਗਏ, ਉਹਨਾਂ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ। ਗੱਲ ਸਾਹਿਬ ਇੱਥੋਂ ਹੀ ਦਿਲ ਖੁਸ਼ ਹੁੰਦਾ, ਸਾਨੂੰ ਵੀ ਮਾਣ ਮਹਿਸੂਸ ਹੁੰਦਾ ਕਿ ਅਸੀਂ ਤੁਹਾਨੂੰ ਸੁਣਦੇ ਹਾਂ ਔਰ ਆਪਣੇ ਨੌਲੇਜ ਨੂੰ ਅਪਗ੍ਰੇਡ ਕਰਕੇ ਰੱਖਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਿਲਕੁਲ, ਮਹਾਰਾਣੀ ਵਿਕਟੋਰੀਆ ਦੇ ਨੇੜੇ ਜੀ ਉੱਥੇ ਬਣਿਆ ਹੋਇਆ ਬਿਰਲਾ ਤਾਰਾ ਮੰਡਲ ਕਹਿੰਦੇ ਨੇ, ਬਿਰਲਾ ਪਲੈਨੇਟੋਰੀਅਮ, ਉਹਦੀਆਂ ਸੀਟਾਂ ਪਿੱਛੇ ਨੂੰ ਡਿੱਗ ਪੈਂਦੀਆਂ ਨੇ, ਉੱਪਰ ਫਿਰ ਇਹ ਬ੍ਰਹਿਮੰਡ ਚੱਲਦਾ। ਹੁਣ ਉਹ ਜਦ ਦੇਖਿਆ ਸੀ 87-88 'ਚ ਜਾਨੀ, ਜ਼ਿਆਦਾ ਇੰਨੀ ਅਕਲ ਨਹੀਂ ਸੀ ਬਾਹਲੀ ਬਈ ਯਾਰ ਕੀ ਆ, ਊਂ ਦੇਖਦੇ ਤਾਂ ਸੀ ਵੀ ਅੱਛਾ ਇਹ ਐਂ ਹੁੰਦਾ, ਅੱਛਾ ਐਂ ਤੀ ਐਂ ਹੀ ਹੁੰਦਾ ਬਸ। ਪਰ ਹੁਣ ਜਦ ਇਹਨੂੰ ਤੁਸੀਂ ਘੋਖਦੇ ਹੋ, ਤੁਸੀਂ ਬੌਲੇ ਹੋ ਜਾਂਦੇ ਹੋ, ਅੱਧਾ ਕੁ ਮਿੰਟ ਦੋ ਕੁ ਮਿੰਟ ਸੋਚੋ ਵੀ ਯਾਰ ਮੈਂ ਜਿੱਥੇ ਬੈਠਾ ਇਹ ਵੀ ਘੁੰਮ ਰਹੀ ਹੈ, ਇਹ ਘੁੰਮਦੀ ਘੁੰਮਦੀ ਫਿਰ ਸੂਰਜ ਵੀ ਘੁੰਮ ਰਿਹਾ, ਸੂਰਜ ਦੇ ਆਲੇ ਦੁਆਲੇ ਇਹ ਘੁੰਮੀ ਜਾਂਦੀ ਹੈ, ਗ੍ਰਹਿ ਪੰਧ ਇਹਨਾਂ ਦਾ ਇੰਨਾ ਸੈੱਟ ਕੀਤਾ, ਅੱਧਾ ਇੰਚ ਜਿਹੜਾ ਇੱਧਰ ਉੱਧਰ ਨਹੀਂ ਹੁੰਦਾ, ਬੰਨਿਆ ਕਿਹਨਾਂ ਨੇ ਬਿਨਾਂ ਥੰਮੀਆਂ ਤੋਂ ਖੜ੍ਹਾ ਜਿਹੜਾ ਅਸਮਾਨ ਹੈ ਇਹ 'ਚ ਕੀ ਹੈ, ਜਿਹੜਾ ਅਸਮਾਨ ਸਾਨੂੰ ਦਿਖਦਾ ਇਹ ਕਿਹੜਾ ਅਸਮਾਨ ਆ, ਇਹ ਸਾਡੀ ਗਲੈਕਸੀ ਦੇ ਵਿੱਚ ਕਿਹੜਾ ਅਸਮਾਨ ਆ, ਗਾਹਾਂ ਵਾਲੀ ਇੱਕ ਹੋਰ ਆਕਾਸ਼ ਜਿਹੜੀ ਨਾਲ ਹੈ ਆਕਾਸ਼ ਗੰਗਾ ਹੈ ਉਹਦਾ ਕੀ ਹੈ। ਸੋ ਕੋਸ਼ਿਸ਼ ਕਰੀਏ ਆਪਾਂ, ਬਹੁਤ ਵੱਡਾ ਇਹ ਵਿਸ਼ਾ, ਅਤੇ ਵਾਪਸ ਆ ਕੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਦੇ ਬਾਰੇ ਤੁਹਾਡੇ ਨਾਲ ਮੈਂ ਗੱਲ ਕਰਨੀ ਆ, ਉਹ ਕਿਉਂ ਹੋ ਰਹੀਆਂ। ਲਓ ਜੀ, ਅੱਗੇ ਚੱਲਣ ਤੋਂ ਬਾਅਦ ਸਰਦਾਰ ਸਾਹਿਬ ਜੀ ਨਾਲ ਗੱਲ ਕਰ ਲਈਏ, ਵਡਮੁੱਲੇ ਵਿਚਾਰ ਹੁੰਦੇ ਨੇ। ਸਰਦਾਰ ਜੀ ਸਵਾਗਤ ਹੈ। ਧੰਨਵਾਦ ਸਰਦਾਰ ਬਹਾਦਰ। ਜਿਹੜੀ ਅੱਜ ਗਲੈਕਸੀਜ਼ ਦੀ ਗੱਲਾਂ ਬਾਤਾਂ ਹੋਈਆਂ ਬਾਈ ਜੀ, ਹੈਰਾਨੀ ਹੁੰਦੀ ਹੈ, ਹਾਲਾਂਕਿ ਪੜ੍ਹਦੇ ਵੀ ਰਹੀਦਾ, ਪਰ ਬਹੁਤ ਵਧੀਆ ਇੱਥੋਂ ਦਾ ਇਹ ਉੱਦਮ ਹੈ। ਇਹਦੇ ਨਾਲ ਆਕਾਸ਼ਾਂ ਆਕਾਸ਼ ਪਾਤਾਲਾਂ ਪਾਤਾਲ ਮਾਲਕ ਦੀ ਜਿਹੜੀ ਗੱਲਬਾਤ ਆ ਉਹਨੂੰ ਗਿਆਨ 'ਚ ਲਿਆਉਣ ਲਈ ਬਹੁਤ ਵਾਧਾ ਹੁੰਦਾ, ਇਹਦੇ ਲਈ ਤੁਹਾਨੂੰ ਧੰਨਵਾਦ ਕਰਨਾ ਬਣਦਾ। ਦੂਜੀ ਜਿਹੜੀ ਤੁਸੀਂ ਗੱਲ ਕੀਤੀ ਹੈ ਜੀਵਨ ਦੇ ਉੱਤੇ, ਤੁਸੀਂ ਗੱਲ ਕਰਦੇ ਹੋ ਜੀ, ਬੇਸਿਕਲੀ ਮੈਂ ਜੋ ਪ੍ਰੈਕਟੀਕਲ ਜੀਵਨ ਵਿੱਚ ਦੀ ਗੁਜ਼ਰ ਰਿਹਾ, ਦੇਖੋ ਹਰੇਕ ਬੰਦਾ ਆਪਣੇ ਹੀ ਤਜਰਬੇ ਤੋਂ ਗੱਲ ਕਰਦਾ ਹੁੰਦਾ, ਜਿੰਨੀ ਦੇਰ ਮਨੁੱਖ ਦੀ ਪਕੜ ਆਪੇ ਨਾਲ ਬਹੁਤ ਆਤ ਗਿਣਤੀ ਵਿੱਚ ਦੁਨਿਆਵੀ ਪਹਿਲੂ ਤੋਂ ਰਹੂਗੀ, ਓਨੀ ਦੇਰ ਤੱਕ ਮਨੁੱਖ ਨਾ ਮਾਨਸਿਕ ਤੌਰ ਤੇ ਨਾ ਸਮਾਜਿਕ ਤੌਰ ਤੇ ਸੁਰਖਰੂ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੋਨਾਂ ਹੀ ਚੀਜ਼ਾਂ ਦੀ ਜਿਹੜੀ ਪਹੁੰਚ ਹੈ ਉਹ ਮਨੁੱਖ ਦੇ ਕੋਲੇ ਨਹੀਂ ਹੈ, ਕਿਉਂਕਿ ਇਹ ਬੇਇਤਿਹਾ ਨੇ, ਇਹਨਾਂ 'ਚ ਬਹੁਤ ਜ਼ਿਆਦਾ ਵਾਧਾ ਹੁੰਦਾ ਔਰ ਹਰ ਸਮੇਂ ਵਾਧੀਆਂ ਨੇ। ਹੁਣ ਮਨੁੱਖ ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ, ਅਸੀਂ ਖਾਸ ਕਰਕੇ ਸਿੱਖੀ ਦੀ ਗੱਲ ਕਰਦੇ ਹਾਂ, ਮੈਂ ਅੱਜ ਇਹ ਮਹਿਸੂਸ ਕਰਦਾ, ਮੈਂ ਵੀ ਇਹ ਪਖੰਡ ਕਰਦਾ ਰਿਹਾ ਵੀ ਬਹੁਤਾਤ ਵਿੱਚ ਅਸੀਂ ਜੋ ਧਰਮ ਨੂੰ ਕਰਕੇ ਕਰਮ ਕਰਦੇ ਹਾਂ ਨਾ, ਕੰਮ ਕਰਦੇ ਹਾਂ, ਉਹ ਸਾਰੇ ਪਖੰਡ ਨੇ। ਪਖੰਡ ਕਿਉਂ ਨੇ ਇਹ ਮੈਂ ਹਰ ਇੱਕ ਇੰਡੀਵਿਜੁਅਲ ਨੇ ਵੇਖਣਾ, ਪਖੰਡ ਇਸ ਕਰਕੇ ਨੇ ਵੀ ਜਿਹੜਾ ਗੁਰੂ ਕਹਿੰਦਾ ਉਹਨੂੰ ਅਸੀਂ ਆਪਦੀ ਮਰਜ਼ੀ ਨਾਲ ਵਰਤਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਅਸੀਂ ਹੁਣ ਤੁਸੀਂ ਦੇਖੋ ਇੱਕ ਬਹੁਤ ਵਧੀਆ ਕਹਾਣੀ, ਗੁਰੂ ਸਾਹਿਬ ਇੱਕ ਸ਼ਬਦ ਲਿਖ ਕੇ ਗਏ ਨੇ ਵੀ ਜਿੰਨਾ ਜਿਹੜਾ ਕੁਛ ਬ੍ਰਹਿਮੰਡ ਦੇ ਵਿੱਚ ਆ, ਜਿਹਦੀ ਤੁਸੀਂ ਪਹਿਲਾਂ ਗੱਲ ਕੀਤੀ ਆ, ਪਿੰਡ ਤੇ ਉਹੀ ਪਿੰਡ ਵਿੱਚ ਆ, ਉਹ ਮੇਰੇ ਸਰੀਰ ਦੇ ਵਿੱਚ ਆ ਜੀ। ਹੁਣ ਜਿਹੜਾ ਇਹਨੂੰ ਲੱਭੂਗਾ ਉਹਨੂੰ ਇਹਦੀ ਪ੍ਰਾਪਤੀ ਹੋਊ, ਲੱਭਣਾ ਕਿਵੇਂ ਆ, ਲੱਭਣ ਦਾ ਮਤਲਬ ਵੀ ਬੰਦੇ ਨੂੰ ਖੁਦ ਉੱਦਮ ਕਰਨਾ ਪੈਣਾ। ਹੁਣ ਸਵਾਲ ਇੱਥੇ ਪੈਦਾ ਹੋ ਗਿਆ ਕਿ ਕੀ ਅਸੀਂ ਜਦੋਂ ਕੋਈ ਵੀ ਧਰਮ ਦੀ ਜਾਂ ਗੁਰੂ ਦੀ ਗੱਲ ਕਰਦੇ ਹਾਂ ਉਹਦੇ ਉੱਤੇ ਸਾਡਾ ਉੱਦਮ ਕਿੰਨਾ, ਸਾਡੀ ਉਹਦੇ ਉੱਤੇ ਜ਼ਿੰਮੇਵਾਰੀ ਕਿੰਨੀ ਆ, ਅਸੀਂ ਉਹਦੇ ਨਾਲ ਕਿੰਨਾ ਕੁ ਮਿਹਨਤ ਕਰਕੇ ਉਸ ਨੂੰ ਪ੍ਰਾਪਤ ਕਰਨ ਲੱਗੇ ਹਾਂ। ਅਸੀਂ ਤਾਂ ਵੇਚਦੇ ਹਾਂ, ਪੈਸਾ ਮੇਰੇ ਕੋਲ ਆ ਗਿਆ ਮੈਂ ਤੁਹਾਨੂੰ ਦੇ ਦੂੰ, ਬਾਈ ਜੀ ਆਹ ਕਰਿਓ ਕਰ ਅਰਦਾਸ ਮੇਰੀ। ਇਹਦੀ ਜਿੰਨੀ ਦੇਰ ਤੱਕ ਸਾਨੂੰ ਸਮਝ ਨਹੀਂ ਨਾ ਆਉਂਦੀ ਇਹ ਚੀਜ਼ ਦੀ, ਜਿੰਨੀ ਦੇਰ ਤੱਕ ਮਨੁੱਖ, ਦੇਖੋ ਮਨੁੱਖ ਨੇ ਆਪਣੇ ਆਪ ਨਾਲ ਇਮਾਨਦਾਰ ਹੋਣਾ, ਇਹ ਕਿਸੇ ਨੂੰ ਕਿਸੇ ਦੇ ਉੱਤੇ ਕਰਨ ਵਾਲੀ ਗੱਲ ਨਹੀਂ, ਮੈਂ ਨਹੀਂ ਤੁਹਾਨੂੰ ਕਹਿ ਸਕਦਾ ਜਾਂ ਕਰ ਸਕਦਾ, ਤੁਸੀਂ ਮੈਨੂੰ ਨਹੀਂ ਕਹਿ ਸਕਦੇ ਜਾਂ ਕਰ ਸਕਦੇ ਵੀ ਤੂੰ ਏਦਾਂ ਕਰ। ਜੇ ਦੁਨਿਆਵੀ ਤੌਰ ਦੇ ਉੱਤੇ, ਪਰਿਵਾਰਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਸਾਡੇ ਵਿੱਚ ਇਹ ਭੱਲ ਪੈਦਾ ਹੁੰਦੀ ਆ ਕਿ ਮੈਂ ਆਹ ਪ੍ਰਾਪਤੀ ਕਰਨੀ ਹੈ ਤੇ ਉਹਦੇ ਲਈ ਮੈਨੂੰ ਉੱਦਮ ਕਰਨੇ ਪੈਂਦੇ ਨੇ, ਚਾਹੇ ਉਹ ਚੰਗੇ ਨੇ ਜਾਂ ਮਾੜੇ ਨੇ,
ਇਹ ਕਿਵੇਂ ਹੋ ਸਕਦਾ ਕਿ ਮਾਨਸਿਕ ਤ੍ਰਿਪਤੀ ਦੀ ਖਾਤਰ ਬੰਦਾ ਉਦਮ ਨਾ ਕਰੇ ਤੇ ਉਹਨੂੰ ਪ੍ਰਾਪਤੀ ਹੋ ਜਾਵੇ? ਕਿਵੇਂ ਹੋ ਸਕਦਾ? ਇਹ ਨਹੀਂ ਹੋ ਸਕਦਾ। ਅਸੀਂ ਆਪਣੇ ਆਪ ਨੂੰ ਸ਼ੁੱਧ ਕਰਨ ਦੀ ਖਾਤਰ ਜਾਂ ਚੇਤੰਨ ਕਰਨ ਦੀ ਖਾਤਰ ਜਾਂ ਆਪਣੇ ਆਪ ਦੇ ਵਿੱਚ ਚੇਤਨਤਾ ਪੈਦਾ ਕਰਨ ਦੀ ਖਾਤਰ ਕੋਸ਼ਿਸ਼ ਹੀ ਨਹੀਂ ਕਰਦੇ। ਜਿਹੜੀ ਚੀਜ਼ ਲਈ ਕੋਸ਼ਿਸ਼ ਨਹੀਂ ਕੀਤੀ ਉਹਦਾ ਰਿਜ਼ਲਟ ਹੀ ਨਹੀਂ ਆਉਣਾ। ਵੱਡੇ ਵੱਡੀਆਂ ਜਿਹੜੀਆਂ ਤੁਸੀਂ ਗੱਲਾਂ ਕਰ ਕੀਤੀਆਂ ਸੀ ਬਈ ਲੋਕ ਵੱਡੇ ਖੁਸ਼ ਕਰ ਲੈਂਦੇ ਨੇ ਹੁੰਦੇ ਨੇ, ਹੁਣ ਅਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਭੱਜਦੇ ਕਿਉਂ ਆ ਪੰਜਾਬ ਚੋਂ? ਪੰਜਾਬ ਦੇ ਵਿੱਚੋਂ ਇਸ ਕਰਕੇ ਭੱਜਦੇ ਹਾਂ ਕਿ ਸਾਨੂੰ ਜਿਹੜੀ ਚੀਜ਼ ਦੇ ਨਾਲ ਅਸੀਂ ਜੁੜੇ ਹੋਏ ਸੀ, ਜਿਹੜੇ ਦਰਖਤ ਦੇ ਅਸੀਂ ਪੱਤੇ ਤੇ ਟਾਹਣੇ ਆ, ਉਹਦੀਆਂ ਜੜਾਂ ਵੱਢਤੀਆਂ। ਹੁਣ ਜਦੋਂ ਉਹਦੀਆਂ ਜੜਾਂ ਵੱਢਤੀਆਂ ਅਸੀਂ ਸੁੱਕ ਗਏ। ਸੁੱਕਿਆ ਹੋਇਆ ਪੱਤਾ ਤੇ ਸੁੱਕੀ ਹੋਈ ਟਾਹਣੀ, ਟਾਹਣੀ ਨੂੰ ਚੱਕ ਕੇ ਬਾਲ ਦਿੰਦੇ ਨੇ, ਪੱਤਾ ਹਵਾ ਨਾਲ ਉੱਡ ਕੇ ਤੁਰਿਆ ਫਿਰਦਾ, ਅਸੀਂ ਉੱਥੋਂ ਉੱਡ ਕੇ ਆਏ ਹੋਏ ਹਾਂ। ਸਾਨੂੰ ਜਦੋਂ ਇੱਥੇ ਲੱਗਦਾ ਵੀ ਆਹ ਦਰਖਤ ਨਾਲ ਲੱਗ ਜਾਈਏ, ਇਹਦੇ ਨਾਲ ਲੱਗ ਜਾਈਏ, ਆਹ ਵਧੀਆ, ਹੁਣ ਅਸੀਂ ਉਸਦੀ ਭਟਕਣਾਂ 'ਚ ਫਸੇ ਹੋਏ ਹਾਂ। ਇਹਦੇ ਨਾਲ ਨਾ ਪ੍ਰਾਪਤੀ ਸੰਸਾਰ 'ਚ ਕਦੇ ਕਿਤੇ ਹੋਈ ਹੈ, ਨਾ ਬਾਈ ਜੀ ਇਹਨੇ ਹੋਣਾ। ਮੇਰਾ ਖਿਆਲ ਆ ਸਾਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਬੰਦਿਆ ਤੂੰ ਜਦੋਂ ਇੱਥੇ ਪੈਦਾ ਹੋਇਆ, ਤੂੰ ਜਿਹਦੀ ਮਨੌਤ ਦੇ ਵਿੱਚ ਵਿਸ਼ਵਾਸ ਰੱਖਦਾ ਉਹਦੇ ਬਾਰੇ ਆਪਣੇ ਆਪ ਨੂੰ ਗਿਆਨਵਾਨ ਕਰਨ ਦੀ ਕੋਸ਼ਿਸ਼ ਕਰ। ਇਹੀ ਇੱਕ ਵਸੀਲਾ, ਹੋਰ ਕੋਈ ਨਹੀਂ। ਧੰਨਵਾਦ ਸਰਦਾਰ। ਧੰਨਵਾਦ ਜੀ ਬਹੁਤ ਬਹੁਤ। ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਹੈ, ਥੋੜ੍ਹਾ ਜਿਹਾ ਲੇਟ ਹੋ ਗਿਆ, ਸੋਰੀ, ਮੈਂ ਥੋੜ੍ਹੀ ਜਿਹੀ ਹੁਣ ਸੰਖੇਪ ਰੱਖੂੰ। ਤੁਸੀਂ ਬੋਲਿਓ, ਨੌਜਵਾਨ ਬੱਚਿਆਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਦਿਲ ਫੇਲ ਕਰਕੇ, ਹਾਰਟ ਅਟੈਕ ਕਰਕੇ, ਉਹਨਾਂ ਦਾ ਕਾਰਨ ਕੀ ਹੈ? ਮੁੰਡਾ ਇੱਕ ਨੌਜਵਾਨ ਪਿਛਲੇ ਦਿਨੀ ਸ਼ਾਹੀ ਗਿੱਲ, ਜਿਹੜਾ ਸ਼ਮਸ਼ੇਰ ਗਿੱਲ ਮੁੱਲਾਂਪੁਰ ਤੋਂ ਪਿੱਛੇ ਉਹ ਪੂਰਾ ਹੋਇਆ, ਅਤੇ ਉਦੋਂ ਬਾਅਦ ਹੁਸ਼ਿਆਰਪੁਰ ਦਾ ਮੁੰਡਾ ਚੰਡੇਲੀ ਦਾ ਅਤੇ ਮੋਹਿਤ ਸ਼ਰਮਾ, ਉਹ ਪੂਰਾ ਹੋਇਆ, ਅਤੇ ਚਲੋ ਕਈ ਐਕਸੀਡੈਂਟ ਨਾਲ ਪੂਰੇ ਹੋਏ ਨੇ। ਹਰਸ਼ੀਤ ਸਿੰਘ ਆਇਆ ਹੀ ਸੀ ਹਾਰਟ ਅਟੈਕ ਨਾਲ ਪਰਿਵਾਰ ਤੋਂ 2 ਦਿਨਾਂ ਦੇ ਵਿੱਚ, ਅਤੇ ਉਹਦੇ ਬਾਅਦ ਗੁਰਜਿੰਦਰ ਸਿੰਘ ਮਾਂਗਟ ਗੱਗੀ, ਕਰਨੈਲ ਸਿੰਘ 2015 ਦਾ ਆਇਆ, ਟੱਬਰ ਹੈ ਨਾਲ, 7-6 ਸਾਲ ਦਾ ਬੱਚਾ, ਅਤੇ ਹਾਰਟ ਅਟੈਕ। ਉਹਦੇ ਬਾਅਦ ਚਲੋ ਗੋਲੀਆਂ ਵਾਲੀ ਗੱਲ ਤਾਂ ਮੈਂ ਅੱਜ ਨਾ ਕਰਾਂ। ਇਹ ਜਿਹੜਾ ਕੰਮ ਚੱਲ ਰਿਹਾ ਸਿਹਤ ਵਾਲੇ ਪਾਸਿਓਂ, ਹਾਰਟ ਅਟੈਕ ਹਾਰਟ ਅਟੈਕ ਹਾਰਟ ਅਟੈਕ, ਇਹਦੇ ਬਾਰੇ ਬੜਾ ਕੁਛ ਵੀਡੀਓ ਵਾਇਰਲ ਹੋ ਰਹੀ ਹੈ। ਕੋਈ ਸਿੰਥੈਟਿਕ ਨਸ਼ਿਆਂ ਨੂੰ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਪਿਛਲੇ ਦਿਨੀ ਇਹਨਾਂ ਬੱਚਿਆਂ ਦੀ ਗੱਲ ਆਪਾਂ ਹੁੱਲੜਬਾਜ਼ੀ ਵਾਲੀ ਕੀਤੀ ਸੀ ਵੀ ਜਿਹੜੇ 1% 2 ਲੱਖ ਦੇ ਵਿੱਚੋਂ 2,000 ਹੈ ਉਹ ਉਹਨਾਂ ਦੇ ਕਰਕੇ, ਬਾਕੀ 99% ਜਿਹੜੇ ਨੇ ਉਹਨਾਂ ਨੂੰ ਵੀ ਮੁਸ਼ਕਲ ਆਉਂਦੀ ਹੈ। ਨਾਲ ਗੱਲ ਇਹ ਚੱਲੀ ਵੀ ਇਹਨਾਂ 'ਤੇ ਵਜ਼ਨ ਜਿਹੜਾ ਪਾਇਆ ਹੋਇਆ ਉਹਦੇ ਬਾਰੇ ਥਾਹ ਲਈ ਆ ਕਿਸੇ ਨੇ? ਝੋਕ 'ਤੇ ਜਿਹੜਾ ਇਹਨਾਂ ਦਾ ਪਰਮਿਟ ਖਰੀਦਣ ਅਤੇ 2-2 ਰੂਮਾਂ ਵਾਲੇ ਸਕੂਲਾਂ ਦੇ ਵਿੱਚ ਇਹ ਆਉਂਦੇ ਨੇ, ਜਿਨ੍ਹਾਂ ਤੋਂ ਪਿੱਛੋਂ ਗਾਂ ਪਹਿਲਾਂ ਆ ਗਏ 25-30 ਹਜ਼ਾਰ ਦੇ ਕੇ, ਫਿਰ ਉਹਦੇ ਬਾਅਦ ਵਰਕ ਪਰਮਿਟ 'ਤੇ ਜਾਣਾ, ਉਹ LMIA ਦੇ ਚੱਕਰ 'ਚ ਪੈਣਾ, ਉਹਦੀ ਕੀਮਤ ਕੀ ਹੈ? ਇਹ ਵੀ ਨਵੀਆਂ ਚੀਜ਼ਾਂ ਲੱਭੀਆਂ ਜਾ ਰਹੀਆਂ ਨੇ, ਮਿਲਣ ਦੀ ਜਾਣਕਾਰੀ ਮਿਲ ਰਹੀ ਆ ਵੀ ਜਿਹੜੇ ਕੰਸਲਟੈਂਟ ਨੇ, ਕੰਸਲਟੈਂਟ ਤਾਂ ਗੱਭੇ ਰਹਿ ਜਾਂਦੇ ਨੇ, ਵੇਚਣ ਵਾਲੇ ਜਿਹੜੇ ਨੇ LMIA ਵੱਡੀ ਰਕਮ ਉਹ ਲੈ ਜਾਂਦੇ ਨੇ। ਕਈ ਵੱਡੇ ਅਹੁਦਿਆਂ 'ਤੇ ਕਮਿਊਨਿਟੀ ਦੇ ਵਿੱਚ ਫਿਰ ਰਹੇ ਨੇ ਅਤੇ $00,00,000 ਵੇਚ ਕੇ LMIA ਛੱਕ ਗਏ ਅਗਲੇ, ਕਹਿੰਦੇ ਜੀ ਵਾਪਸ ਦੇ ਦਿਓ, ਕਹਿੰਦੇ ਅਸਾਂ ਟਰੱਕ ਲੈ ਲਿਆ ਇਹਦਾ। ਅਤੇ ਕਦੇ ਜਿਹੜੀ ਗੱਲ ਸਰਦਾਰ ਜੀ ਕਹਿ ਗਏ ਨੇ, ਕਿਵੇਂ ਸਨਮੁੱਖ ਹੋਉਂਗੇ? ਕਿੱਥੇ ਹੀ ਕੁਛ ਲੋਕ ਇਹਦੇ 'ਚ ਇਹ ਵੀ ਨੇ ਜਿਹੜੇ ਧੀਆਂ ਪੁੱਤਾਂ ਵਾਂਗੂ ਇਹਨਾਂ ਜਵਾਕਾਂ ਨੂੰ ਰੱਖ ਰਹੇ ਨੇ ਸੱਦ ਕੇ, ਬਹੁਤ ਨੇ ਜਿਨ੍ਹਾਂ ਨੇ ਬਾਲ ਬੱਚਿਆਂ ਵਾਂਗੂ ਰੱਖ ਰਹੇ ਨੇ, ਬਹੁਤ ਨੇ ਜਿਨ੍ਹਾਂ ਦੇ ਬਾਲ ਬੱਚੇ ਘਰਾਂ 'ਚ ਚਲੇ ਗਏ, ਇਹਨਾਂ ਨੂੰ ਧੀ ਪੁੱਤ ਬਣਾ ਲਿਆ। ਇਹ ਜਿਹੜਾ ਪ੍ਰੈਸ਼ਰ ਹੈ ਕਿ ਸਾਡੇ, ਅਸੀਂ ਜਿੰਨੇ ਸਿਟੀਜ਼ਨ ਆ, PR ਆ, ਸਾਡੇ 'ਤੇ ਵੀ ਪ੍ਰੈਸ਼ਰ ਓਨਾ ਹੀ ਹੈ। ਮੈਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ, ਸਟੈਟਸ ਨੇ ਕੀ ਪਾ ਦੇਣਾ ਫਰਕ, ਜਿਹੜਾ ਤੁਸੀਂ ਭੱਜ ਨੱਠ 'ਚ ਸਾਰੇ ਹੀ ਕੀ, ਇੱਥੇ ਦੀ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਇਹ ਜ਼ਿੰਦਗੀ ਸਾਨੂੰ ਕੁਚਲ ਰਹੀ ਹੈ, ਮਾਂਜ ਰਹੀ ਹੈ। ਲੋਕ ਓਪੀਓਇਡ ਦੇ ਵਿੱਚ ਦਰਦ ਨਿਵਾਰਕ ਦਵਾਈਆਂ ਨੂੰ ਨਸ਼ੇ ਦੇ ਤੌਰ 'ਤੇ ਰਹੇ ਨੇ। 20-22 ਸਾਲ ਪਹਿਲਾਂ ਜਾਂ ਟੈਕਸੀ ਚਲਾਉਂਦੇ ਉੱਥੇ ਗੱਲਾਂ ਸੁਣਨ ਨੂੰ ਮਿਲੀਆਂ ਵੀ Tylenol 3 ਡਾਕਟਰਾਂ ਤੋਂ ਲਿਖਾ ਕੇ ਥੱਕੇ ਹੋਏ ਫਿਰ ਉਹ ਖਾਈ ਜਾਂਦੇ ਨੇ। ਟਰੈਕਿੰਗ 6 ਮਹੀਨੇ ਕੀਤੀ, ਐਂਟੀ ਸਲੀਪ ਪਿਲਸ ਦੀਆਂ ਗੋਲੀਆਂ, ਜਿਹੜੀਆਂ ਐਂਟੀ ਸਲੀਪ ਗੋਲੀਆਂ ਵੀ ਨੀਂਦ ਨਾ ਆਵੇ ਉਹ ਪਈਆਂ ਟਰੱਕ 'ਚ। ਮੈਂ ਕਿਹਾ ਵੀ ਆਹ ਕੀ ਕਹਿੰਦੇ, ਜਦ ਫਿਰ ਨੀਂਦ, ਹੁਣ ਨੀਂਦ ਨੂੰ ਝੱਕਾ ਧੱਕਾ ਕਿਵੇਂ ਦੇਣਾ, ਇਹ ਖਾਣੀ ਹੈ। ਜਿਹੜੀ ਕੱਲ੍ਹ ਗੱਲ ਚੱਲੀ
ਬਈ ਇੱਕ ਤਾਂ ਨਾਲ ਕੋ ਡਰਾਈਵਰ ਉਹਦੇ ਘੰਟੇ ਪਾਉਣ ਨੂੰ ਚਲਾਉਂਦਾ ਤਾਂ ਮੇਨ ਆ, ਇਹ ਮੈਂ 97 ਵਿੱਚ ਵੇਖਿਆ ਨਵਾਂ ਜਿਹੜਾ ਚਲਾਉਂਦੇ ਸੀ 6-6 ਮਹੀਨੇ ਤਾਂ ਉਹਦੇ ਘੰਟੇ ਵਰਤੀ ਜਾਂਦੇ, ਬੰਦਾ ਇਕੱਲਾ ਚਲਾਈ ਜਾਂਦਾ, ਉਹ ਕੋਹਦੀ ਚਲਾਉਂਦਾ ਕੋਈ ਹੋਰ, ਕਿਉਂਕਿ ਉਹਨਾਂ ਨੇ ਗਾਹਾਂ ਜਾਣਾ ਗਾਹਾਂ ਲਾਉਣਾ, ਬਣਦਾ ਕੱਖ ਨਹੀਂ ਸੀ, 15-20 ਸੈਂਟ ਮੀਲ ਦੇ ਮਿਲਦੇ, 27-28 ਘਰੋਂ ਦਿਨ ਬਾਹਰ ਰਹਿ ਕੇ ਡਾਲਰ 2,000-2,200, ਪਰ ਜਦ ਖਰਚਾ 700 ਦਾ ਸੀ, ਤੁਸੀਂ ਸੋਚ ਸਕਦੇ ਹੋ ਵੀ ਸਰੀ ਦੇ ਵਿੱਚ 1,000 ਦੀ ਆਮਦਨ ਦੇ ਵਿੱਚੋਂ ਵੀ $300 ਕਿਸੇ ਸਮੇਂ ਬਚਦਾ ਰਿਹਾ, ਅਤੇ ਅੱਜ ਉਹ ਜਿਹੜੇ ਖਰਚੇ ਨੇ ਜਾਂ ਇਹਨਾਂ ਨੂੰ ਟੁੱਟੇ ਤੁਰੇ ਫਿਰਦੇ ਨੂੰ ਦੇਖਦੇ ਹਾਂ, ਆਮ ਬੰਦਾ ਵੀ, ਮੈਂ ਤੁਸੀਂ ਛੱਡੋ ਤੁਸੀਂ ਇਹਨਾਂ ਬੱਚਿਆਂ ਦੀ ਤਾਂ ਗੱਲ, ਜਿਹੜਾ ਉਰੇ ਵੱਸਦਾ ਹੈ ਉਹਨਾਂ ਦਾ ਕੀ ਹਾਲ ਹੈ, ਜਿਹੜਾ ਸੀ ਠੀਕ ਆ ਉਹਨਾਂ ਦੇ ਮੋਢੇ 'ਤੇ PR ਅਤੇ ਸਿਟੀਜ਼ਨ ਦਾ ਇੱਕ ਲੱਗਿਆ ਹੋਇਆ ਹਾਲ ਤੁਸੀਂ ਵੇਖੋ, ਗਰੀਬ ਅਮੀਰ ਘੱਟ ਪੈਸੇ ਵਾਲਾ ਵੱਧ ਪੈਸੇ ਵਾਲਾ ਛੋਟਾ ਟੱਬਰ ਵੱਡਾ ਟੱਬਰ, ਹਾਲ ਤਾਂ ਦੇਖਿਓ ਤੁਸੀਂ ਵੀ ਹਾਲ ਕੀ ਹੋਇਆ ਹੋਇਆ, ਭੱਜਲਾ ਹੀ ਭੱਜਲਾ ਭੱਜਲਾ, ਕਿਸੇ ਲਈ ਵੈਲਫੇਅਰ ਲਈ ਕਿਸੇ ਲਈ ਦਿਲ ਦੇ ਵਿੱਚੋਂ ਕੁਛ ਕਰਨ ਦੀ ਉਮੰਗ ਇਹ ਹੈ ਨਹੀਂ, ਇੰਨੀ ਲਾਲਸਾ ਵੱਧ ਗਈ ਹੈ। ਇਹ ਜਿਹੜੀ ਇਹ ਕਾਰਨ ਕੀ ਹੋ ਰਹੇ ਨੇ ਇਹਨਾਂ ਨੌਜਵਾਨ ਜਵਾਕਾਂ ਦੇ ਜਿਹੜੇ ਇਹ ਮਰ ਰਹੇ ਨੇ, ਪਿੱਛੋਂ ਵੀ ਵੇਚ ਵੱਟਤੀਆਂ ਜ਼ਮੀਨਾਂ ਵੇਚਤੀਆਂ, $40,000 ਦਾ ਮਤਲਬ 26-26 ਲੱਖ ਰੁਪਈਆ, 25-26 ਲੱਖ ਦਾ ਮਤਲਬ ਇੱਕ ਏਕੜ ਦੀ ਮੁੱਲ, ਉੱਥੇ ਦੋਨੇ ਹੱਥੀਂ ਸਾਡੀ ਜਿਹੜੀ ਬਰਬਾਦੀ ਆ, ਉੱਥੇ ਵੇਚ ਵੱਟਤੀ ਜ਼ਮੀਨ ਤੋਂ ਸੱਖਣੇ ਹੋ ਗਏ, ਜ਼ਮੀਨਾਂ ਦੇ ਮਾਲਕ ਕੌਣ ਬਣ ਗਏ, ਵੱਡੀਆਂ ਕੰਪਨੀਆਂ ਝਾਕ ਰਹੀਆਂ ਨੇ ਵੀ ਕਦ ਪੰਜਾਬ 'ਚ ਅਸੀਂ ਬੈਠੀਏ ਜ਼ਮੀਨਾਂ 'ਤੇ, ਪਰ ਜਿਹੜੇ ਇਹ ਜਵਾਕ ਨੇ ਜੇ ਇਹਨਾਂ ਦੀ ਮੌਤ ਦਾ ਕੀ ਕਾਰਨ ਹੋ ਸਕਦਾ, ਕਿੰਨੇ ਕੁ ਪ੍ਰੈਸ਼ਰ 'ਚ ਇਹ ਲੰਘ ਰਹੇ ਨੇ। ਇਹ ਗੱਲ ਨਹੀਂ ਕਰਨੀ ਕਿ ਇਹ ਨਾ ਆਉਣ ਚਲੇ ਜਾਣ, ਇਹ ਨਹੀਂ ਮੈਂ ਸੁਣਨੀ ਚਾਹੁੰਦਾ, ਕਿਉਂਕਿ ਇਹ ਕਿਹੜਾ ਕਿਸੇ ਗੱਡੇ 'ਤੇ ਬੈਠ ਕੇ ਆਏ ਨੇ, ਸਿਸਟਮ ਨੇ ਅਲਾਓ ਕੀਤਾ ਇਹਨਾਂ ਨੂੰ, ਜਿਵੇਂ ਸਾਨੂੰ ਸਿਸਟਮ ਨੇ ਅਲਾਓ ਕੀਤਾ ਪੁਆਇੰਟ ਸਿਸਟਮ 'ਤੇ ਜਾਂ ਵਿਆਹ ਕਰਾ ਕੇ, ਘੱਗਰੀ ਵੀਜ਼ਾ ਜਿਹਨੂੰ ਕਹਿੰਦੇ ਸੀ ਉਹਦੇ 'ਤੇ ਆਏ ਨਾ ਸਾਰੇ, ਮਿਸ ਮੈਚ ਇੱਧਰ ਉੱਧਰ, ਜਗਰਾਓਂ ਵਾਲਾ ਬਦਨਾਮ ਇੱਕ ਬੈਂਕਟ ਹਾਲ ਜਿਹਦੇ ਵਿੱਚ ਝੂਠੇ ਵਿਆਹ ਹੁੰਦੇ ਸੀ, ਕੀਤਾ ਕੀ ਨਹੀਂ। ਅੱਜ ਤਾਂ ਇਹਨਾਂ ਵੱਲ ਨੂੰ ਦੇਖਦੇ ਹਾਂ ਨਾ ਅਸੀਂ, ਇਹ ਵਿਦਿਆਰਥੀ ਆ ਗਏ ਜੀ, ਇਹ ਆ ਗਏ, ਅਤੇ ਜਿਹੜੇ ਅਸੀਂ ਆਏ ਹਾਂ ਉਹ ਕਿਹੜੇ ਹਾਲੀ ਆਏ ਹਾਂ, ਝੂਠੇ ਵਿਆਹ, ਰਿਸ਼ਤੇਦਾਰੀਆਂ, ਚਾਰ ਘਰ 'ਚ ਸਾਲੀਆਂ ਆਉਣੀਆਂ ਨੇ, ਪਹਿਲਾਂ ਹੀ ਉਹਨਾਂ ਨੂੰ ਮੜਿਕਤਾ ਬੰਨਤਾ, ਮੇਰੇ ਮਾਮੇ ਦਾ, ਭੂਆ ਦਾ, ਚਾਚੇ ਦਾ ਪੁੱਤ, ਇਹਨਾਂ ਨਾਲ ਤੁਹਾਨੂੰ ਆਉਣਾ ਪੈਣਾ, ਅਤੇ ਟੁੱਟ ਗਈਆਂ, ਲੜਾਈਆਂ ਹੋ ਗਈਆਂ, ਘਰ ਅਗਲੀਆਂ ਕਹਿੰਦੀਆਂ ਅਸੀਂ ਨਹੀਂ ਕਰਾਉਣਾ ਵਿਆਹ, ਉੱਥੇ ਲੜਾਈਆਂ ਹੋ ਗਈਆਂ ਸ਼ੁਰੂ, ਘਰ ਦੇ ਘਰ ਟੁੱਟ ਗਏ। ਹੁਣ ਇਹ ਤਾਂ ਲੱਗਦੇ ਨੇ ਆਪਾਂ ਨੂੰ, ਇਹ ਦੇਖੋ ਜੀ ਇਹ ਵਿਦਿਆਰਥੀ ਆ, ਵਿਦਿਆਰਥੀ ਕਿਵੇਂ ਆ ਗਏ, ਸਿਸਟਮ ਅਲਾਓ ਕਰ ਰਿਹਾ, 15 ਲੱਖ ਨੂੰ ਹੋਰ ਕਹਿ ਰਿਹਾ, ਮੈਂ ਤਾਂ ਪੰਦਰਾਂ ਲੱਖ ਲੈ ਕੇ ਆਉਣਾ ਕਹਿ ਰਿਹਾ ਟਰੂਡੋ, ਆਉਣ ਵਾਲੇ ਦਿਨਾਂ 'ਚ 23-5 ਲੱਖ, 24-5 ਲੱਖ, 25-5 ਲੱਖ, ਅਤੇ ਜਿਹੜੇ ਹਾਲਾਤਾਂ ਦੇ ਵਿੱਚ ਦੀ ਕਮਿਊਨਿਟੀ ਲੰਘ ਰਹੀ ਹੈ। ਹੁਣ ਇਹ ਨਹੀਂ ਪਤਾ ਵੀ ਤੁਹਾਡੇ ਇੱਕੋ ਹੀ ਬੁਲੇਵਰਡ ਦੇ ਵਿੱਚ, ਤੁਹਾਡੇ ਇੱਕੋ ਹੀ ਘਰ ਦੇ ਵਿੱਚ, ਨਾਲ ਦਾ ਘਰ ਮੇਨ ਸਟ੍ਰੀਮ ਸੁਸਾਇਟੀ ਦੇ ਕਿਸੇ ਹੋਰ ਕਮਿਊਨਿਟੀ ਦਾ, ਉਹਨਾਂ ਨੂੰ ਅਸੀਂ ਤੜਫ 'ਚ ਕਦੇ ਨਹੀਂ ਦੇਖਦੇ ਯਾਰ, ਵੀ ਭੱਜਿਆ ਭੁੱਜਿਆ ਜਾਂ ਫਿਰਦਾ, ਆਪਾਂ ਵੀ ਭੱਜ ਲਏ, ਦੁੱਧ ਦੀਆਂ ਗੈਲਣਾਂ, ਡੁੱਲ ਗਈ, ਡੁੱਲ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ, ਉਹ ਆਰਾਮ ਨਾਲ ਤੁਰੇ ਫਿਰਦੇ ਆ ਯਾਰ। ਹਾਂ, ਉਹਨਾਂ ਦੇ ਕੋਲ ਇਹ ਆ ਵੀ ਉਹਨਾਂ ਕੋਲ ਇੱਕ ਰੈਂਚਰ ਆ 1200-1400 ਸਕੇਅਰ ਫੁੱਟ ਦਾ, ਅਤੇ ਕਾਰ ਉਹਨਾਂ ਦੀ ਜਿਹੜੀ 18-20 ਸਾਲ ਪੁਰਾਣੀ ਹੈ, ਕੱਪੜੇ ਕੋਈ ਉਹਨਾਂ ਦੇ ਬ੍ਰੈਂਡਡ ਨਹੀਂ ਦੇਖੀ ਦੇ, ਅਤੇ ਹੱਥ ਨੇ ਸਵੇਰੇ ਜਾਂ ਸੈਰ ਕਰਦੇ ਦੇਖੀ ਦੇ ਨੇ, ਜਾਨੂੰ ਉੱਠੀ ਦਾ, ਜਾਨੂੰ ਤਾਂ 3 ਕਿਲੋਮੀਟਰ ਤੁਰੇ ਆਉਂਦੇ ਨੇ ਉਹ। ਇਹ ਕੀ ਹੋ ਰਿਹਾ, ਇਹ ਜਿਹੜਾ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਅਸੀਂ ਜਿਉਂ ਰਹੇ ਹਾਂ, ਕੀ ਬੱਚਿਆਂ ਦੀ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਬਹੁਤ ਵੱਡੀ, ਕਿਉਂਕਿ ਇਹ ਗੱਲ ਨੂੰ ਮੈਂ ਪੁਸ਼ਟ ਨਹੀਂ ਕਹਿ ਸਕਦਾ, ਹਸਪਤਾਲ 'ਚੋਂ ਮਿਲੀ ਖਬਰ ਨਹੀਂ ਕਹਿ ਸਕਦਾ, ਫਿਰ ਇਹ ਗੱਲ ਬਹੁਤ ਵੱਡੀ ਚਲੇ ਜਾਂਦੀ ਹੈ, ਪ੍ਰਾਈਵੇਸੀ ਦੀ ਹੋ ਜਾਂਦੀ ਹੈ, ਪਰ ਇਹ ਗੱਲਾਂ ਜ਼ਰੂਰ ਨੇ ਕਿ ਨਸ਼ੇ ਦੇ ਵਿੱਚ ਓਵਰਡੋਜ਼ ਵਾਲੇ ਵੀ ਬਹੁਤ ਜਾ ਰਹੇ ਨੇ ਹਸਪਤਾਲਾਂ ਦੇ ਵਿੱਚ। ਇਹ ਕੀ ਕਹਾਣੀ ਚੱਲਦੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੁਲਦੀਪ ਸਿੰਘ ਜੀ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਵੀਰ ਜੀ। ਜੀ, ਸਤਿ ਸ਼੍ਰੀ ਅਕਾਲ। ਹਾਂਜੀ ਭਾਅ ਜੀ, ਗੱਲ ਇੱਦਾਂ ਆ ਵੀ ਆਪਾਂ ਹੁਣ ਦੇਖੋ ਡਾਲਰ 6 ਤੋਂ $700 ਵੀ ਕਮਾਉਂਦੇ ਰੋਜ਼ ਦਾ, ਮਸ਼ੀਨਾਂ ਦਾ ਕੰਮ ਆ, ਕਰਦੇ ਆ ਕੰਮ, $700 ਤੇ ਵੀ ਕੰਮ ਕਰ ਜੀ ਦਾ, ਖਰਚੇ ਕੱਢ ਕੇ ਚਲੋ 400-450 ਬਚਾਉਂਦੇ ਆ ਆਪਾਂ, ਫੇਰ ਵੀ ਵਰਸ ਨੀ ਕਰ ਰਿਹਾ। ਮੈਂ ਨਿਆਣਿਆਂ ਦੀ ਗੱਲ ਕਰ ਰਿਹਾ, ਨਿਆਣਾ $15-16 ਤੇ $12 ਤੇ ਕੰਮ ਕਰਦਾ, ਅਸੀਂ ਉਦੋਂ $6 ਤੇ ਕੰਮ ਕਰਦੇ, $512 ਦੀ ਚੈੱਕ ਹੁੰਦੀ ਸੀ 2 ਵੀਕਾਂ ਦੀ, ਉਹ 512 ਦੇ ਵਿੱਚੋਂ ਵੀ ਸਾਡਾ 200-250 ਵੱਧ ਜਾਂਦਾ ਹੈਗਾ ਆਪਣੇ ਮਹੀਨੇ ਦਾ ਕਹਿ ਦਈਏ ਇੰਨਾ। ਹੁਣ ਜਿਹੜਾ ਖਰਚੇ ਵੱਧ ਗਏ ਬਹੁਤ ਜ਼ਿਆਦਾ ਭਾਈ, ਡਿਪਰੈਸ਼ਨ 'ਚ ਆਪਾਂ ਵੀ ਬਹੁਤ ਆ, ਬਿਲਕੁਲ ਆਪਾਂ ਵੱਡੇ ਘਰਾਂ ਵਾਲੇ ਜ਼ਿਆਦਾ ਡਿਪਰੈਸ਼ਨ 'ਚ ਆ, ਜਿਹਨਾਂ ਕੋਲ ਘਰ ਹੈ ਨੀ ਨਾ, ਮੁੰਡੇ ਨਿਆਣੇ ਸਟੂਡੈਂਟਾਂ ਤੋਂ ਗੁੱਡੀਆਂ ਕੋਲ ਕੁਛ ਵੀ ਹੈ ਨੀ, ਉਹ ਤਾਂ ਚਲੋ ਰੈਂਟ ਦੇ ਕੇ ਰਹਿ ਰਹੇ ਆ,
ਪਰ ਆਪਣੇ ਕੋਲ ਡਿਪਰੈਸ਼ਨ ਜ਼ਿਆਦਾ ਹੈ ਉਦੋਂ ਆਪਾਂ ਹੁਣ ਦੇਖੋ ਮਰਨ ਤੋਂ ਫਿਰਦੇ ਵੀ ਇੱਥੋਂ ਕੰਮ ਕਰ ਲਈਏ ਇੱਥੋਂ ਛੱਡ ਕੇ ਇੱਥੇ ਚੱਲ ਜਾਈਏ ਆਪਣਾ ਕੁਲਦੀਪ ਸਿੰਘ ਇੱਕ ਕਾਗਜ਼ ਹੀ ਅਲੱਗ ਆ ਆਪਣੇ ਕੋਲ ਸਿਟੀਜ਼ਨ ਆ ਬਸ ਇੰਨਾ ਹੀ ਫਰਕ ਆ ਹੋਰ ਤਾਂ ਕਾਹਦਾ ਫਰਕ ਆ ਆਹ ਇੱਕੋ ਹੀ ਇੰਨਾ ਕੀ ਫਰਕ ਆ ਬਸ ਬਾਕੀ ਡਿਪਰੈਸ਼ਨ ਚ ਆਪਾਂ ਉਦੋਂ ਜ਼ਿਆਦੇ ਆ ਪਰ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਨਿਆਣੇ ਆਏ ਦੇ ਇੰਡੀਆ ਤੋਂ ਆਉਂਦੇ ਆ ਮੈਂ ਵੀ ਇੰਡੀਆ ਤੋਂ ਹੀ ਆਇਆ ਸੀ ਮੈਂ ਵੀ 21 ਸਾਲ ਦਾ ਆਇਆ ਸੀ ਥੋੜਾ ਜਿਹਾ ਹੋਰ ਮੱਟ ਨੂੰ ਬੰਦ ਕਰ ਲੈਣ ਕੋਈ ਨਿਆਣਿਆਂ ਦਾ ਦੁੱਖ ਨੀ ਸਾਨੂੰ ਨਿਆਣੇ ਆਉਣ ਵੈਲਕਮ ਆਈ ਕਹਿੰਦੇ ਵੀ ਜਿੰਨਾ ਮਰਜ਼ੀ ਮੇਰੇ ਘਰੇ ਵੀ ਨਿਆਣੇ ਰਹਿੰਦੇ ਆ ਪਰ ਮੈਂ ਉਹਨਾਂ ਦੀ ਇੱਜ਼ਤ ਕਰਦਾ ਬੜੇ ਬਹੁਤ ਬੀਬੀਆਂ ਕੁੜੀਆਂ ਰਹਿੰਦੀਆਂ ਆ ਉਹ ਅੱਜ ਤੇ ਵਿਚਾਰੀਆਂ ਨੇ ਬਾਹਰ ਨੀ ਨਿਕਲ ਕੇ ਦੇਖਿਆ ਉਹਨਾਂ ਨੂੰ ਇੱਕੋ ਹੀ ਦੱਸਿਆ ਵੀ ਘਰੋਂ ਬਾਹਰ ਜਾਣਾ ਕੰਮ ਤੇ ਜਾਓ ਘਰੇ ਆ ਜਾਓ ਪਰ ਇੱਥੇ ਹੂੜ ਮੱਤ ਨੀ ਹੋਣੀ ਚਾਹੀਦੀ ਉਹ ਕਹਿੰਦੇ ਨਹੀਂ ਅੰਕਲ ਜੀ ਹੋਊਗੀ ਬਸ ਠੀਕ ਆ ਇਹ ਜਿਹੀ ਸੋਚ ਕੇ ਰੱਖਣ ਨਿਆਣੇ ਬਸ ਹੋਰ ਕੋਈ ਸਾਨੂੰ ਦੁੱਖ ਨੀ ਇਹਨਾਂ ਦਾ ਜਿਹੜੀਆਂ ਗੱਡੀਆਂ ਵੱਡੀਆਂ ਰੱਖ ਚੀਕਾਂ ਪਾਉਂਦੇ ਰਾਤਾਂ ਨੂੰ ਭੰਗੜਾ ਪਾਉਣੇ ਜਾ ਸਾਰੀ ਦੁਨੀਆਂ ਰਹਿ ਰਹੀ ਆ ਉਹਨਾਂ ਨੂੰ ਇਕੱਲਿਆਂ ਨੂੰ ਭੰਗੜਾ ਥੋੜਾ ਸੋਚਦਾ ਥੈਂਕ ਯੂ ਵੀਰ ਜੀ ਸਾਹਿਬ ਪਰਮਿੰਦਰ ਸਿੰਘ ਢਿੱਲੋਂ ਜੀ ਲਾਈਨ ਨੰਬਰ 2 ਸ਼ਿਕਾਲ ਜੀ ਗੱਲ ਜੀ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਜਿੱਥੇ ਤੱਕ ਮੈਨੂੰ ਲੱਗਦਾ ਮਸਲਾ ਤੇ ਇਹ ਆ ਵੀ ਅਸੀਂ ਦੋ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਇੱਕ ਤੇ ਹੁਣ ਅਸੀਂ ਕੈਨੇਡਾ ਦੇ ਵਿੱਚ ਆ ਕੇ ਅੱਧਾ ਇੰਡੀਆ ਵਾਲਾ ਸਿਸਟਮ ਵਿੱਚ ਰਲਾਈ ਫਿਰਦੇ ਕਿਉਂਕਿ ਜਿਹੜੀ ਇੱਥੇ ਦੀ ਪੋਜ਼ਿਟਿਵ ਚੀਜ਼ ਆ ਉਹਨੂੰ ਤਾਂ ਅਸੀਂ ਅਪਣਾਉਂਦੇ ਜੀ ਜਿਹੜੀ ਇਸ ਕੰਟਰੀ ਦੀ ਖਾਸੀਅਤ ਆ ਜੇ ਅਸੀਂ ਆਪਣਾ ਉਹੀ ਪਿੱਛੇ ਵਾਲਾ ਕਚਰਾ ਨਾਲ ਨਹੀਂ ਫਿਰਦੇ ਆ ਮਾਈਂਡਾਂ ਦੇ ਵਿੱਚ ਤੇ ਦੂਜਾ ਨੰਬਰ ਇੱਕ ਹੋਰ ਮੈਂ ਇੱਥੇ ਨੋਟਿਸ ਕੀਤਾ ਗਿੱਲ ਸਾਹਿਬ ਆਪਣੇ ਬੰਦੇ ਹੀ ਆਪਣੇ ਬੰਦਿਆਂ ਨੂੰ ਲੁੱਟਦੇ ਆ ਤੇ ਉਹ ਫਿਰ ਖੁਦ ਵੀ ਟ੍ਰਬਲ ਚ ਹੁੰਦੇ ਆ ਤੇ ਦੂਜਿਆਂ ਨੂੰ ਫਿਰਨੇ ਆ ਤੁਹਾਨੂੰ ਦੱਸਾਂ ਮੈਂ ਉਹਦਾ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਯੂਰਪ ਦੇ ਵਿੱਚ ਅਗਰ ਤੁਸੀਂ ਕਿਸੇ ਤੋਂ ਲੋਨ ਲੈਣਾ ਆ ਕਿਸੇ ਕਾਰ ਵਾਸਤੇ ਕਿਸੇ ਚੀਜ਼ ਵਾਸਤੇ ਉਹ ਤੁਹਾਡੀ ਟੋਟਲ ਇਨਕਮ ਦੇਖਦੇ ਚੈੱਕ ਕਰਦੇ ਆ ਪ੍ਰੋਪਰ ਰਾਈਟ ਵੀ ਤੁਸੀਂ ਸਰਵਾਈਵ ਕਰ ਸਕਦੇ ਕਿ ਨਹੀਂ ਤੇ ਇੱਥੇ ਮੈਂ ਨੋਟਿਸ ਕੀਤਾ ਵੀ ਬੱਚੇ ਆਉਂਦੇ ਆ ਜਾਂ ਹੋਰ ਕੋਈ ਵੀ ਆਪਣੇ ਹੀ ਬੰਦੇ ਖਾਸ ਕਰਕੇ ਬਈ ਪਹਿਲਾਂ ਤਾਂ ਆਪ ਫਸੇ ਹੁੰਦੇ ਆ ਆਪ ਤੇ ਫਸੇ ਇਸ ਕਰਕੇ ਹੁੰਦੇ ਆ ਚਲੋ ਘਰ ਦਾ ਜੋ ਵੀ ਹੈ ਵੀ ਆਮ ਤੋਂ ਵੱਧ ਦਿਖਾਵੇ ਦੇ ਚੱਕਰ ਚ ਡਰ ਲਿਆ ਫਿਰ ਅੱਗੇ ਹੋਰਾਂ ਨੂੰ ਫਸਾ ਲੈਂਦੇ ਆ ਤੇ ਜਿਹੜਾ ਇਹ ਸਿਸਟਮ ਆ ਇਹ ਸਿਸਟਮ ਵੀ ਬਹੁਤ ਡਿਪਰੈਸ਼ਨ ਦਾ ਕਾਰਨ ਆ ਬਾਕੀ ਗੋਲੀ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ ਗੋਲੀ ਹੁਣ ਤੁਸੀਂ ਜਦੋਂ ਬੰਦਾ ਲਾਲਚੀ ਹੋ ਗਿਆ ਮੇਨ ਚੀਜ਼ ਜ਼ਿਆਦਾ ਮੇਰੇ ਹਿਸਾਬ ਨਾਲ ਇੱਥੇ ਲਾਲਚੀ ਬੰਦਾ ਮਰਦਾ ਜੀ ਥੈਂਕ ਯੂ ਵੀਰ ਜੀ ਕੋਮਲਪ੍ਰੀਤ ਕੌਰ ਸੰਧੂ ਜੀ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੈਂ ਤੇ ਬਿਲਕੁਲ ਜਿਹੜੇ ਬ੍ਰੈਂਡ ਨਿਊ ਆ ਰਹੇ ਆ ਨਾ ਉਹਨਾਂ ਬੱਚਿਆਂ ਦੀ ਗੱਲ ਕਰੂੰਗੀ ਬਹੁਤ ਦੁੱਖ ਹੁੰਦਾ ਹੈ ਜਦੋਂ ਆ ਕੇ ਤੇ ਥੋੜੇ ਦਿਨ ਪਹਿਲਾਂ ਇੱਕ ਬੱਚੇ ਦੀ ਡੈਥ ਹੋ ਗਈ ਦੋ ਦਿਨ ਪਹਿਲਾਂ ਹੀ ਆਇਆ ਸੀਗਾ ਉਹ ਜਿਵੇਂ ਅਪਰੋਪ੍ਰੀਏਟ ਕਲੋਥਿੰਗ ਵੈਦਰ ਅਕੋਰਡਿੰਗ ਕਲੋਥਿੰਗ ਨਹੀਂ ਪਾਉਂਦੇ ਪਤਾ ਨੀ ਉਹਨਾਂ ਨੂੰ ਉਹ ਕਿਉਂ ਨੀ ਪਾਉਂਦੇ ਉਹਨਾਂ ਕੋਲ ਸਾਰਾ ਕੁਛ ਹੈਗਾ ਉਹਨਾਂ ਕੋਲ ਲਾਈਕ ਉਹਨਾਂ ਨੂੰ ਇਨਫੋਰਮੇਸ਼ਨ ਹੈਗੀ ਆ ਕਿ ਵੈਦਰ ਕਿੰਨਾ ਆ ਫੋਨ ਹੈਗਾ ਸਾਰਾ ਕੁਛ ਫਿਰ ਮੈਂ ਸਾਰਾ ਦਿਨ ਦੇਖਦੀ ਹਾਂ ਕੁੜੀਆਂ ਜ਼ਿਆਦਾ ਉਹ ਪਤਾ ਨੀ ਚੱਪਲਾਂ ਘੱਟ ਪਾਉਂਦੀਆਂ ਇੰਨੀ ਠੰਡ ਚ ਫਿਰ ਉਹ ਹਾਈਪਰਟੈਨਸ਼ਨ ਤੁਹਾਡੀ ਅੰਦਰੋਂ ਅੰਦਰ ਬਾਡੀ ਦੇ ਆਰਗਨਸ ਨੂੰ ਠੰਡ ਲੱਗ ਜਾਂਦੀ ਉਹ ਅੰਦਰੋਂ ਠੰਡੇ ਹੋ ਜਾਂਦੇ ਆ ਇਹ ਵੀ ਬਹੁਤ ਇੱਕ ਕਾਰਨ ਆ ਉਹ ਲਾਈਕ ਉਹਨਾਂ ਨੂੰ ਠੰਡ ਮਹਿਸੂਸ ਨਹੀਂ ਹੁੰਦੀ ਜਾਂ ਜਦੋਂ ਆਪਾਂ ਇੰਡੀਆ ਚ ਆਉਂਦੇ ਆਪਣੇ ਚ ਐਨਰਜੀ ਬਹੁਤ ਹੁੰਦੀ ਆ ਆਪਾਂ ਇੱਕ ਵਾਰਮ ਮੁਲਕ ਤੋਂ ਆਏ ਆ ਫੈਮਿਲੀ ਓਰੀਐਂਟਡ ਜਾਂ ਇੱਕਦਮ ਵੈਦਰ ਵੀ ਹਾਰਸ਼ ਆ ਵਿੰਟਰਸ ਵੀ ਹਾਰਸ਼ ਆ ਤੇ ਹੋਰ ਬਹੁਤ ਸਾਰਾ ਕੁਛ ਤੇ ਉਹ ਸਾਰਾ ਹੀ ਪ੍ਰੈਸ਼ਰ ਦੇ ਨਾਲ ਮੈਨੂੰ ਲੱਗਦਾ ਕਿ ਉਹਨਾਂ ਨੂੰ ਰੀਅਲਾਈਜ਼ ਨਹੀਂ ਹੁੰਦਾ ਕਿ ਇਹ ਸਾਰਾ ਚੇਂਜ ਹੋਇਆ ਆ ਇੱਕ ਬੱਚੇ ਇੱਕ ਹੋਰ ਕਾਰਨ ਆ ਜਿਵੇਂ ਸਾਡੇ ਘਰੇ ਇੱਕ ਬੇਟੀ ਆਈ ਆ ਹੁਣ ਅੱਜ ਕੱਲ ਜਿਵੇਂ ਸ਼ਹਿਰਾਂ ਦੇ ਬੱਚੇ ਬੜੇ ਲਾਡਲੇ ਹਨਾ ਜਿਵੇਂ ਮੇਰੀ ਬੇਟੀ ਤਾਂ 2-4 ਸਾਲ ਹੀ ਵੱਡੀ ਆ ਪਰ ਉਹ ਇੰਨੇ ਜ਼ਿਆਦਾ ਲਾਡਲੇ ਆ ਮੇਰੀ ਬੇਟੀ 16 ਈਅਰ ਓਲਡ ਆ ਤੇ ਉਹ ਸਾਰਾ ਆਪਣਾ ਕੰਮ ਕਰਦੀ ਲਾਈਕ ਆਈ ਡੋਂਟ ਹੈਵ ਟੂ ਐਂਡ ਜਿਹੜੇ ਇੰਡੀਆ ਤੋਂ ਆਏ ਆ ਉਹ ਕਹਿੰਦੇ ਜਿਵੇਂ ਉਹ ਮਾਮ ਨੂੰ ਕਹਿੰਦੇ ਜਿਵੇਂ ਚਾਚੀ ਮੇਰੇ ਹਸਬੈਂਡ ਦੇ ਫਰੈਂਡ ਦੀ ਡਾਟਰ ਆ ਚਾਚੀ ਤੁਸੀਂ ਆਹ ਕਰ ਦੋ ਮੈਂ ਕਿਹਾ ਰੋਟੀ ਖਾ ਲਾ ਚਾਚੀ ਤੁਸੀਂ ਮੈਨੂੰ ਇੱਥੇ ਲਿਆ ਦੋ ਉੱਪਰ ਬੈਡਰੂਮ ਚ ਆਈ ਮੀਨ ਫੇਰ ਤੇ ਪਲੱਸ ਉਹਨਾਂ ਦੀਆਂ ਅੱਟੀਆਂ ਸੱਟੀਆਂ ਪਹਿਲਾਂ ਹੀ ਲੱਗੀਆਂ ਹੁੰਦੀਆਂ ਆ ਜਿਵੇਂ ਸਾਡੇ ਬੱਚੇ ਦੇ ਘਰੇ ਸੀ ਨਿਊ ਈਅਰ ਤੇ ਲਾਈਕ ਉਹ ਮੈਂ ਫਲਾਣੀ ਥਾਂ ਪਾਰਟੀ ਤੇ ਜਾਣਾ ਜੇ ਤੁਸੀਂ 2-4 ਦਿਨ ਪਹਿਲਾਂ ਆਏ ਜੇ ਤੇ ਤੁਸੀਂ ਪਾਰਟੀ ਤੇ ਜਾਣਾ ਆ
एंड ਤੁਸੀਂ ਦੇਖ ਤੇ ਲਓ ਕੰਟਰੀ ਕਿਵੇਂ ਦਾ ਆ, ਤੁਸੀਂ ਇੱਥੇ ਕਿਵੇਂ ਸੈੱਟ ਹੋਣਾ ਆ, ਤੁਹਾਡਾ ਗੋਲ ਕੀ ਆ, ਕਿ ਜਦੋਂ ਮੈਂ ਪੁੱਛ ਰਹੀ ਹਾਂ ਉਹਨਾਂ ਨੂੰ ਕਿ ਕਿਵੇਂ ਤੁਸੀਂ ਕਿਉਂ ਆਏ ਜੇ, ਮਤਲਬ ਤੇਰਾ ਗੋਲ ਕੀ ਆ. ਪਾਪਾ ਕਹਿੰਦੇ ਸੀਗੇ, ਮੇਰੇ ਮਾਮਾ ਜੀ ਦੀ ਬੇਟੀ ਆਈ ਸੀ, ਪਾਪਾ ਕਹਿੰਦੇ ਸੀ ਵੀ ਇੱਥੇ ਕੀ ਕਰਨਾ ਆ, ਇੰਡੀਆ ਵਿੱਚ ਤੇ ਕੋਈ ਫਿਊਚਰ ਨਹੀਂ ਆ, ਇਸ ਲਈ ਕੈਨੇਡਾ ਚਲੋ. ਬਸ ਇਹੀ ਸ਼ਬਦ, ਕੋਈ ਥਾਟ ਹੋਰ ਹੈਗਾ ਹੀ ਨਹੀਂ ਕਿ ਕੈਨੇਡਾ ਆ ਕੇ ਇੰਨਾ ਆਪਾਂ ਜਿਵੇਂ ਆਪਣੇ ਲਈ ਸਾਰਿਆਂ ਲਈ ਇੰਨਾ ਔਖਾ, ਉਹਨਾਂ ਲਈ ਵੀ, ਪਰ ਕੋਈ ਪਲੈਨਿੰਗ ਨਹੀਂ ਹੈਗੀ. ਆਈ ਥਿੰਕ ਜਦੋਂ ਪਲੈਨਿੰਗ ਨਹੀਂ ਹੈਗੀ ਤੇ ਉਦੋਂ ਇੰਨਾ ਕੁਛ ਓਵਰਵੈਲਮਿੰਗ ਹੋ ਰਿਹਾ, ਉਹਨਾਂ ਦੀ ਪੜ੍ਹਾਈ ਆ, ਉਹਨਾਂ ਦਾ ਖਰਚਾ ਆ, ਉਹਨਾਂ ਦਾ ਸੋਸ਼ਲ ਪ੍ਰੈਸ਼ਰ, ਜਿਹੜੇ 2 ਸਾਲ ਪਹਿਲਾਂ ਆਏ ਆ ਉਹਨਾਂ ਵਰਗੇ ਉਹ ਬਣਨਾ ਚਾਹੁੰਦੇ ਆ, ਤੇ ਹੋਰ ਬਹੁਤ ਕੁਛ. ਤੇ ਉਸ ਤੋਂ ਬਾਅਦ ਜਿਹੜੇ ਮੁੰਡੇ ਆ, ਮੈਨੂੰ ਮੁੰਡਿਆਂ ਦਾ ਇਹ ਪਤਾ ਕਿ ਉਹ ਥੋੜਾ ਬਹੁਤਾ ਕੁਛ ਖਾਂਦੇ ਪੀਂਦੇ ਵੀ ਆ. ਤੇ ਇੱਕ ਜਿਹੜਾ ਜਿਵੇਂ ਇੱਥੇ ਟੋਰਾਂਟੋ ਚ ਹਰ ਕਾਰਨਰ, ਹਰ ਗਲੀ ਚ ਮੈਂ ਕਹਿੰਦੀ ਆ 10-10 ਰੈਸਟੋਰੈਂਟ ਖੁੱਲ ਗਿਆ, ਜੋ ਪਤਾ ਨੀ ਕੀ ਖਵਾ ਰਹੇ ਆ ਬੱਚੇ, ਕੁੱਕ ਨੀ ਕਰਦੇ ਆਪਣਾ ਫੂਡ. ਤੇ ਉਹਨਾਂ ਦੇ ਪੇਰੈਂਟਸ ਵੀ ਕਹਿੰਦੇ ਉੱਥੇ ਟਿਫਨ ਲੱਗ ਜਾਣਾ ਵਾ, ਟਿਫਨ ਲਵਾ ਲਿਓ. ਲਾਈਕ ਹੈਲ ਬੀ ਕੋਈ ਲਾਈਕ ਆਈ ਡੋਂਟ ਨੋ, ਵੀ ਉਹ ਪੇਰੈਂਟਸ ਵੀ ਬੱਚਿਆਂ ਨੂੰ ਉਹ ਜਿਹੜੇ ਮੁਲਕ ਚ ਤੁਹਾਨੂੰ 18-18 ਘੰਟੇ ਕੰਮ ਕਰਨਾ ਪੈਣਾ, ਸੜਕਾਂ ਤੇ ਤੁਰਨਾ ਪੈਣਾ, ਉੱਥੇ ਜੇ ਤੁਸੀਂ ਹੱਥ ਨਾ ਬਣਾ ਕੇ ਰੋਟੀ ਨੀ ਖਾਓਗੇ, ਹਾਊ ਵੁੱਡ ਯੂ ਵਿਲ ਬੀ ਸਕਸੈਸਫੁਲ. ਬਿਲਕੁਲ ਜੀ ਬਿਲਕੁਲ, ਥੈਂਕ ਯੂ ਕੋਮਲਪ੍ਰੀਤ. ਤਰਲੋਚਨ ਸਿੰਘ ਜੀ ਲਾਈਨ ਨੰਬਰ 4. ਬੀਜੀ ਸਤਿ ਸ੍ਰੀ ਅਕਾਲ ਜੀ. ਸਤਿ ਸ੍ਰੀ ਅਕਾਲ ਜੀ. ਮੈਂ ਨਾ ਇੱਕ ਕਹਿਣਾ ਚਾਹੁੰਦਾ ਸੀ ਵੀ ਇਹ ਉਹ ਰੇਡੀਓ ਇੱਕ ਪਲੇਟਫਾਰਮ ਆ ਵੀ ਜਿਹੜਾ ਆਪਣੇ ਬੰਦਾ ਆਪਣੇ ਵਿਚਾਰ ਪਰ ਰੱਖ ਸਕਦਾ ਹੈ ਨਾ ਜੀ. ਜਿਹੜੇ ਮੈਂ ਵਿਚਾਰ ਰੱਖ ਰਿਹਾ ਨਾ, ਹੋ ਸਕਦਾ ਵੀ ਲੋਕੀ ਉਹ ਸਮਝਣ ਵੀ ਇਹ ਬੰਦਾ ਵੀ ਬੇਵਕੂਫ ਆ, ਇਹ ਵੀ ਇਹ ਗਲਤ ਕਹਿ ਰਿਹਾ. ਠੀਕ ਹੈ ਜੀ. ਜਿਹੜੇ ਇੱਥੇ ਆਈ ਥਿੰਕ ਜਿਹੜੇ ਨੌਜਵਾਨ ਮੁੰਡਿਆਂ 'ਚ ਹਾਰਟ ਅਟੈਕ ਹੋ ਰਿਹਾ ਨਾ ਜ਼ਿਆਦੇ, ਉਹ ਜਿਹੜਾ ਕੋਵਿਡ ਦਾ ਟੀਕਾ ਜੀ ਉਹਦੇ ਕਰਕੇ ਜ਼ਿਆਦੇ ਹੋ ਰਹੇ ਆ. ਠੀਕ ਹੈ ਜੀ. ਇੱਥੇ ਦੱਸੇ ਜਾਂਦੇ ਸੀਗਾ ਵੀ ਵੀ ਜਿਹੜੇ ਡਾਕਟਰ ਤੁਹਾਡੇ ਵੀ ਆਏ ਸੀ ਸ਼ੋਅ ਤੇ ਆਏ ਸੀਗੇ ਵੀ ਮੁੰਡੇ ਨਾ ਅਫੀਮ ਵਗੈਰਾ ਖਾਂਦੇ ਆ ਉਹਦੇ 'ਚ. ਹੁਣ ਮੈਨੂੰ ਤਾਂ ਉਹਦਾ ਨਾਮ ਵੀ ਨਹੀਂ ਲੈਣਾ ਆਪਾਂ ਡਾਕਟਰ ਦਾ, ਵੀ ਉਹ ਜ਼ਿਆਦੇ ਮਿਲੀ ਹੁੰਦੀ ਹੈ ਜੀ. ਪਰ ਜਿਹੜਾ 2 ਦਿਨ ਮੁੰਡਾ ਪਹਿਲਾਂ ਆਇਆ ਹੈਗਾ, ਠੀਕ ਹੈ ਜੀ, ਉਹਨੇ ਕਿਹੜੀ ਉਹ ਕਿਹੜਾ ਵਿਚਾਰਾ ਅਫੀਮ ਖਾਂਦਾ ਹੋਊਗਾ. ਜਿਹੜਾ ਬੰਦਾ 6 ਮਹੀਨੇ ਪਹਿਲਾਂ ਉਹਦੇ ਪਰਿਵਾਰ ਦੇ ਨਾਲ ਆਇਆ ਉਹਦੀ ਮੌਤ ਹੋ ਗਈ, ਉਹ ਕਿਹੜਾ ਜੀ ਵੀ ਉਹ ਅਫੀਮ ਖਾਂਦਾ ਹੋਊਗਾ. ਜ਼ਰੂਰੀ ਤਾਂ ਨਹੀਂ ਜੀ ਹਰ ਬੰਦਾ ਅਫੀਮ ਹੀ ਖਾਂਦਾ ਹੋਊਗਾ. ਠੀਕ ਹੈ ਜੀ. ਫਾਈਜ਼ਰ ਨੇ ਇਹ ਕਿਹਾ ਸੀਗਾ, ਕੋਰਟ ਨੇ ਇਹਨਾਂ ਤੋਂ ਮੰਗਿਆ ਸੀਗਾ, ਉਹਨਾਂ ਨੇ 9 ਪੇਜਾਂ ਦੇ ਸਾਈਡ ਇਫੈਕਟ ਦੱਸੇ ਸੀਗੇ ਵੀ ਆਹ ਸਾਈਡ ਇਫੈਕਟ ਆ, ਉਹਦੇ ਵਿੱਚੋਂ ਇੱਕ ਹੋ ਸਕਦਾ ਇਹ ਵੀ ਸਾਈਡ ਇਫੈਕਟ ਹੋਵੇ. ਠੀਕ ਹੈ ਜੀ. ਇਹ ਜਿੱਥੋਂ ਤੱਕ ਲੱਗਦਾ ਹੈਗਾ ਵੀ ਜਿੰਨਾ ਆਪਣੇ ਮੈਂ ਉੱਥੇ ਇੰਡੀਆ ਸੁਣਦਾ ਹੁੰਦਾ ਜਦੋਂ ਇਹ ਟੀਕੇ ਲੱਗਣੇ ਸ਼ੁਰੂ ਹੋਏ ਸੀ ਨਾ ਇੰਡੀਆ ਜੀ, ਉੱਥੇ ਸਾਡੇ 2-3 ਰਿਸ਼ਤੇਦਾਰ ਸੀਗੇ ਜਿਨ੍ਹਾਂ ਨੂੰ ਇਹ ਸਾਇਲੈਂਟ ਅਟੈਕ ਹੋਏ ਸੀ, ਉਹ ਵੀ ਟੀਕਾ ਲਾਉਣ ਤੋਂ ਤੁਰੰਤ ਬਾਅਦ. ਅੱਛਾ ਜੀ. ਉਹਨੇ ਟੀਕਾ ਲਾਇਆ, ਉਦੋਂ ਬਾਅਦ ਉਹਨਾਂ ਨੇ ਹੋਸਪਿਟਲ 'ਚ ਐਡਮਿਟ ਕੀਤਾ ਤੇ ਉੱਥੇ ਉਹਨਾਂ ਨੇ ਭੇਜੇ ਨੀ, ਉਹ ਕਹਿੰਦੇ ਇਹਨੂੰ ਸਾਇਲੈਂਟ ਅਟੈਕ ਹੋ ਗਿਆ, ਉਹਨੂੰ ਹਾਰਟ ਅਟੈਕ ਆ ਗਿਆ, ਉਹ ਸੋਰੀ ਉਹਨਾਂ ਦੀ ਡੈਥ ਹੋ ਗਈ. ਹੋ ਸਕਦਾ ਇਹਦਾ ਵੀ ਇੱਕ ਰੀਜ਼ਨ ਹੋ ਸਕਦਾ ਜੀ ਇਹ ਕੋਵਿਡ ਦਾ ਇੰਜੈਕਸ਼ਨ ਲੱਗਣ ਦਾ ਜੀ. ਥੈਂਕ ਯੂ ਜੀ. ਓਕੇ ਜੀ. ਜਤਿੰਦਰ ਸਿੰਘ ਜੀ ਲਾਈਨ ਨੰਬਰ 5. ਸਤਿ ਸ੍ਰੀ ਅਕਾਲ ਜੀ. ਪਹਿਲਾਂ ਤਾਂ ਮਿਹਰਬਾਨੀ ਜਤਿੰਦਰ ਕੁਮਾਰ ਵੱਲੋਂ, ਬਹੁਤ ਬਹੁਤ ਮਿਹਰਬਾਨੀ ਜੀ. ਕੁਮਾਰ ਜੀ ਸੋਰੀ ਸੋਰੀ, ਸੁਣਦੇ ਹਮੇਸ਼ਾ ਰਹੀ ਦਾ ਜੀ, ਕਿਤੇ ਟਾਈਮ ਲੱਗ ਜਾਂਦਾ ਕਿਤੇ ਨਹੀਂ, ਪਰ ਦਿਲ ਦੇ ਨੇੜੇ ਰਹਿੰਦੇ ਸੀ ਹਮੇਸ਼ਾ. ਧੰਨਵਾਦ ਜੀ, ਧੰਨਵਾਦ. ਥੈਂਕ ਯੂ ਜੀ. ਤੇ ਮਤਲਬ ਮੈਂ ਇਹ ਦੱਸਦਾ ਜੀ ਜਿਹੜੇ ਸਟੂਡੈਂਟ ਆ ਨਾ, ਇਹ ਹੈਗੀਆਂ ਦੁੱਧ ਦੇਣ ਵਾਲੀਆਂ ਗਾਈਆਂ ਜਾਂ ਸੋਨੇ ਦੀ ਜਿਹੜੀ ਮੁਰਗੀ ਆ. ਇੱਥੇ ਮਤਲਬ ਸਭ ਤੋਂ ਜ਼ਿਆਦੀ ਇਹਨਾਂ ਦੀ ਫੀਸ, ਡਬਲ ਫੀਸ ਇਹਨਾਂ ਦੀ ਹੈ ਨੀ. ਫਿਰ ਹੈਲਥ ਦਾ ਡਬਲ ਦੇਣਾ, ਜਿੱਥੇ ਇਹਨਾਂ ਨੇ ਰਹਿਣਾ ਉੱਥੇ ਵੀ ਮਤਲਬ ਕਿ ਜਿੱਦਾਂ ਔਫ, ਜਿਹੜੇ 4-5% ਉਹਨਾਂ ਨੂੰ ਉਹਨਾਂ ਦੀ ਗੱਲ ਨੀ ਕਰਦੇ, ਉਹ ਠੀਕ ਆ ਮਤਲਬ ਕਿ ਵੀ ਖਰਾਬ ਹੋਣਗੇ, ਪਰ ਜਿਹੜੇ 98% ਆ ਨਾ, ਉਹ ਜਿੰਨੀ ਉਹ ਤਪੱਸਿਆ ਕਰਦੇ ਆ. ਇੱਥੇ ਮੈਂ ਨਾਂ ਨੀ ਲੈਣਾ ਦੁਕਾਨਾਂ ਦਾ, ਮੈਂ ਟੈਕਸ ਚਲਾਉਣ ਕਰਕੇ ਤੁਹਾਨੂੰ ਵੀ ਪਤਾ ਵੀ ਆਪਣੀ ਗੱਲ ਹੁੰਦੀ ਰਹਿੰਦੀ ਆ. ਇੰਨੇ ਲੋਕਾਂ ਦਾ ਪਤਾ, ਇੰਨੀਆਂ ਦੁਕਾਨਾਂ ਵਾਲਿਆਂ ਦਾ ਪਤਾ, ਜਿਹਨਾਂ ਨੇ ਕਿਸੇ ਨੇ ਕਿਸੇ ਦੇ 800 ਮਾਰਿਆ, ਕਿਸੇ ਦਾ 1000 ਮਾਰਿਆ, ਕਿਸੇ ਦਾ ਮਤਲਬ ਕੰਮ ਕਰਵਾ ਕੇ ਦਿੰਦੇ ਹੀ ਨਹੀਂ, ਕੀ ਕਰ ਲੂਗਾ ਸਟੂਡੈਂਟ ਆ. ਦੱਸੋ ਇਹ ਕਿੱਧਰਲੀ ਮਤਲਬ ਕਿ ਠੀਕ ਗੱਲ ਆ ਜੀ. ਤੇ ਉਦੋਂ ਬਾਅਦ ਜੇ ਆਪਾਂ ਕਹਿੰਦੇ ਇਹਨਾਂ ਨੂੰ ਸਟਰੈਸ ਆ, ਇਹ ਬੇਚਾਰੇ ਕਰਨ ਕੀ ਹੋਰ. ਸਭ ਤੋਂ ਜ਼ਿਆਦਾ ਇਹਨਾਂ ਨੂੰ ਕੰਮ ਪੈਂਦਾ, ਸਭ ਤੋਂ ਜ਼ਿਆਦਾ ਇਹਨਾਂ ਨੂੰ ਟੋਕ ਟਕਾਈ ਹੈ ਨਾ. ਜਿੱਥੇ ਰਹਿਣਾ ਇਹ ਭਾਵੇਂ ਸੋਨੇ ਦਾ ਆਂਡੇ ਦੇਣ ਵਾਲੇ ਬਣ ਜਾਣ, ਇਹਨਾਂ ਨੂੰ ਹਰ ਇੱਕ ਨੇ ਟੋਕਣਾ ਹੀ ਟੋਕਣਾ. ਮੈਂ ਦੱਸਦਾ ਵੀ ਅਸੀਂ 2 ਭਰਾ ਇੱਥੇ ਆ, ਮੈਂ ਛੋਟਾ ਮੁਕਲ, ਤੁਸੀਂ ਮੇਬੀ ਨੋ,
ਰੀਸ਼ ਭਾਰਦਵਾਜ ਆ। ਬਿਲਕੁਲ ਜੀ ਬਿਲਕੁਲ। ਸਾਡੇ ਜਿਹੜੇ ਆਪਣੇ ਨਿਆਣੇ ਆ ਨਾ ਕਿਤੇ ਉਹ ਤਾਂ ਗਲਾਸ ਚੁੱਕੇ ਇੱਧਰ ਉੱਧਰ ਨੀ ਰੱਖਦੇ। ਮੈਂ ਜਿੰਨੇ ਮੈਂ ਦੇਖੇ ਆ ਮੈਕਸੀਮਮ ਜਿਹੜੇ ਇਹ ਆਉਂਦੇ ਆ ਇਹ ਸਾਡੀ ਜਿਹੜੀ ਮਤਲਬ ਕਿ ਇੱਕ ਤਾਂਗ ਜੀ ਨੀ ਹੁੰਦੀ ਵੀ ਨਿਆਣੇ ਨੂੰ ਦਾਬਕਾ ਮਾਰਨਾ, ਵਿਚਾਰੇ ਉਹ ਵੀ ਪੂਰੀ ਕਰਦੇ ਆ ਵੀ ਦਾਬਕਾ ਵੀ ਮਾਰ ਲਓ ਨਿਆਣੇ ਨੂੰ ਕਿਤੇ। ਬਿਲਕੁਲ ਠੀਕ ਹੈ ਭਾਰਦਵਾਜ ਜੀ। ਸਮਾਂ ਹੁਣ ਛੂ ਕਹਿ ਕੇ ਉੱਡ ਜਾਣਾ, ਸਾਰਿਆਂ ਨਾਲ ਮੈਂ ਗੱਲ ਕਰਨੀ ਹੈ, ਪੰਜ ਜਣੇ ਨੇ, ਥੋੜ੍ਹਾ ਸਮਾਂ ਲਿਓ। ਸਰ ਬਲਵਿੰਦਰ ਸਿੰਘ। ਹੈਲੋ ਜੀ ਬਲਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਭਾਈ ਜੀ। ਆਹੀ ਹਵਾ ਜਿਹੜੀ ਇੱਕ ਨਾ ਆਪਣੇ ਜ਼ਿਆਦਾ ਮਹਿੰਗਾਈ ਹੋਈ ਵੀ ਆ ਇਹਦਾ ਲੋਕਾਂ ਦੇ ਅਸਰ ਆ। ਜਿਹੜੀ ਆਪਾਂ ਨਸ਼ਾ ਦਾ ਕਹਿ ਦਿੰਦੇ ਜੇ ਆਪਾਂ ਕਹਿ ਦਿੰਦੇ ਵੀ ਇਹ ਬੰਦੇ ਕਈ ਰੌਲਾ ਪਾਉਂਦੇ ਮੁੰਡੇ, ਉਹੀ ਉਹੀ ਇਹਦੇ ਚ ਇਹ ਵੀ ਜੀ ਇੰਨੀ ਮਹਿੰਗੀ ਮਿਲਦੀ ਆ, ਪਹਿਲੀ ਕਦੇ ਖਾ ਹੀ ਨੀ ਸਕਦੇ। ਵੱਧ ਤੋਂ ਵੱਧ ਉਹੀ 1-2% ਵਾਲੇ ਵੀ ਹੁੰਦੇ ਹੈਗੇ। ਜਿਵੇਂ ਬਾਈ ਕਹਿੰਦੇ ਨਾ ਵੀ ਕੋਵਿਡ ਦਾ ਟੀਕਾ, ਉਹਨਾਂ ਨੇ ਕਿਹਾ ਜੀ 26% ਲੋਕਾਂ ਚ ਬਲੱਡ ਕਲਾਕਸ ਆਏ ਹੈਗੇ। ਆਏ ਨੀ ਉਹ ਸਾਰੇ ਮਰਦੇ ਆ, ਕਿਸੇ ਚ ਜ਼ਿਆਦੇ ਆ ਗਏ, ਕਿਸੇ ਚ ਮਾੜਾ ਜਾ ਗਿਆ, ਵੀ ਹੋਰ ਵੀ ਬਿਮਾਰੀਆਂ ਹੋ ਜਾਂਦੀਆਂ ਉਹਦੇ ਨਾਲ। ਤੇ ਮਹਿੰਗਾਈ ਦਾ ਬਾਲਾ ਚੱਕਰ ਹੈ ਜੀ। ਹੁਣ ਤਾਂ ਇਹਨਾਂ ਨੇ ਫੇਰ ਕਹਿਤਾ ਵੀ ਪੇਮੈਂਟ ਅਗਾਹਾਂ ਨੂੰ ਫੇਰ ਵੱਧ ਰਹੀਆਂ ਹੈਗੀਆਂ, ਵੱਧ ਰਹੀਆਂ ਨੇ ਜੀ, ਵੱਧ ਰਹੀਆਂ ਨੇ, ਵੱਧ ਰਹੀਆਂ। ਥੈਂਕ ਯੂ ਵੀਰ ਜੀ। ਮਨੂ ਜੀ ਲਾਈਨ ਨੰਬਰ 2। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਨੂ ਜੀ। ਮੇਰੇ ਅਕੋਰਡਿੰਗ ਲੱਗਦਾ ਵੀ ਜਿਹੜਾ ਵੇਜ ਰੇਟ ਦਾ ਤੇ ਲਿਵਿੰਗ ਐਕਸਪੈਂਸ ਦਾ ਕਾਫੀ ਵੱਡਾ ਗੈਪ ਹੈ ਉਰੇ। ਮੈਂ ਐਕਚੁਅਲੀ ਆਸਟ੍ਰੇਲੀਆ ਪਹਿਲਾਂ ਸਟੂਡੈਂਟ ਲਾਈਫ 'ਚ ਰਹਿ ਕੇ ਆਇਆ ਹਾਂ ਜੀ, ਤੇ ਉੱਥੇ ਇਹ ਚੀਜ਼ ਦਾ ਡਿਫਰੈਂਸ ਨਹੀਂ ਸੀਗਾ ਇੰਨਾ। ਪੇ ਰੇਟ ਵਧੀਆ ਸੀਗੇ, ਬਾਕੀ ਜਿਵੇਂ ਘਰਾਂ ਦੇ ਰੇਟ ਸੀਗੇ ਉਹ ਵੀ ਜੈਨੂਇਨ ਸੀਗੇ, ਰੈਂਟਲ ਜਿਹੜੇ ਆਪਾਂ ਨਿਆਣੇ ਜਿੱਦਾਂ ਉੱਥੋਂ ਜਿਹੜੇ ਜੰਗ ਨਿਆਣੇ ਆ ਜਾਂਦੇ ਬੇਚਾਰਿਆਂ, ਕਈ ਵਾਰੀ ਤਾਂ ਗੱਲ ਗਲਾਸ ਚੱਕ ਕੇ ਪਾਣੀ ਦਾ ਨੀ ਪੀਤਾ ਹੁੰਦਾ, ਤੇ ਉਹ ਬੇਚਾਰਿਆਂ ਨੂੰ ਜਿਹੜੇ ਪ੍ਰੋਬਲਮ ਪੈਂਦੀ ਆ, ਤੁਹਾਨੂੰ ਪਤਾ ਵੀ ਮਾਂ ਪਿਓ ਸਮਝਾਉਣ ਵਾਲੇ ਹੁੰਦੇ ਨੇਗੇ, ਤਾਂ ਉਹਨਾਂ ਨਿਆਣਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਇੱਕ ਨਾ ਜੀ ਆਪਣੇ ਗਿੱਲ ਸਾਹਿਬ ਤੁਹਾਡੇ ਰੇਡੀਓ ਤੇ ਨਾ ਆਹ ਬਹੁਤ ਪ੍ਰੋਬਲਮ ਚੱਲਦੀ ਹੁੰਦੀ ਆ ਕਈ ਵਾਰੀ, ਤੁਹਾਡੇ ਇੱਕ ਹੋਸਟ ਆ ਜ਼ਰੂਰ। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਬਾਈ। ਗੱਲ ਇਉਂ ਵੀ ਆ, ਚਲੋ ਆਪਣਾ ਦੁੱਖ ਜਦੋਂ ਸੁਣਦੇ ਨਾ ਗੱਲ ਤੇ, ਜਿਵੇਂ ਮੁੰਡਾ 2 ਦਿਨ ਪਹਿਲਾਂ ਆਇਆ ਤੇ ਬਹੁਤ ਔਖਾ, ਮਾਪਿਆਂ ਨੂੰ ਵੀ ਔਖਾ, ਕਿਉਂਕਿ ਹਾਂ ਤੇ ਆਪਾਂ ਇਹ ਨੀ ਹੋਣਾ ਚਾਹੀਦਾ, ਉਹ ਨੀ ਹੋਣਾ। ਸਭ ਤੋਂ ਇਹਨਾਂ ਜਿਹੜਾ ਤੁਹਾਡੇ ਸੰਪਰਕ ਚ ਆਉਂਦਾ ਸਮਝਾਓ ਤੇ ਉਹਨਾਂ ਨੂੰ ਸਾਂਭੋ, ਜੇ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਕਰ ਸਕਦੇ ਕਰੋ, ਇੰਨਾ ਕੁ ਜ਼ਰੂਰ ਕਰੀਏ ਜੀ। ਹਾਂ ਧੰਨਵਾਦ ਬਾਈ। ਥੈਂਕ ਯੂ ਬਰਾੜ ਸਾਹਿਬ। ਜਗਦੀਪ ਸਿੰਘ ਬਰਾੜ ਕੌਣੀ ਕਲਾਂ। ਸਰ ਗੁਰਜੀਤ ਸਿੰਘ ਲਾਈਨ ਨੰਬਰ 6 ਆਖਰੀ ਕਾਲਰ। ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਮੈਨੂੰ ਏਦਾਂ ਲੱਗਦਾ ਪਈ ਜਸਟ ਜਨਰੇਸ਼ਨ ਗੈਪ ਹੀ ਆ ਜਿਹੜੇ ਸਟੂਡੈਂਟ ਵਾ। ਈਵਨ ਕਿ ਤੁਸੀਂ ਇੰਡੀਆ ਚ ਵੀ ਜਾ ਕੇ ਦੇਖ ਲਓ ਕਿ ਹੁਣ ਤੁਸੀਂ ਉੱਥੇ ਜਾਓਗੇ ਤੁਹਾਨੂੰ ਉੱਥੇ ਜਾ ਕੇ ਏਦਾਂ ਲੱਗਣ ਆਪਣਾ ਵੀ ਸਾਨੂੰ ਏਦਾਂ ਲੱਗਦਾ ਵੀ ਅਸੀਂ ਇੱਥੇ ਬਹੁਤ ਜ਼ਿਆਦਾ ਡਿਫਰੈਂਟ ਆ ਗਏ ਹਾਂ। ਕੋਈ ਉਹ ਕਹਿ ਰਿਹਾ ਵੀ ਫਰਕ ਆ, ਬਿਲਕੁਲ ਠੀਕ ਆ, ਉੱਥੇ ਵੀ ਫਰਕ ਆ। ਤੇ ਬਸ ਉਹਨਾਂ ਨੂੰ ਟਾਈਮ ਚਾਹੀਦਾ, ਕਿਉਂਕਿ ਮੈਂ ਚਾਹੁੰਦਾ ਵੀ ਤੁਸੀਂ ਆਪ ਜਿਹੜੇ ਇਹ ਕਹਿੰਦੇ ਆ ਨਾ ਵੀ ਏਦਾਂ ਬਦਲਵਾ ਜਾਂ ਬਹੁਤ ਉਹਨਾਂ ਨੂੰ ਅਕਲ ਹੈ ਨੀ ਜਾਂ ਕੁਛ, ਉਹ ਬਸ ਇਹ ਸੋਚਣ ਵੀ ਜਦੋਂ ਅਸੀਂ ਆਏ ਸੀਗੇ ਸਾਨੂੰ ਕਿੰਨਾ ਟਾਈਮ ਲੱਗਾ ਸੀ ਐਡਜਸਟ ਹੋਣ ਨੂੰ, ਤੇ ਸਟੂਡੈਂਟਸ ਜਿਹੜੇ ਉਹਨਾਂ ਨੂੰ ਆਪਣੇ ਮਾਹੌਲ ਦੇ ਵਿੱਚ ਜਾ ਲੈਣ ਦੋ, ਉਹਨਾਂ ਨੂੰ ਮਾਹੌਲ ਉਹ ਹੀ ਬਸ ਚਾਹੀਦਾ। ਜੇ ਸਟੂਡੈਂਟ ਲਾਈਫ ਹੈ ਤਾਂ ਸਟੂਡੈਂਟ ਹੀ ਜ਼ਿਆਦਾ ਉਹ ਗੁੱਡ ਰਹਿੰਦੇ, ਉਹਨਾਂ ਦੇ ਨਾਲ ਬਹੁਤ ਵਧੀਆ ਰਹਿੰਦੇ। ਮੈਂ ਕਦੀ ਕਿਸੇ ਸਟੂਡੈਂਟ ਨੂੰ ਨਹੀਂ ਦੇਖਿਆ ਸ਼ਿਕਾਇਤ ਕਰਦੇ, ਨਾ ਕਿਸੇ ਨੂੰ ਦੁਖੀ ਦੇਖਿਆ। ਅਸੀਂ ਜਾਂਦੇ ਹਾਂ ਜਦੋਂ ਹੋਟਲਾਂ 'ਚ, ਉਹ ਤਾਂ ਖੁਸ਼ ਆ, ਤੇ ਪਤਾ ਨਹੀਂ ਸਾਨੂੰ ਇੱਦਾਂ ਕਿਉਂ ਮਹਿਸੂਸ ਹੁੰਦਾ ਰਹਿੰਦਾ ਵੀ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਉਹਨਾਂ ਨਾਲ ਸੈੱਟ ਹੋ ਜਾਣਾ ਬਹੁਤ ਵਧੀਆ। ਬਸ ਇਹ ਆ ਵੀ ਥੋੜਾ ਜਿਹਾ ਕੋਆਪਰੇਟ ਕਰਨ ਦੀ ਲੋੜ ਆ, ਬਹੁਤ ਵਧੀਆ ਸਟੂਡੈਂਟ ਸਾਰੇ ਸਾਡੇ ਆ। ਬਿਲਕੁਲ ਸਾਡੇ ਆ ਜੀ, ਤਾਂ ਹੀ ਤਾਂ ਉਹਨਾਂ ਦਾ ਖਿਆਲ ਰੱਖਦੇ ਆ। ਹਰਪ੍ਰੀਤ ਸ਼ੋਕਰ ਉਹਨਾਂ ਨੇ ਲਿਖਿਆ, ਉਹ ਕਹਿੰਦੇ ਵੀ ਜਦ ਤੁਸੀਂ ਅਸੀਂ ਆਏ ਹਾਂ 20 ਸਾਲ ਪਹਿਲਾਂ ਸਸਤਾ ਸੀ, ਫਿਰ ਟੱਬਰ ਦੇ ਨਾਲ ਆਏ, ਮਾਪੇ ਨਾਲ, ਭੈਣ ਜਾਂ ਭਾਈ ਵੱਡਾ, ਦੋ ਤੁਸੀਂ ਛੋਟੇ ਆ ਗਏ, ਸਾਂਭਣ ਵਾਲੇ ਸੀ ਸਾਰੇ, ਇਹਨਾਂ ਨੂੰ ਕੌਣ ਸਾਂਭਣ ਵਾਲਾ, ਚੜ੍ਹਦੀ ਬਰੇਸ ਹੈ। ਇੱਕ ਗੱਲ ਹੋਵੇ, ਕਹਿੰਦੇ ਘੱਟੋ ਘੱਟ ਉੱਥੋਂ ਗ੍ਰੈਜੂਏਟ ਕਰਕੇ ਆ ਜਾਣ, ਵੱਡੇ ਹੋ ਕੇ ਆ ਜਾਣ, ਜੇ ਸਿਸਟਮ ਨਾ ਅਲਾਓ ਕਰੇ ਤਾਂ ਪੜ੍ਹ ਕੇ ਵੱਧ ਆ ਜਾਣ। ਪਰ ਹੁਣ ਸਰਕਾਰ ਤਾਂ ਕਹਿੰਦੀ ਆ ਵੀ ਇਹ ਤਾਂ ਲੱਕੜ ਦੇ ਕੰਮ ਜਿੰਨਾ ਪੈਸਾ ਦਿੰਦੇ ਨੇ, ਲੰਬਰ ਇੰਡਸਟਰੀ ਤੋਂ ਵੱਧ ਪੈਸਾ ਇਹਨਾਂ 'ਚ, ਤਾਂ ਲੋਕਲ ਯੂਨੀਵਰਸਿਟੀਆਂ ਦੇ ਖਰਚੇ ਇਹ ਚਲਾ ਰਹੇ ਨੇ, ਅਤੇ ਨਾਲੇ ਉਹਨਾਂ ਨੂੰ ਸਿਸਟਮ ਦੇ ਵਿੱਚ ਐਡਜਸਟ ਨਹੀਂ ਹੋ ਰਿਹਾ, ਮਾੜਾ ਹੋ ਰਿਹਾ, ਮੌਤਾਂ ਹੋ ਰਹੀਆਂ ਨੇ। ਮੌਤਾਂ ਦਾ ਕੋਈ ਕਾਰਨ ਹੋ ਸਕਦਾ, ਪਰ ਉਹਨਾਂ ਦੀ ਵੈਲਬੀਇੰਗ ਲਈ ਖਿਆਲ ਰੱਖੀਏ। ਸੜਕ 'ਤੇ ਖੜ੍ਹੇ ਤੁਰੇ ਜਾਂਦੇ, ਜੇ ਲਿਫਟ ਦੇ ਸਕਦੇ ਹੋ ਦੇ ਦਿਉ, ਰਾਈਡ ਦੇ ਦਿਉ। ਇਹ ਸੀ ਅੱਜ ਦੇ ਸ਼ੋਅ, ਤੁਸੀਂ ਆਸਾ ਪਸੰਦ ਕੀਤਾ ਹੋਵੇਗਾ, ਹੋਰ ਵਧੀਆ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵਧੀਆ ਤੋਂ ਵਧੀਆ ਤੁਹਾਡੇ ਲਈ ਸ਼ੋਅ ਲੈ ਕੇ ਆਈਏ।
कल मेरा पिंड मेरे खेत दे विच गल है ते नाल महंगाई दे बारे कनेडियन टैक्सपेयर फैडरेशन तो एक जिहड़े उन्होंने डायरैक्टर ने उन्होंने गल करांगे भी कारण की है ते आ साल दे विच होर किहड़े खर्चे वध रहे ने कार्बन टैक्स किन्ना फर्क पाएगा इंप्लॉयमेंट इंश्योरेंस किन्ना फर्क पाएगा खर्चे ते खर्चा किवें वध रहा जिन्हें स्पोंसर्स ने उन्हों का धन्यवाद प्रोग्राम स्पोंसर करते हो इन्हां नाल ये प्रोग्राम चलते हैं उस तो बाद जिन्हें कॉलर्स ने उन्हों का धन्यवाद तुसीं हिस्सा पाउंदे हो प्रोफेसर सतवीर सिंह जी का धन्यवाद जिन्होंने बहुत बड़मुली जानकारी दित्ती तुसीं बहुत पसंद किया उन्हों का शो 25 जनवरी तक जिन्ना समा मिल गया उन्हों नाल अज 4, 11, 18, 25 की उन्हों की फ्लाइट है सो 3 शो घट्टो घट्ट उन्हों के इत्थे रहिंदिआं करांगे आप रब रखा ते मेरे तो बाद नवजोत ढिल्लों जी तुहाडी सेवा दे विच हाजर होणगे।